ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:15 ਕੀ 16 ਹੀ ਮਿੰਟ ਹੋ ਗਏ ਤੇ 15 ਮਾਰਚ ਦਾ ਦਿਨ ਵਰਾ 2024 ਦਾ ਯੌਮਲ ਯੁਮ ਹੈ। ਦੋ ਚੇਤ ਨਾਨਕ ਸੰਮਤ 556 ਨਿੱਘਾ ਹਾਰਦਿਕ ਸਵਾਗਤ ਹੈ ਜੀ। ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੇ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਅਮਰਿੰਦਰ ਸਿੰਘ ਨੱਡਾ ਪਲਾਨ ਇੰਸ਼ੋਰੈਂਸ ਤੋਂ ਗੱਲਬਾਤ ਕਰਨਗੇ। ਫਿਰ ਤੁਹਾਡੀ ਸਿਹਤ ਦੇ ਬਾਰੇ 10 ਮਿੰਟ ਦੀ ਸੈਗਮੈਂਟ ਡੀ.ਕੇ. ਸ਼ਰਮਾ ਜੀ ਨਾਲ ਕਰਨੀ ਹੈ, ਜਿਹੜੀ ਉਹਨਾਂ ਦਾ ਫੂਡ ਸਪਲੀਮੈਂਟ ਹੈ ਕਾਇਆ ਕਲਪ। ਉਹ ਕੰਮ ਕਿਵੇਂ ਕਰਦਾ? ਪੰਜਾਬ ਦੇ ਵਿੱਚ ਬਹੁਤ ਸੇਵਾ ਇੱਕ ਚੱਲ ਰਹੀ ਹੈ, ਲੋਕ ਨਸ਼ੇ ਤੋਂ ਮੁਕਤ ਹੋ ਰਹੇ ਨੇ, ਇੱਥੇ ਵੀ ਉਹਦੇ ਬਾਰੇ ਤੇ ਜੋਸ਼ ਜਵਾਨੀ ਦੋ ਜਿਹੜੇ ਫੂਡ ਸਪਲੀਮੈਂਟਸ ਨੇ ਉਹਨਾਂ ਨੇ ਬਣਾਏ ਨੇ ਉਹਦੇ ਤੇ 11-20 ਤੇ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਰਡ ਆਉਣਗੇ ਸਟੂਡੀਓ ਦੇ ਵਿੱਚ। ਨਾਲ ਮਨਦੀਪ ਸਿੰਘ ਧਾਲੀਵਾਲ, ਜੰਟਾ ਧਾਲੀਵਾਲ, ਉਹਨਾਂ ਦਾ ਜਿਹੜਾ ਕੈਂਡੀਡੇਟ ਹੈ। ਦੋਨੇ ਪਹੁੰਚਣਗੇ, ਸਵਾਲ ਪੁੱਛਾਂਗੇ, ਗੱਲਬਾਤ ਹੋਏਗੀ। ਕੀ ਚੱਲ ਰਿਹਾ ਸੂਬੇ 'ਚ, ਕਿਹੜੀਆਂ ਗੱਲਾਂ ਨਵੀਆਂ ਹੋ ਰਹੀਆਂ ਨੇ। ਜੌਨ ਰਸਟਰਡ ਉਹਨਾਂ ਨੇ ਕਿਹਾ ਸੀ ਵੀ ਸਕੂਲਾਂ ਦੇ ਵਿੱਚੋਂ ਪੋਰਟੇਬਲ ਚੁਕਾ ਦਾਂਗਾ, ਜੇ ਮੈਨੂੰ ਬਣਾਉਣੇ ਹੋ ਕਿਵੇਂ ਚੱਕੇ ਜਾਣਗੇ ਉਹਨਾਂ ਨੂੰ ਪੁੱਛਾਂਗੇ। ਮੇਰਾ ਪਿੰਡ ਮੇਰੇ ਖੇਤ ਦੇ ਵਿੱਚ 12 ਤੋਂ 1 ਵਜੇ ਤੱਕ ਚੱਲਾਂਗੇ ਪੰਜਾਬ ਨੂੰ। 204-204-0600 ਆਉਣੇ ਨੰਬਰ ਹੈ ਤੇ ਇਹੀ ਨੰਬਰ ਹੈ WhatsApp ਦਾ 6042040600 6042040600 WhatsApp ਤੇ ਆਉਣੇ ਨੰਬਰ ਹੈ ਤੇ 6047381224 6047291224 ਇਹ ਆਪਣਾ ਸੈੱਲ ਨੰਬਰ ਹੈ, ਤੁਹਾਨੂੰ ਦਿੱਤਾ ਹੋਇਆ। ਕੋਹਾਂ ਦੂਰ ਤੋਂ ਹੀ ਦਿਸਦਾ ਜਮਾਲ ਹੈ, ਤੇਰੀ ਤੋਰ ਵਿੱਚ ਐਸਾ ਕੀ ਕਮਾਲ ਹੈ। ਤੇਰੇ ਨੈਣ ਜਿਵੇਂ ਭਿੱਜੇ ਹੋਏ ਗੁਲਾਬ ਨੇ, ਤੇਰੇ ਸੁਹਜ 'ਚ ਨੱਚਦੇ ਪੰਜਾਬ ਨੇ। ਤੇਰੇ ਹਾਸਿਆਂ ਤੋਂ ਉੱਡਦੀਆਂ ਡਾਰਾਂ ਨੇ, ਐਨ ਸਹੇਲੀਆਂ ਤਾਂ ਤੇਜ਼ ਤਲਵਾਰਾਂ ਨੇ। ਤੇਰੇ ਕੇਸ ਨਿਰੇ ਖੁੱਲੀ ਹੋਈ ਕਿਤਾਬ ਨੇ, ਤੇਰੇ ਸੁਹਜ 'ਚ ਨੱਚਦੇ ਪੰਜਾਬ ਨੇ। ਤੇਰੇ ਸਾਹ ਨਿਰੇ ਧੂਫ ਨੇ ਮਜ਼ਾਰ ਦੀ, ਇੱਕੋ ਸ਼ੋਅ ਤੇਰੀ ਭਾਂਬੜਾਂ ਨੂੰ ਠਾਰਦੀ। ਲੱਖਾਂ ਮੱਥੇ ਵਿੱਚ ਉੱਡਦੇ ਅਕਾਬ ਨੇ, ਤੇਰੇ ਸੁਹਜ 'ਚ ਨੱਚਦੇ ਪੰਜਾਬ ਨੇ। ਤੇਰੀ ਨਜ਼ਰ 'ਚੋਂ ਜਾਮ ਹੈ ਵਰਸਦਾ, ਤੇਰੇ ਨੂਰ ਵਿੱਚ ਨੂਰ ਹੈ ਅਰਸ਼ ਦਾ। ਤੇਰੀ ਦੀਦ 'ਚ ਹਯਾਤ ਵਾਲੇ ਆਬ ਨੇ, ਤੇਰੀ ਸੁਹਜ 'ਚ ਨੱਚਦੇ ਪੰਜਾਬ ਨੇ। ਗੱਲਾਂ ਤੇਰੀਆਂ ਤਾਂ ਰਾਵੀ ਦੀਆਂ ਲਹਿਰਾਂ ਨੇ, ਗੱਲਾਂ ਤੇਰੀਆਂ ਤਾਂ ਰਾਵੀ ਦੀਆਂ ਲਹਿਰਾਂ ਨੇ। ਐਨ ਜੇਠ ਦੀਆਂ ਚਿਹਰੇ ਤੇ ਦੁਪਹਿਰਾਂ ਨੇ, ਤੇਰੀ ਸਾਦਗੀ 'ਚ ਗੂੰਜਦੇ ਰਵਾਬ ਨੇ। ਤੇਰੇ ਸੁਹਜ 'ਚ ਨੱਚਦੇ ਪੰਜਾਬ ਨੇ, ਤੇਰੇ ਸੁਹਜ 'ਚ ਨੱਚਦੇ ਪੰਜਾਬ ਨੇ। ਨਵਾਬ ਖਾਨ ਲਿਖਦਾ ਅਕੀਦਤ ਦੇ ਵਿੱਚ। ਲਓ ਚੱਲਦੇ ਹਾਂ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੇ ਨਾਲ। ਪੱਤੀ ਸੇਖਵਾਂ ਬਰਨਾਲਿਓਂ ਕਰਦੇ ਹਾਂ ਗੱਲਬਾਤ। ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੈਥੋਂ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਹੁਣ ਕਾਂਗਰਸੀਏ ਨੇ ਉਹਨਾਂ ਨੇ ਦੇਖ ਲਿਆ ਵੀ ਕਿਸੇ ਪਾਸੇ ਹੱਥ ਨਹੀਂ ਪੈਂਦਾ ਤੇ ਆਮ ਆਦਮੀ ਪਾਰਟੀ ਜਾਂਦੇ ਨੇ। ਸਮੀਕਰਨ ਕਿਹੜੇ ਬਦਲ ਗਏ ਇਹਦੇ ਨਾਲ? ਗਿੱਲ ਸਾਹਿਬ ਦੇਖੋ, ਸਿਆਸਤ ਦੇ ਵਿੱਚ ਬੰਦਾ ਬਦਲਦਾ ਹੈ, ਸਿਆਸਤ ਦੇ ਰੰਗ ਬਦਲਦੇ ਨੇ। ਸਿਆਸਤਦਾਨ ਨੇ ਜਿਹੜੇ ਇੰਨੇ ਜ਼ਿਆਦਾ ਮੌਕਾ ਪ੍ਰਸਤ ਵੀ ਹੋ ਸਕਦੇ ਨੇ। ਇਹ ਜਿਹੜੀਆਂ ਗੱਲਾਂ ਨੇ ਸਾਡੇ ਸਾਹਮਣੇ ਨੇ। ਅੱਜ 10 ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਸੀ। ਪੰਜਾਬ ਵਿਧਾਨ ਸਭਾ ਦੇ ਇਸ ਬਜਟ ਸੈਸ਼ਨ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਜਿੰਦਾ ਲੈ ਕੇ ਪਹੁੰਚੇ ਸੀ। ਗੱਲ ਬੜੀ ਵਧੀ ਸੀ। ਉਹਦਾ ਸਭ ਤੋਂ ਵੱਧ ਭਗਵੰਤ ਮਾਨ ਦਾ ਜੇ ਕਿਸੇ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿਰੋਧ ਕੀਤਾ ਸੀ ਤਾਂ ਉਹ ਚੱਬੇਆਲ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਰਾਜ ਕੁਮਾਰ ਸੀ, ਜਿਹਨੇ ਸਭ ਤੋਂ ਵੱਧ ਵਿਰੋਧ ਕੀਤਾ ਸੀ। ਜਦੋਂ ਬਜਟ ਸੈਸ਼ਨ ਚੱਲ ਰਿਹਾ ਸੀ 5 ਮਾਰਚ ਦੇ ਦਿਨ ਬਜਟ ਪੇਸ਼ ਕੀਤਾ ਜਾਣਾ ਸੀਗਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ, ਤਾਂ ਲਾਰਿਆਂ ਦੀ ਪੰਡ ਸਿਰ ਤੇ ਲੈ ਕੇ, ਇੱਕ ਜਿਵੇਂ ਤੂੜੀ ਦੀ ਪੰਡ ਹੁੰਦੀ ਹੈ ਨਾ, ਉੱਡੀ ਪੰਡ ਬੰਨ ਕੇ ਕਿ ਤੁਸੀਂ ਪੰਜਾਬ ਸਿਰ ਕਰਜ਼ਾ ਬਹੁਤ ਕੀਤਾ। ਵਿਧਾਨ ਸਭਾ ਦੇ ਵਿੱਚ ਕੌਣ ਪਹੁੰਚਿਆ ਸੀ? ਇਹੋ ਪਹੁੰਚਿਆ ਸੀ ਚੱਬੇਆਲ ਤੋਂ ਕਾਂਗਰਸ ਦਾ ਵਿਧਾਇਕ ਡਾਕਟਰ ਰਾਜ ਕੁਮਾਰ। ਜਦੋਂ ਭਗਵੰਤ ਮਾਨ ਜਿੰਦਾ ਲੈ ਕੇ ਗਿਆ ਸੀ 8 ਮਾਰਚ ਨੂੰ, ਸੰਗਲ ਲੈ ਗਿਆ ਸੀ, ਸੰਗਲ ਬਹੁਤ ਵੱਡਾ ਜਿਵੇਂ ਮੱਝ ਬੰਨਣੀ ਹੁੰਦੀ ਆ, ਸੰਗਲ ਲੈ ਕੇ ਵਿਧਾਨ ਸਭਾ ਪਹੁੰਚਿਆ ਇਹੋ ਚੱਬੇਆਲ ਦਾ
MLA ਡਾਕਟਰ ਰਾਜ ਕੁਮਾਰ। ਤੇ 5 ਤੇ 8 ਮਾਰਚ ਨੂੰ ਤਾਂ ਇਹ ਕਾਂਗਰਸ ਦੇ ਪੱਖ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਖੁੱਲ ਕੇ ਬੋਲ ਰਿਹਾ, ਮੀਡੀਆ ਨੂੰ ਸੰਬੋਧਨ ਕਰ ਰਿਹਾ। 10 ਦਿਨ ਨਹੀਂ ਟੱਪਣ ਦਿੱਤੇ, ਅੱਜ ਭਗਵੰਤ ਮਾਨ ਹੋਰਾਂ ਦੇ ਨਾਲ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ। ਚੱਬੇਵਾਲ ਦੀ ਸੀਟ ਖਾਲੀ ਕਰਤੀ ਨੇ, ਰਿਜ਼ਾਈਨ ਕਰਤਾ MLA ਦੀ ਸੀਟ ਤੋਂ। ਪੰਜਾਬ ਦੇ ਵਿੱਚ ਹੁਣ 117 ਦੇ ਵਿੱਚੋਂ 116 ਸੀਟਾਂ ਭਰੀਆਂ ਨੇ, ਇੱਕ ਸੀਟ ਚੱਬੇਵਾਲ ਵਾਲੀ ਖਾਲੀ ਹੋ ਗਈ ਹੈ। ਕਾਂਗਰਸ ਦੀ ਟਿਕਟ ਤੋਂ ਚੱਬੇਵਾਲ ਤੋਂ ਇਹ 2 ਸਾਲ ਪਹਿਲਾਂ ਜਿਹੜਾ ਜਿੱਤਿਆ ਸੀਗਾ, ਇਹਨੂੰ ਪੰਜਾਬ ਵਿਧਾਨ ਸਭਾ ਵਿੱਚ ਉਪ ਨੇਤਾ ਬਣਾਇਆ ਸੀਗਾ ਡਾਕਟਰ ਰਾਜ ਕੁਮਾਰ ਨੂੰ, ਤੇ ਅੱਜ ਇਹਨੇ ਕਾਂਗਰਸ ਦੇ ਵਿਧਾਇਕ ਤੋਂ ਅਸਤੀਫਾ ਦਿੱਤਾ। ਸਮੀਕਰਨ ਇਹ ਬਦਲ ਗਏ ਜੀ ਕਿ ਜੇ ਇਹਨੇ ਰਿਜ਼ਾਈਨ ਕੀਤਾ ਆਪਦੀ MLA ਦੀ ਸੀਟ ਤੋਂ, ਇਹਦਾ ਮਤਲਬ ਹੈ ਹੁਸ਼ਿਆਰਪੁਰ ਤੋਂ ਕੈਂਡੀਡੇਟ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ। ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ GP ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ। ਇਹ ਸਾਬਕਾ MLA ਸੀਗਾ ਔਰ ਕਾਂਗਰਸ ਪਾਰਟੀ ਨੇ ਇਹਨੂੰ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੋਣਾਂ 'ਚ ਉਮੀਦਵਾਰ ਬਣਾਤਾ ਸੀ। ਲੇਕਿਨ ਰਾਜ ਕੁਮਾਰ ਮੌਜੂਦਾ MLA ਆ, ਜਿਹੜਾ MLA ਦੀ ਸੀਟ ਤੋਂ ਰਿਜ਼ਾਈਨ ਕੀਤਾ, ਜੇ ਅਨਾਊਂਸ ਨਹੀਂ ਕੀਤਾ ਹੁਸ਼ਿਆਰਪੁਰ ਤੋਂ ਕੱਲ ਨੂੰ ਜਾਂ ਪਰਸੋਂ ਨੂੰ ਜਿਹੜੀ ਲਿਸਟ ਆਉਣੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਉਹਦੇ 'ਚ ਇਹਦਾ ਨਾਂ ਹੋਣ ਦੀ 99% ਸੰਭਾਵਨਾ ਹੈ ਔਰ ਇਹਨੂੰ ਹੁਸ਼ਿਆਰਪੁਰ ਤੋਂ ਜਿਹੜਾ ਕੈਂਡੀਡੇਟ ਬਣਾਇਆ ਜਾਊਗਾ। ਹੁਣ ਇਹ ਆਮ ਆਦਮੀ ਪਾਰਟੀ ਦੇ ਉੱਤੇ ਵੀ ਸਵਾਲ ਖੜਾ ਹੁੰਦਾ ਹੈ। ਦੇਖੋ, ਰਾਜ ਕੁਮਾਰ ਚੱਬੇਵਾਲ ਤੇ ਤਾਂ ਸਵਾਲ ਖੜਾ ਹੁੰਦਾ ਹੀ ਹੁੰਦਾ ਵੀ 10 ਦਿਨ ਪਹਿਲਾਂ ਭਾਈ ਤੁਸੀਂ ਕੀ ਸੀ, 10 ਦਿਨ ਪਹਿਲਾਂ ਤੁਸੀਂ ਕਿਵੇਂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਸੀ। ਉਹ ਜਿਹੜਾ ਕੀ ਹੋ ਗਿਆ ਕਿ ਤੁਸੀਂ 10 ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੁਹਾਨੂੰ ਚੰਗੀ ਲੱਗਣ ਲੱਗੀ, ਉਹਦੀਆਂ ਨੀਤੀਆਂ ਚੰਗੀਆਂ ਲੱਗਣ ਲੱਗ ਗਈਆਂ। ਹੁਣ ਸਵਾਲ ਆਮ ਆਦਮੀ ਪਾਰਟੀ ਦੇ ਵੀ ਖੜਾ ਹੁੰਦਾ, ਬਦਲਾਅ ਇਹੋ ਸੀ ਕਿ ਜਿਹੜਾ ਅਕਾਲੀਆਂ ਚੋਂ ਆਉਂਦਾ ਸਾਡੇ ਕਨੀ ਆ ਜਾਓ, ਜਿਹੜਾ ਕਾਂਗਰਸੀਆਂ ਚੋਂ ਆਉਂਦਾ ਸਾਡੇ ਕਨੀ ਆ ਜਾਓ, ਪਰ ਲੜਨਾ ਕਿਹਦੇ ਖਿਲਾਫ ਹੈ? ਇਸੇ ਬੁਨਿਆਦ ਦੇ ਵਿੱਚੋਂ ਤਾਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀ ਕਿ ਭਾਈ ਅਕਾਲੀ ਦਲ ਵਾਲੇ ਪੰਜਾਬ ਨੂੰ ਪਿਛਲੇ ਸਮੇਂ ਦੇ ਵਿੱਚ ਜਿਹੜਾ ਗਾ ਉਹ ਮਾੜੀ ਸਥਿਤੀ ਦੇ ਵਿੱਚ ਲੈ ਗਏ, ਕਾਂਗਰਸ ਵਾਲੇ ਪੰਜਾਬ ਨੂੰ ਮਾੜੀ ਸਥਿਤੀ ਦੇ ਵਿੱਚ ਲੈ ਗਏ, ਭਾਜਪਾ ਵਾਲੇ ਪੰਜਾਬ ਨੂੰ ਅਕਾਲੀ ਦਲ ਦੇ ਨਾਲ ਸਾਂਝੀ ਸਰਕਾਰ ਬਣਾ ਕੇ ਮਾੜੀ ਸਥਿਤੀ ਦੇ ਵਿੱਚ ਲੈ ਗਏ। ਤੇ ਜੇ ਤਿੰਨੇ ਪਾਰਟੀਆਂ ਪੰਜਾਬ ਨੂੰ ਇਸ ਸਥਿਤੀ 'ਚ ਲੈ ਕੇ ਗਈਆਂ, ਤਾਂਹੀਓ ਤੁਹਾਨੂੰ 92 ਲੋਕਾਂ ਨੇ ਜਿਤਾਏ ਸੀ, ਤਾਂਹੀਓ ਤੁਹਾਨੂੰ ਲੋਕਾਂ ਨੇ ਇੰਨਾ ਵਿਸ਼ਵਾਸ ਦਿੱਤਾ ਸੀ। ਤੁਸੀਂ ਹੋਕਰਾ ਹੀ ਮਾਰ ਦਿਓ ਵੀ ਆ ਜਾਓ ਜਿਹਨੇ ਆਉਣਾ। ਹੁਣ ਦੇਖੋ ਤੁਸੀਂ 13 ਸੀਟਾਂ ਨੇ ਪੰਜਾਬ ਦੀਆਂ, 13 ਦੇ ਵਿੱਚੋਂ ਜਲੰਧਰ ਵਾਲੀ ਸੀਟ ਦੇ ਉੱਤੇ ਇਹਨਾਂ ਨੇ ਜਿਸ ਵਿਅਕਤੀ ਨੂੰ ਸੁਸ਼ੀਲ ਕੁਮਾਰ ਰਿੰਕੂ ਨੂੰ ਚੋਣ ਮੈਦਾਨ ਜਿਤਾ ਰਿਹਾ, ਉਹ ਕਾਂਗਰਸ ਚੋਂ ਆਇਆ। ਜਿਮਣੀ ਚੋਣ ਵੇਲੇ ਵੀ ਕਾਂਗਰਸ ਚੋਂ ਆਇਆ ਸੀ। ਔਰ ਫਤਿਹਗੜ੍ਹ ਸਾਹਿਬ ਤੋਂ ਜਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗੁਰਪ੍ਰੀਤ ਸਿੰਘ GP ਨੂੰ, ਉਹ ਕਾਂਗਰਸ ਚੋਂ ਆਇਆ। ਔਰ ਜਿਸ ਵਿਅਕਤੀ ਨੂੰ ਹੁਣ ਹੁਸ਼ਿਆਰਪੁਰ ਤੋਂ ਕੈਂਡੀਡੇਟ ਬਣਾਉਣ ਜਾ ਰਹੇ ਨੇ, ਉਹ ਵੀ ਅੱਜ ਕਾਂਗਰਸ ਚੋਂ ਆਇਆ, ਡਾਕਟਰ ਰਾਜ ਕੁਮਾਰ। ਔਰ ਕਰਮਜੀਤ ਅਨਮੋਲ ਹੈ ਜਿਹੜਾ, ਉਹ ਆਪਾਂ ਨੂੰ ਪਤਾ ਹੈਗਾ ਕਿ ਇੱਕ ਕਮੇਡੀਅਨ ਹੈ, ਇੱਕ ਐਕਟਰ ਹੈ, ਉਸ ਪਾਸੋਂ ਆਇਆ। ਤੇ 5 ਜਿਹੜੇ ਕੱਲ ਇਹਨਾਂ ਨੇ ਕੈਂਡੀਡੇਟ ਐਲਾਨੇ ਨੇ, ਉਹ ਕੈਬਨਿਟ ਮੰਤਰੀ ਨੇ, ਉਹ ਵੀ ਆਮ ਆਦਮੀ ਨਹੀਂ ਹੈਗੇ। ਸੋ ਇਸ ਕਰਕੇ ਸਰਕਾਰ ਦੀ ਔਰ ਆਮ ਆਦਮੀ ਪਾਰਟੀ ਦੀ ਪਾਲਿਸੀ ਇਹ ਦੱਸਦੀ ਆ ਕਿ ਇਹਨਾਂ ਦਾ ਅਕਾਲੀਆਂ, ਕਾਂਗਰਸੀਆਂ, ਭਾਜਪਾ ਦੇ ਨਾਲੋਂ ਚੋਣਾਂ ਜਿੱਤਣ ਦੇ ਮਸਲੇ 'ਚ ਕੋਈ ਫਰਕ ਨਹੀਂ। ਇੱਕ ਪੁਆਇੰਟ ਇਹ ਹੈ ਕਿ ਭਾਜਪਾ ਸੈਂਟਰ ਲੈਵਲ ਦੇ ਉੱਤੇ ਨੀਤੀ ਲੈ ਕੇ ਆ ਰਹੀ ਹੈ ਕਿ ਦੂਜੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਵਿਧਾਇਕ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਜਿਵੇਂ ਮਰਜ਼ੀ, ਚਾਹੇ ਖਰੀਦੋ ਫਰੋਖਤ ਲਾ ਲਓ, ਚਾਹੇ ਏਜੰਸੀਆਂ ਦੇ ਡਰ ਚੋਂ, ED ਵਰਗਿਆਂ ਦੇ, ਚਾਹੇ ਲਾਲਚ ਚੋਂ, ਚਾਹੇ ਜਿਵੇਂ ਮਰਜ਼ੀ ਆਪਣੇ 'ਚ ਸ਼ਾਮਲ ਕਰ ਰਹੀ ਆ। ਤੇ ਜੇ ਫਿਰ ਤੁਸੀਂ ਪੰਜਾਬ 'ਚ ਉਹ ਕੁਛ ਕਰ ਰਹੇ ਹੋ ਤਾਂ ਫਿਰ ਫਰਕ ਕੀ ਰਹਿ ਗਿਆ? ਫਿਰ ਬਦਲਾਅ ਕੀ ਹੁੰਦਾ ਹੈ ਜੀ? ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ ਹੈ ਤੇ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਨੂੰ ਨੋਟਿਸ ਭੇਜਿਆ। ਬਿਲਕੁਲ ਜੀ, ਪੰਜਾਬ ਬਚਾਓ ਯਾਤਰਾ ਦੇ ਉੱਤੇ ਸੁਖਬੀਰ ਬਾਦਲ ਨਿਕਲੇ ਹੋਏ ਨੇ। ਹਾਲਾਂਕਿ ਉਹ ਪੰਜਾਬ ਬਚਾਓ ਯਾਤਰਾ ਕਿੰਨੀ ਕੁ ਹੈ, ਪਾਰਟੀ ਬਚਾਓ ਯਾਤਰਾ ਹੈਗੀ ਜਾਂ ਪਰਿਵਾਰ ਬਚਾਓ ਯਾਤਰਾ ਹੈਗੀ, ਇਹ ਵੱਖਰਾ ਸਵਾਲ ਹੈ। ਪਰ ਸੁਖਬੀਰ ਸਿੰਘ ਬਾਦਲ ਰੈਲੀਆਂ ਕਰ ਰਹੇ ਨੇ। ਅੱਜ ਮਲੋਟ ਬੱਲੂਆਣਾ ਹਲਕੇ ਦੇ ਵਿੱਚ ਉਹਨਾਂ ਨੇ ਰੈਲੀਆਂ ਕੀਤੀਆਂ, ਖਾਸੇ ਵੱਡੇ ਇਕੱਠ ਸੁਖਬੀਰ ਬਾਦਲ ਦੀਆਂ ਰੈਲੀਆਂ 'ਚ ਨਜ਼ਰ ਆਏ ਸੀ। ਪਿਛਲੇ ਦਿਨਾਂ ਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮਨਾ ਕੇ ਹਟੇ ਨੇ, ਉੱਥੇ ਭਾਜਪਾ ਦੇ ਲੀਡਰ ਵੀ ਪਹੁੰਚੇ ਸੀ। ਉਦੋਂ ਸਵਾਲ ਵੀ ਉੱਠੇ ਸੀ ਕਿ ਭਾਈ ਇਹ ਤਾਂ ਸਾਂਝਾ ਗੱਠਜੋੜ ਕਰਨਗੇ, ਲੇਕਿਨ ਅਜੇ ਗੱਠਜੋੜ ਵਾਲੀ ਸੰਭਾਵਨਾ ਤਾਂ ਨਹੀਂ ਹੈ। ਪਰ ਸੁਖਬੀਰ ਬਾਦਲ ਸਰਗਰਮ ਨਜ਼ਰ ਆ ਰਿਹਾ। ਅੱਜ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਕਾਨੂੰਨੀ ਨੋਟਿਸ ਹੋਰ ਭੇਜਤਾ। ਇੱਕ ਪਿਛਲੇ ਦਿਨ ਹੀ ਭੇਜਿਆ ਸੀ, ਸ਼੍ਰੀ ਮੁਕਤਸਰ ਸਾਹਿਬ ਦੀ ਕੋਰਟ ਦੇ ਵਿੱਚ ਚੱਲ ਰਿਹਾ
ਇੱਕ ਅੱਜ ਭੇਜਿਆ, ਅੱਜ ਉਹਨਾਂ ਨੇ ਜਿਹੜਾ ਨੋਟਿਸ ਭੇਜਿਆ ਉਹ 'ਚ ਲਿਖਿਆ ਕਿ ਉਹਨਾਂ ਦੇ ਨਿੱਜੀ ਕਾਰੋਬਾਰ ਬਾਰੇ ਦੋਸ਼ ਲਾਏ ਗਏ ਨੇ। 7 ਦਿਨਾਂ 'ਚ ਲਿਖਤੀ ਮੁਆਫੀ ਮੰਗਣ ਮੁੱਖ ਮੰਤਰੀ ਸਾਹਿਬ, ਨਹੀਂ ਤਾਂ ਉਹ ਅਪਰਾਧਿਕ ਮਾਨਹਾਨੀ ਦੇ ਕੇਸ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਉਹਨਾਂ ਕਿਹਾ ਕਿ ਅੱਜ ਮੈਂ ਨੋਟਿਸ ਭੇਜਤਾ, 7 ਦਿਨਾਂ ਦੇ ਵਿੱਚ ਜੇ ਲਿਖਤੀ ਮੁਆਫੀ ਨਾ ਮੰਗੀ ਤਾਂ ਮੈਂ ਅਪਰਾਧਿਕ ਮਾਨਹਾਨੀ ਦਾ ਕੇਸ ਕਰੂੰਗਾ। ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਕਰ ਚੁੱਕੇ ਨੇ ਮੁੱਖ ਮੰਤਰੀ ਸਾਹਿਬ। ਮੈਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਤੋਂ ਪਿੱਛੇ ਹਟਣਗੇ ਜਿਹੜੀਆਂ ਉਹ ਬੋਲ ਰਹੇ ਨੇ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸੁਖ ਵਿਲਾਸ ਹੋਟਲ ਨੂੰ ਲੈ ਕੇ ਕਈ ਖੁਲਾਸੇ ਕੀਤੇ ਸੀ ਕਿ ਕਿਸ ਤਰੀਕੇ ਦੇ ਨਾਲ ਖਜ਼ਾਨੇ ਨੂੰ ਰਗੜਾ ਲਾਇਆ ਗਿਆ ਗਾ ਉਹਨੂੰ ਸਹੂਲਤਾਂ ਦੇਣ ਦੀ ਖਾਤਰ। ਉਦੋਂ ਪਹਿਲਾਂ ਉਹਨਾਂ ਨੇ ਜਿਹੜਾ ਕੇਸ ਉਹਨਾਂ ਖਿਲਾਫ ਚੱਲ ਰਿਹਾ ਉਹ ਜਿਹੜੀ ਹਰਿਆਣੇ ਦੇ ਵਿੱਚ ਇੱਕ ਪਾਣੀ ਨਹਿਰੀ ਦੇਣ ਦੀ ਗੱਲ ਸੀ ਉਹ ਕਰੀ ਸੀ, ਜਿਹੜਾ ਇਹਨਾਂ ਦੇ ਖੇਤਾਂ ਤੱਕ ਜਾਣ ਦੀ ਗੱਲ ਉਸ ਦਿਨ ਕੀਤੀ ਗਈ ਸੀ ਜੀ। ਅੱਛਾ, ਇੱਕ ਦੱਸਿਓ ਜੀ ਬਈ ਧਰਮਸੋਤ ਦੀ ਜਾਇਦਾਦ ਕੁਰਕ ਕਰ ਲਈ? ਧਰਮਸੋਤ ਦੀ ਕਾਫੀ ਕਰੋੜਾਂ ਦੀ ਜਾਇਦਾਦ ਆ ਜਿਹੜੀ ਉਹ ਕੁਰਕ ਕਰ ਲਈ ਗਈ ਹੈ ਜੀ। ਉਸ ਦੀ ਈਡੀ ਨੇ, ਐਨਫੋਰਸਮੈਂਟ ਡਾਇਰੈਕਟੋਰੇਟ ਨੇ ਸਾਧੂ ਸਿੰਘ ਧਰਮਸੋਤ ਤੇ ਉਹਦੇ ਪੁੱਤਰਾਂ ਦੀਆਂ 4 ਕਰੋੜ 58 ਲੱਖ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਿਆ। ਈਡੀ ਨੇ ਮਨੀ ਲਾਂਡਰਿੰਗ ਵਿਰੋਧੀ ਕਾਨੂੰਨ ਦੀਆਂ ਧਾਰਾਵਾਂ ਤਹਿਤ ਅਸਥਾਈ ਤੌਰ ਤੇ ਇਹਨਾਂ ਜਾਇਦਾਦਾਂ ਨੂੰ ਕੁਰਕ ਕੀਤਾ। ਪਤਾ ਇਹ ਲੱਗਿਆ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਰੋਕੂ ਐਕਟ ਤਹਿਤ ਸਾਬਕਾ ਮੰਤਰੀ ਧਰਮਸੋਤ ਖਿਲਾਫ FIR ਦਰਜ ਕੀਤੀ ਸੀ। ਉਸੇ FIR ਦੇ ਆਧਾਰ ਤੇ ਈਡੀ ਨੇ ਪੜਤਾਲ ਕੀਤੀ ਸੀ। ਕੇਂਦਰੀ ਏਜੰਸੀ ਈਡੀ ਨੇ ਕਾਲੇ ਧਨ ਨੂੰ ਕਾਨੂੰਨੀ ਬਣਾਉਣ ਸੰਬੰਧੀ ਜਿਹੜਾ ਮਨੀ ਲਾਂਡਰਿੰਗ ਰੋਕੂ ਕਾਨੂੰਨ ਹੈ ਉਹਦੇ ਤਹਿਤ ਜਾਂਚ 'ਚ ਪਾਇਆ ਸੀ ਕਿ ਸਾਬਕਾ ਮੰਤਰੀ ਧਰਮਸੋਤ ਨੇ 1 ਮਾਰਚ 2016 ਤੋਂ 31 ਮਾਰਚ 2022 ਤੱਕ ਆਪਦੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਈ। ਏਜੰਸੀ ਨੇ ਦੇਖਿਆ ਕਿ ਜਦੋਂ ਧਰਮਸੋਤ ਜਗਲਾਂਤ ਮੰਤਰੀ ਸੀ ਉਦੋਂ ਪ੍ਰਾਪਤ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਨੇ ਜਾਂਚ ਕੀਤੀ ਤਾਂ ਕਾਫੀ ਜ਼ਿਆਦਾ ਉਹਦੇ ਵਿੱਚ ਨੁਕਸ ਪਏ ਔਰ ਈਡੀ ਨੇ ਹੁਣ ਸਾਧੂ ਸਿੰਘ ਧਰਮਸੋਤ ਦੀਆਂ 4 ਕਰੋੜ 58 ਲੱਖ ਰੁਪਏ ਦੀਆਂ ਜਾਇਦਾਦਾਂ ਨੂੰ ਆਰਜ਼ੀ ਤੌਰ ਤੇ ਜ਼ਬਤ ਕੀਤਾ। ਸੋ ਇਹ ਇੱਕ ਸਾਬਕਾ ਕਾਂਗਰਸੀ ਮੰਤਰੀ ਖਿਲਾਫ ਪੰਜਾਬ 'ਚ ਇੱਕ ਵੱਡੀ ਕਾਰਵਾਈ ਹੈ ਜੀ। ਚੋਣ ਜਾਬਤਾ ਕਦ ਲੱਗਣਾ ਜੀ? ਕੱਲ ਨੂੰ 3 ਵਜੇ ਜੀ, ਸ਼ਨੀਵਾਰ ਨੂੰ 3 ਵਜੇ ਚੋਣ ਜਾਬਤਾ ਦੇਸ਼ ਦੇ ਵਿੱਚ ਲੱਗ ਜਾਊਗਾ। ਕੱਲ ਨੂੰ ਦੇਸ਼ ਦੇ ਚੋਣ ਕਮਿਸ਼ਨਰ ਡੇਟਾ ਅਨਾਉਂਸ ਕਰਨਗੇ ਜੀ, ਕਿਹੜੇ ਸੂਬੇ 'ਚ ਕਿੰਨੀ ਤਰੀਕ ਨੂੰ ਕਿੰਨੇ ਸਮੇਂ ਵੋਟਾਂ ਪੈਣਗੀਆਂ, 1 ਪੜਾਅ 'ਚ ਪੈਣਗੀਆਂ ਜਾਂ 2 ਪੜਾਅ 'ਚ ਪੈਣਗੀਆਂ ਜਾਂ 3 ਪੜਾਅ 'ਚ ਪੈਣਗੀਆਂ। ਪੰਜਾਬ 'ਚ ਤਾਂ ਸੰਭਾਵਨਾ 1 ਪੜਾਅ ਦੇ ਵਿੱਚ ਹੀ ਵੋਟਾਂ ਨੇ ਜਿਹੜੀਆਂ ਉਹ ਪੈਣਗੀਆਂ। ਤਾਂ ਕੱਲ ਨੂੰ 3 ਵਜੇ ਚੋਣ ਜਾਬਤਾ ਦੇਸ਼ ਦੇ ਵਿੱਚ ਲੱਗ ਜਾਊਗਾ। ਉਹਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ ਜੀ। ਪੱਤਰਕਾਰਾਂ ਨੂੰ ਸੱਦ ਲਿਆ ਗਿਆ ਗਾ 1:30 ਵਜੇ ਕਿ ਆ ਜਾਓ ਦਿੱਲੀ, 3 ਵਜੇ ਚੋਣ ਜਾਬਤਾ ਲੱਗਣਾ, 3 ਵਜੇ ਡੇਟਾ ਅਨਾਉਂਸ ਹੋਣੀਆਂ। ਡੇਟਾ ਅਨਾਉਂਸ ਹੁੰਦੇ ਚੋਣ ਜਾਬਤਾ ਲੱਗ ਜਾਊਗਾ। ਇਸ ਸੰਬੰਧੀ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ ਜੀ। ਸਾਬਕਾ ਅਧਿਕਾਰੀ ਸੁਖਬੀਰ ਸੰਧੂ ਤੇ ਗਿਆਨੇਸ਼ ਕੁਮਾਰ ਜਿਹੜੇ ਨੇ ਉਹ ਚੋਣ ਕਮਿਸ਼ਨਰ ਲਾ ਦਿੱਤੇ ਗਏ ਨੇ। ਸੰਧੂ ਨੇ ਅੰਮ੍ਰਿਤਸਰ ਸਾਹਿਬ ਦੇ ਮੈਡੀਕਲ ਕਾਲਜ ਤੋਂ ਡਾਕਟਰੀ ਦੀ ਪੜ੍ਹਾਈ ਕੀਤੀ ਸੀ। 1988 ਬੈਚ ਦਾ IAS ਅਫਸਰ ਹੈ, ਪੰਜਾਬ ਨਾਲ ਸੰਬੰਧਿਤ ਹੈ ਔਰ ਇਹ ਇੱਥੇ ਪੜ੍ਹੇ ਨੇ। ਤਾਂ ਦੂਸਰੇ ਵੀ ਜਿਹੜੇ ਗਿਆਨੇਸ਼ ਕੁਮਾਰ ਉਹ ਵੀ ਜਿਹੜੇ ਨੇ ਉਹ ਪੁਰਾਣੇ IAS ਅਫਸਰ ਨੇ ਔਰ ਦੋਨਾਂ ਦੀ ਚੋਣ ਕਮਿਸ਼ਨਰ ਵਜੋਂ ਨਿਯੁਕਤੀ ਹੈ ਜਿਹੜੀ ਕਰ ਦਿੱਤੀ ਗਈ ਹੈ। ਕੱਲ ਨੂੰ ਚੋਣ ਜਾਬਤਾ ਲੱਗਣਾ। ਉਦੋਂ ਪਹਿਲਾਂ ਹੀ ਜੀ 2 ਰੁਪਏ ਪੈਟਰੋਲ ਤੇ ਡੀਜ਼ਲ ਦਾ ਰੇਟ ਘਟਾਤਾ, 2 ਰੁਪਏ ਸਸਤਾ ਗਾ ਜਿਹੜਾ ਉਹ ਕਰ ਦਿੱਤਾ। 2 ਸਾਲਾਂ ਬਾਅਦ ਇਹ ਕਟੌਤੀ ਕੀਤੀ ਗਈ ਹੈ। ਪਿਛਲੇ ਕਰੀਬ 2 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਤੇਲ ਕੀਮਤਾਂ ਜਿਹੜੀਆਂ ਨੇ ਉਹ ਰੁਪਈਆਂ ਦੇ ਵਿੱਚ ਘਟਾਈਆਂ ਗਈਆਂ ਨੇ। 2 ਰੁਪਏ ਕੀਮਤਾਂ ਘਟੀਆਂ ਨੇ ਔਰ ਸ਼ਾਇਦ ਇਹ ਉਦੋਂ ਤੱਕ ਹੀ ਰਹਿਣਗੀਆਂ ਜੀ ਜਦੋਂ ਤੱਕ ਵੋਟਾਂ ਪੈਣੀਆਂ ਨੇ ਜੀ। ਲੁਧਿਆਣੇ ਨਗਰ ਨਿਗਮ ਦੇ ਵੀ ਕਮਿਸ਼ਨਰ ਰਹੇ ਨੇ ਸੰਧੂ ਹੋਣੀ, ਬੜਾ ਸਤਿਕਾਰਤ ਨਾਂ ਸੀ ਉਸ ਸਮੇਂ ਜਦ ਲੁਧਿਆਣੇ ਰਹੇ ਨੇ। ਮੇਰੇ ਯਾਦ ਹੈ ਥੋੜ੍ਹੀ ਜਿਹੀ ਗੱਲ, ਜੇ ਮੈਂ ਇਹ ਉਹੀ ਸੰਧੂ ਸਾਹਿਬ ਨੇ। ਤੇ ਭਾਜਪਾ ਨੇਤਾ ਯੇਦੀ ਯੂਰੋਪਾ ਤੇ ਕੋਈ ਦੋਸ਼ ਲੱਗਿਆ ਜੀ ਨਾਬਾਲਗ ਕੁੜੀ ਨੇ ਲਾਏ ਨੇ? ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਭਾਜਪਾ ਦਾ ਬਹੁਤ ਵੱਡਾ ਲੀਡਰ ਹੈ। ਸਾਊਥ ਦੇ ਵਿੱਚ ਭਾਜਪਾ ਦੇ ਪੈਰ ਨਹੀਂ ਲੱਗੇ। ਦੱਖਣੀ ਭਾਰਤ ਦੇ ਵਿੱਚ ਪਹਿਲਾ ਮੁੱਖ ਮੰਤਰੀ ਹੈ ਭਾਜਪਾ ਦਾ ਜਿਹੜਾ BJP ਦਾ ਮੁੱਖ ਮੰਤਰੀ ਬਣਿਆ ਦੱਖਣੀ ਭਾਰਤ ਦੇ ਵਿੱਚ ਔਰ 81 ਸਾਲ ਦੀ ਇਹਦੀ ਉਮਰ ਹੈ ਜੀ। 81 ਸਾਲ ਦੀ ਉਮਰ ਦੇ ਵਿੱਚ ਭਾਜਪਾ ਦੇ ਇਸ ਸੀਨੀਅਰ ਲੀਡਰ ਤੇ ਕਰਨਾਟਕ ਦੇ ਸਾਬਕਾ ਮੁੱਖ ਮੰਤਰੀ BS ਯੇਦੂਰੱਪਾ ਦੇ ਖਿਲਾਫ ਇੱਕ 17 ਸਾਲਾਂ ਦੀ ਨਾਬਾਲਗ ਕੁੜੀ
ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਕੇਸ ਦਰਜ ਹੋਇਆ ਗਾ ਜੀ। ਔਰ ਇਹਦੇ ਖਿਲਾਫ ਪੋਕਸੋ ਐਕਟ ਹੈਗਾ ਜਿਹੜਾ ਬਾਲ ਜਿਨਸੀ ਅਪਰਾਧਾਂ ਤੋਂ ਸੁਰੱਖਿਆ ਕਾਨੂੰਨ ਹੈ, ਉਹਦੇ ਤਹਿਤ ਕੇਸ ਦਰਜ ਕੀਤਾ ਗਿਆ ਹੈਗਾ। ਔਰ ਪੀੜਤ ਕੁੜੀ ਦੀ ਮਾਂ ਨੇ ਦੋਸ਼ ਲਾਇਆ ਕਿ 81 ਸਾਲਾ ਜੇਦੂ ਜਰੱਪਾ ਨੇ ਬੰਗਲੁਰੂ ਦੇ ਵਿੱਚ ਉਸ ਦੀ ਕੁੜੀ ਦਾ ਜਿਹੜਾ ਜਿਨਸੀ ਸ਼ੋਸ਼ਣ ਕੀਤਾ ਹੈਗਾ। ਔਰ ਪੁਲਿਸ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਇਸ ਮਸਲੇ ਦੇ ਵਿੱਚ FIR ਹੈ ਜਿਹੜੀ ਉਹ ਦਰਜ ਕੀਤੀ ਗਈ ਹੈ। FIR ਮੁਤਾਬਕ ਕੁੜੀ ਜੇਦੂ ਜਰੱਪਾ ਦੇ ਘਰ ਗਈ ਸੀਗੀ ਜੀ ਇੱਕ ਮਸਲੇ ਦੇ ਵਿੱਚ ਕਿ ਆਹ ਮਸਲਾ ਗਾ, ਔਰ ਜੇਦੂ ਜਰੱਪਾ ਨੇ ਉਸ ਦੇ ਨਾਲ ਉੱਥੇ ਕਥਿਤ ਛੇੜਛਾੜ ਹੈ ਜਿਹੜੀ ਉਹ ਕੀਤੀ ਹੈ। ਤੋ ਇਹ ਮਸਲਾ ਬਹੁਤ ਗੰਭੀਰ ਹੈ। ਚੋਣਾਂ ਦੇ ਦਿਨਾਂ ਦੇ ਵਿੱਚ BJP ਦੇ ਵੱਡੇ ਲੀਡਰ ਦੇ ਵਿੱਚ ਖਿਲਾਫ ਕੇਸ ਦਰਜ ਹੋਣਾ ਵੀ ਸਾਊਥ ਦੇ ਵਿੱਚ ਵੱਡੀ ਗੱਲ ਮੰਨੀ ਜਾ ਸਕਦੀ ਹੈ ਜੀ। ਜਿਹੜਾ ਹਰਿਆਣਾ ਪੁਲਿਸ ਨੇ ਖਨੌਰੀ ਬਾਰਡਰ ਤੋਂ ਮੁੰਡਾ ਚੱਕਿਆ ਸੀ ਪ੍ਰਿਤਪਾਲ ਸਿੰਘ, ਉਹਨੇ ਕੀ ਦੱਸਿਆ ਜੀ ਅਦਾਲਤ ਨੂੰ ਆ ਕੇ? ਪ੍ਰਿਤਪਾਲ ਸਿੰਘ ਖਨੌਰੀ ਬਾਰਡਰ ਤੋਂ ਚੱਕਿਆ ਗਿਆ ਸੀਗਾ, ਉਹਨੂੰ ਨਜਾਇਜ਼ ਕੁੱਟਮਾਰ ਕੀਤੀ ਗਈ ਸੀ। ਉਸ ਤੋਂ ਬਾਅਦ ਹਰਿਆਣਾ ਦੇ ਵਿੱਚ ਪੁਲਿਸ ਉਹਦਾ ਬਣਦਾ ਇਲਾਜ ਨਹੀਂ ਸੀ ਕਰਵਾ ਰਹੀ। ਫਿਰ ਉਦੋਂ ਬਾਅਦ ਰੌਲਾ ਪਿਆ ਸੀਗਾ, ਕਈ ਰਾਜਨੀਤਿਕ ਲੀਡਰਾਂ ਨੇ ਵੀ ਦਖਲਅੰਦਾਜ਼ੀ ਦਿੱਤੀ ਸੀ ਔਰ ਪ੍ਰਿਤਪਾਲ ਸਿੰਘ ਨੂੰ PGI ਚੰਡੀਗੜ੍ਹ ਰੈਫਰ ਕੀਤਾ ਗਿਆ ਸੀ। ਫਿਰ PGI ਚੰਡੀਗੜ੍ਹ ਦੇ ਵਿੱਚ ਪ੍ਰਿਤਪਾਲ ਸਿੰਘ ਦਾ ਇਲਾਜ ਹੈਗਾ ਜਿਹੜਾ ਉਹ ਚੱਲਿਆ ਸੀ। ਮਸਲਾ ਹਾਈ ਕੋਰਟ ਦੇ ਵਿੱਚ ਗਿਆ ਸੀ। ਹਾਈ ਕੋਰਟ ਨੇ ਕਿਹਾ ਸੀਗਾ ਕਿ ਜੱਜ ਸਾਹਿਬ ਖੁਦ ਜਾ ਕੇ ਚੀਫ ਜਿਹੜੇ ਜੱਜ ਸਾਹਿਬ ਨੇ ਕੋਰਟ ਦੇ, ਉਹ ਖੁਦ ਜਾਣ ਹਸਪੀਟਲ PGI ਦੇ ਵਿੱਚ, ਉੱਥੇ ਡਾਕਟਰਾਂ ਦੀ ਹਾਜ਼ਰੀ ਦੇ ਵਿੱਚ ਉਹ ਪ੍ਰਿਤਪਾਲ ਸਿੰਘ ਦੇ ਕੇਸ ਦਰਜ ਕਰਨਾ, ਉਹਦੇ ਬਿਆਨ ਦਰਜ ਕਰਨਾ। ਔਰ ਉੱਥੇ ਜੱਜ ਸਾਹਿਬ ਗਏ PGI ਦੇ ਵਿੱਚ, ਡਾਕਟਰ ਉੱਥੇ ਹਾਜ਼ਰ ਸੀ ਔਰ ਸੀਨੀਅਰ ਪੁਲਿਸ ਅਫਸਰ ਵੀ ਹਾਜ਼ਰ ਦੱਸੇ ਜਾਂਦੇ ਨੇ ਔਰ ਉੱਥੇ ਪ੍ਰਿਤਪਾਲ ਸਿੰਘ ਦੇ ਬਿਆਨ ਦਰਜ ਕੀਤੇ ਗਏ। ਉਹ 'ਚ ਪ੍ਰਿਤਪਾਲ ਸਿੰਘ ਨੇ ਦੱਸਿਆ ਜੀ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਉਸ ਦਿਨ ਕਿਸਾਨਾਂ ਦੇ ਨਾਲ ਸੀਗਾ, ਉਹਨਾਂ ਦੀ ਸੇਵਾ ਕਰ ਰਿਹਾ ਸੀਗਾ ਔਰ ਉਹਨੂੰ ਉੱਥੋਂ ਚੱਕਿਆ ਗਿਆ। ਚੱਕ ਕੇ ਪਹਿਲਾਂ ਉਹਨੂੰ ਪੰਜਾਬ 'ਚ ਕੁੱਟਿਆ ਗਿਆ, ਉਸ ਤੋਂ ਬਾਅਦ ਉਹਨੂੰ ਜਿਹੜਾ ਨਜਾਇਜ਼ ਤਰੀਕੇ ਦੇ ਨਾਲ ਹਰਿਆਣਾ ਦੇ ਇਲਾਕੇ 'ਚ ਲਿਜਾਇਆ ਗਿਆ, ਉੱਥੇ ਲਿਜਾ ਕੇ ਕੁੱਟਿਆ ਗਿਆ ਔਰ ਉਹਨੇ ਸਾਰੀ ਕਹਾਣੀ ਹੈ ਜਿਹੜੀ ਬਿਆਨ ਦਰਜ ਕਰਵਾ ਦਿੱਤੇ ਨੇ। ਉਹਨੇ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਨੂੰ ਉਹਨਾਂ ਨੇ ਸ਼ਿਕਾਇਤ ਵੀ ਕੀਤੀ ਸੀ ਪਰ ਇਹਨਾਂ ਨੇ ਬਣਦੀ ਕਾਰਵਾਈ ਹੈ ਜਿਹੜੀ ਉਹ ਨਹੀਂ ਕੀਤੀ। ਔਰ ਪ੍ਰਿਤਪਾਲ ਸਿੰਘ ਦੇ ਵੱਲੋਂ ਹਰਿਆਣਾ ਪੁਲਿਸ ਦੇ ਉੱਤੇ ਕੁੱਟਮਾਰ ਦੇ ਦੋਸ਼ ਨੇ ਜਿਹੜੇ ਉਹ ਲਾ ਦਿੱਤੇ ਗਏ ਨੇ। ਹੁਣ ਉਹਦੇ ਬਿਆਨ ਕੋਰਟ ਦੇ ਵਿੱਚ ਪਹੁੰਚ ਗਏ ਜੀ। ਨਹੀਂ ਉਂਝ ਉਹਦੀ ਸਿਹਤ ਠੀਕ ਹੈ ਜੀ, ਹੁਣ ਉਹਨੂੰ ਹਸਪੀਟਲ ਦੇ ਵਿੱਚੋਂ ਵੀ ਛੁੱਟੀ ਮਿਲ ਗਈ ਆ ਜੀ। ਤੇ ਆਖਰੀ ਖਬਰ, ਨਵਜੋਤ ਸਿੱਧੂ ਕਿਹੜੇ ਸਾਬਕਾ ਪ੍ਰਧਾਨਾਂ ਨੂੰ ਲਈ ਫਿਰਦਿਆਂ ਨਾਲ ਕੋ ਵੱਟੀ ਦਾ ਹੈ ਜਾਂ ਬਸ ਹੁਣ ਬਸ ਅਗਿਆਤਵਾਸ 'ਚ ਜਾਣ ਵਾਲੇ ਨੇ? ਦੇਖੋ, ਨਵਜੋਤ ਸਿੰਘ ਸਿੱਧੂ ਵਾਕਈ ਚੋਣਾਂ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਨੇ ਜੀ। ਔਰ ਨਵਜੋਤ ਸਿੰਘ ਸਿੱਧੂ ਨੇ ਕਾਂਗਰਸ ਪਾਰਟੀ ਦੇ 3 ਸਾਬਕਾ ਪ੍ਰਧਾਨ ਨੇ ਜਿਹੜੇ ਉਹ ਇਕੱਠੇ ਕਰ ਲਏ। ਨਵਜੋਤ ਸਿੰਘ ਸਿੱਧੂ, ਸ਼ਮਸ਼ੇਰ ਸਿੰਘ ਦੂਲੋਂ, ਮਹਿੰਦਰ ਸਿੰਘ KP, ਤਿੰਨੇ ਕਾਂਗਰਸ ਦੇ ਪ੍ਰਧਾਨ ਰਹੇ ਨੇ। ਪਰ ਇਹ ਵੀ ਸੱਚ ਆ ਕਿ ਅੱਜ ਤਿੰਨੇ ਹੀ ਕਾਂਗਰਸ ਚੋਂ ਕਾਰਨਰ ਕੀਤੇ ਹੋਏ ਨੇ। ਇਹ ਤਿੰਨੇ ਅੱਜ ਪੰਜਾਬ ਦੇ ਗਵਰਨਰ ਬਣਵਾਰੀ ਲਾਲ ਪੁਰੋਹਿਤ ਜੀ ਨੂੰ ਮਿਲੇ ਨੇ ਔਰ ਇਹਨਾਂ ਨੇ ਮਿਲ ਕੇ ਉੱਥੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਦੱਸੇ ਨੇ। ਇੱਕ ਵੱਡਾ ਚਿੱਠੀ ਜਿਹੜੀ ਇਹਨਾਂ ਨੇ ਲਿਖੀ ਹੋਈ ਸੀਗੀ ਪੰਜਾਬ ਸੰਬੰਧੀ, ਉਹ ਗਵਰਨਰ ਸਾਹਿਬ ਨੂੰ ਦਿੱਤੀ ਆ। ਖੈਰ, ਵੱਡੀ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪਤਾ ਲੱਗਿਆ ਟਿਕਟ ਆਫਰ ਹੋਈ ਸੀਗੀ ਲੋਕ ਸਭਾ ਦੀ। ਨਵਜੋਤ ਸਿੰਘ ਸਿੱਧੂ ਨੇ ਚੋਣ ਲੜਨ ਤੋਂ ਇਨਕਾਰ ਕਰਤਾ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਜੇ ਮੈਂ ਲੋਕ ਸਭਾ ਦੇ ਵਿੱਚ ਹੀ ਜਾਣਾ ਹੁੰਦਾ ਤਾਂ ਮੈਨੂੰ BJP ਵਾਲੇ ਵੀ ਉਦੋਂ ਕਹਿੰਦੇ ਸੀ ਜਦੋਂ ਮੈਂ BJP ਛੱਡ ਕੇ ਆਇਆ, ਕਹਿੰਦਾ ਕਿ ਮੇਰਾ ਇੰਟਰਸਟ ਪੰਜਾਬ ਦੇ ਵਿੱਚ ਹੈ, ਮੇਰਾ ਇੰਟਰਸਟ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹੈ। ਤਾਂ ਨਵਜੋਤ ਸਿੰਘ ਸਿੱਧੂ ਚੋਣ ਨਹੀਂ ਲੜੂਗਾ। ਲੇਕਿਨ ਜਿਹੜੇ 3 ਸਾਬਕਾ ਪ੍ਰਧਾਨ ਇਕੱਠੇ ਹੋਏ ਨੇ, ਉਹ 4 ਦੱਸੇ ਜਾਂਦੇ ਨੇ, ਲਾਲ ਸਿੰਘ ਵੀ ਇਹਨਾਂ ਦੇ ਰਾਬਤੇ ਦੇ ਵਿੱਚ ਦੱਸੇ ਜਾਂਦੇ ਨੇ। ਇਹਨਾਂ ਦੇ ਵੱਲੋਂ ਸਰਗਰਮੀ ਵਿੱਢੀ ਗਈ ਹੈ। ਇਹ ਕੁਛ ਕਰਨ ਨਾ ਕਰਨ ਜੀ, ਲੇਕਿਨ ਇਹ ਜ਼ਰੂਰ ਹੈ ਕਿ ਰਾਜੇ ਵੜਿੰਗ ਤੇ ਪ੍ਰਤਾਪ ਬਾਜਵੇ ਦੀਆਂ ਬੇੜੀਆਂ 'ਚ ਬੱਟੇ ਜ਼ਰੂਰ ਪਾਉਣਗੇ ਜੀ। ਧੰਨਵਾਦ ਜੀ। ਤੇ ਸੋਮਵਾਰ ਨੂੰ ਪਵੇਗੀ ਸਾਂਝ। ਆਪਣਾ ਖਿਆਲ ਰੱਖਿਓ ਤੇ ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ। ਲੈਂਡ ਇੰਸ਼ੋਰੈਂਸ ਤੋਂ ਅਮਰਿੰਦਰ ਸਿੰਘ ਨੱਡਾ ਮੇਰੇ ਨਾਲ ਨੇ। ਕੁਝ ਖਾਸ
ਡੀਲਸ ਜਿਹੜੀਆਂ ਨੇ ਸੁਪਰ ਵੀਜ਼ਾ ਤੇ ਇਹਨਾਂ ਦੇ ਖਾਸ ਆਫਰਸ ਕੁਝ ਮਿਲੀਆਂ ਨੇ, ਉਹਦੇ ਬਾਰੇ ਦੱਸਣ ਲਈ ਤੇ ਸੁਪਰ ਵੀਜ਼ਾ ਦੇ ਜ਼ਿਆਦਾਤਰ ਸਵਾਲ ਉਹਨਾਂ ਤੋਂ ਅੱਜ ਪੁੱਛਾਂਗੇ। ਸਵਾਗਤ ਹੈ ਜੀ ਤੁਹਾਡਾ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਤੇ ਸਾਰੇ ਲਿਸਨਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਛਾ, ਇਹ ਸੁਪਰ ਵੀਜ਼ੇ ਨੂੰ ਹੁਣ ਤੁਸੀਂ 10-12 ਸਾਲ ਹੋ ਗਏ, ਇਹਦੇ ਇੰਸ਼ੋਰੈਂਸ ਵੱਧਦੇ ਹੋ ਗਏ ਹੋਣਗੇ, ਇੰਸ਼ੋਰੈਂਸ ਦਿੰਦੇ ਆ। ਹਾਂਜੀ, ਪਰ ਹਲੇ ਵੀ ਬਹੁਤ ਲੋਕਾਂ ਦੇ ਸਵਾਲ ਨੇ ਕਵਰੇਜ ਦੇ, ਕੁਆਲੀਫਾਈ ਹੋਣ ਦੇ, ਤੇ ਸੁਪਰ ਵੀਜ਼ਾ ਹਲੇ ਵੀ ਔਖਾ ਇੰਸ਼ੋਰੈਂਸ? ਨਹੀਂ ਗਿੱਲ ਸਾਹਿਬ ਦੇਖੋ ਮਿਸ ਅੰਡਰਸਟੈਂਡਿੰਗ ਜ਼ਿਆਦਾ ਹੈ। ਲੋਕੀ ਇਹ ਸੋਚਦੇ ਵੀ ਪਤਾ ਨਹੀਂ ਯਾਰ ਵੀ ਅਪਰੂਵ ਹੁੰਦਾ ਕਿ ਨਹੀਂ ਹੁੰਦਾ, ਪਤਾ ਨਹੀਂ ਮਹਿੰਗਾ ਬਹੁਤ ਹੋਣਾ ਆ। ਤੇ ਉਹ ਗਿੱਲ ਸਾਹਿਬ ਅੱਜ ਸ਼ੁਰੂ ਇੱਥੋਂ ਹੀ ਕਰਦੇ ਹਾਂ ਜੀ। ਇੱਕ ਤਾਂ ਹੁਣ ਆਪਣੇ ਕੋਲੇ ਪਲਾਨ ਇੰਸ਼ੋਰੈਂਸ ਤੇ ਸਪੈਸ਼ਲ ਜਿਹੜੀ ਪ੍ਰਮੋਸ਼ਨ ਆ ਵਿਸਾਖੀ ਦੇ ਕਰਕੇ, ਅੱਜ ਤੋਂ ਲੈ ਕੇ 15 ਮਾਰਚ ਤੋਂ ਲੈ ਕੇ 15 ਅਪ੍ਰੈਲ ਤੱਕ ਜੀ। ਅੱਛਾ, ਸੋ ਜੇ ਕੋਈ ਵੀ ਪੇਰੈਂਟਸ ਦੀ ਏਜ 60 ਸਾਲ ਤੋਂ ਘੱਟ ਹੈ ਜੀ, ਤੇ ਜੇ ਉਹਨਾਂ ਨੂੰ ਕੋਈ ਹੈਲਥ ਕੰਡੀਸ਼ਨ ਨਹੀਂ ਹੈਗਾ, ਤੇ ਉਹਨਾਂ ਦੀ ਪੂਰੇ ਸਾਲ ਦੀ ਜਿਹੜੀ ਕਾਸਟ ਹੈ ਜੀ $943 ਪਰ ਪਰਸਨ ਆ ਜੀ। ਟੋਟਲ $943 ਵਿਦ ਜ਼ੀਰੋ ਡਿਡਕਟੇਬਲ ਜੀ। ਸੋ ਇੱਕ ਇਹ ਵੀ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ। ਸੋ ਜ਼ੀਰੋ ਡਿਡਕਟੇਬਲ ਦੇ ਨਾਲ, ਤੇ ਜੇ ਮੰਥਲੀ ਕਿਸੇ ਨੇ ਲੈਣੀ ਹੈ ਜੀ, ਉਹ $78 ਬਣਦੇ ਆ ਜੀ ਪਰ ਮੰਥ, $78 ਪਰ ਮੰਥ। ਸੋ ਬਿਲਕੁਲ ਦੇਖੋ, ਹੁਣ ਕਈ ਬੰਦਾ ਸੋਚਦਾ ਰਹਿੰਦਾ ਯਾਰ ਪਤਾ ਨਹੀਂ ਕਿੰਨੀ ਕੁ ਮਹਿੰਗੀ ਹੋਣੀ ਹੈ। ਹੁਣ ਇਹ ਤਾਂ ਹੋ ਗਏ ਜੀ 60 ਸਾਲ ਤੋਂ ਘੱਟ ਵਾਲੇ। ਜੇ ਕੋਈ 60 ਸਾਲ ਤੋਂ ਵੱਧ ਵੀ ਹੈਗਾ, ਜੇ ਕਿਸੇ ਨੂੰ ਹੈਲਥ ਕੰਡੀਸ਼ਨ ਵੀ ਹੈਗੀਆਂ ਨੇ, ਤੇ ਉਹਨਾਂ ਦੀ ਵੀ ਜਿਹੜੀ ਹੈ ਜੀ ਉਹ $10-20 ਵੱਧ ਹੋ ਜਾਣਗੇ ਜੀ ਮੰਥਲੀ। ਸੋ ਤੁਸੀਂ ਹੁਣ ਵਧੀਆ ਇੱਕ ਪਲਾਨ ਜਿਹੜਾ ਜੀ ਆਪਣਾ $100 ਦੇ ਨੇੜੇ ਤੇੜੇ ਆਪਣਾ ਪਰ ਮੰਥ ਦੇ ਹਿਸਾਬ ਨਾਲ ਪ੍ਰੋਪਰ ਜਿਹੜਾ ਇੱਕ ਸੁਪਰ ਵੀਜ਼ਾ ਤੇ ਤੁਸੀਂ ਆਪਣੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਇੱਥੇ ਹੁਣ ਬੁਲਾ ਸਕਦੇ ਹੋ ਜੀ। ਤੇ ਕਵਰੇਜ ਕਿੰਨੀ ਜੀ? ਕਵਰੇਜ ਇਹਦੇ ਜੀ ਦੇਖੋ, ਜਿਹੜੀ ਮਿਨੀਮਮ ਰਿਕੁਆਇਰਮੈਂਟ ਹੈ ਜੀ ਉਹ ਹੈਗੀ ਹੈ $1 ਲੱਖ। ਸੋ $1 ਲੱਖ ਦੀ ਇੰਸ਼ੋਰੈਂਸ ਕਰਵਾਉਣੀ ਪੈਂਦੀ ਹੈ ਜੀ, ਤੇ ਪੂਰੇ ਸਾਲ ਦੀ ਕਰਵਾਉਣੀ ਪੈਂਦੀ ਹੈ। ਪਰ ਹੁਣ ਜਿੱਦਾਂ ਦੱਸਿਆ ਗਿੱਲ ਸਾਹਿਬ ਵੀ ਕੰਪਨੀਆਂ ਹੁਣ ਮੰਥਲੀ ਆਪਸ਼ਨ ਦੇ ਦਿੰਦੀਆਂ। ਸੋ ਆ $1 ਲੱਖ ਦੀ ਇੰਸ਼ੋਰੈਂਸ ਦੀ ਜਿਹੜੀ, ਜੇ 60 ਸਾਲ ਤੋਂ ਘੱਟ ਕੋਈ ਜੇ ਹੈਲਥ ਕੰਡੀਸ਼ਨ ਨਹੀਂ ਹੈਗੀ, ਤੇ $943 ਪਰ ਪਰਸਨ ਪੂਰੇ ਸਾਲ ਦੀ, ਤੇ $78 ਜਿਹੜੀ ਹੈ ਪਰ ਮੰਥ ਦੀ ਕਾਸਟ ਇਸ ਵੇਲੇ ਹੈਗੀ ਹੈ। ਕਵਰੇਜ ਕਦ ਸਟਾਰਟ ਹੁੰਦੀ ਹੈ ਜੀ? ਪੰਜਾਬ 'ਚ ਬੈਠਾ ਕੋਈ ਵੀਜ਼ਾ ਲਈ ਬੈਠਾ ਪਰ ਆਇਆ ਨਹੀਂ, ਤੇ ਤੋਂ ਇੰਸ਼ੋਰੈਂਸ ਤਾਂ ਕਰਾਉਣੀ ਪੈਣੀ ਹੈ ਵੀਜ਼ੇ ਤੋਂ ਪਹਿਲਾਂ, ਉਹਦੇ ਰਿਕੁਆਇਰਮੈਂਟਸ। ਹਾਂਜੀ, ਤੇ ਉਹਨਾਂ ਦੀ ਕਵਰੇਜ ਕਦ ਸਟਾਰਟ ਹੁੰਦੀ ਹੈ? ਫਿਰ ਕਵਰੇਜ ਗਿੱਲ ਸਾਹਿਬ ਉਦੋਂ ਹੀ ਸ਼ੁਰੂ ਹੋਣੀ ਹੈ ਜਦੋਂ ਇੱਥੇ ਆ ਜਾਂਦੇ ਲੈਂਡ ਕਰਦੇ। ਬਿਲਕੁਲ। ਸੋ ਕਈ ਵਾਰੀ ਲੋਕੀ ਕਹਿੰਦੇ ਯਾਰ ਮੈਂ ਅੱਜ ਸੁਪਰ ਵੀਜ਼ਾ ਕਰਾ ਲਿਆ ਵੀ ਮੇਰੀ ਤਾਂ ਰਾਈਟ ਵੇ ਪੇਮੈਂਟ ਸ਼ੁਰੂ ਹੋ ਜਾਣੀ ਹੈ। ਸੋ ਇਦਾਂ ਦੀ ਕੋਈ ਗੱਲ ਨਹੀਂ ਜੀ। ਜੇ ਆਪਾਂ ਮੰਥਲੀ ਪੇਮੈਂਟ ਪਲਾਨ ਵੀ ਕਰਦੇ ਆ, ਉਹਦੇ 'ਚ ਕੰਪਨੀ 2 ਮਹੀਨੇ ਦੀ ਪੇਮੈਂਟ ਪਹਿਲਾਂ ਲੈ ਲੈਂਦੀ ਹੈ ਜੀ। ਬਾਕੀ ਜਿਹੜੀਆਂ ਪੇਮੈਂਟ ਨੇ ਉਦੋਂ ਹੀ ਸ਼ੁਰੂ ਹੋਣਗੀਆਂ ਜਦੋਂ ਵੀ ਤੁਹਾਡੇ ਪੇਰੈਂਟਸ ਇੱਥੇ ਆਉਂਦੇ ਆ। ਤੇ ਜਿਹੜੀਆਂ 2 ਮਹੀਨੇ ਦੀਆਂ ਪੇਮੈਂਟਸ ਵੀ ਨੇ ਜੀ, ਉਹ ਇਹ ਮਤਲਬ ਨਹੀਂ ਵੀ ਤੁਹਾਡੇ ਵੇਸਟ ਹੋ ਗਈਆਂ, ਉਹ ਤੁਹਾਡੇ ਸਾਲ ਦੀ ਜਿਹੜੇ ਟੋਟਲ ਪਲਾਨ ਦੇ ਵਿੱਚ ਉਹ ਵੀ ਐਡ ਹੁੰਦੀਆਂ ਨੇ ਜੀ। ਸੋ ਇਸ ਕਰਕੇ ਇਹ ਨਾ ਸੋਚੋ ਵੀ ਪਤਾ ਨਹੀਂ ਮੇਰੇ ਪੇਰੈਂਟਸ ਨੇ 6 ਮਹੀਨੇ ਆਉਣਾ, ਸਾਲ ਨੂੰ ਆਉਣਾ। ਸ਼ੁਰੂ ਉਦੋਂ ਹੀ ਹੋਊਗਾ ਜਦੋਂ ਵੀ ਉਹ ਇੱਥੇ ਆਉਣਗੇ ਜੀ। ਮੈਡੀਕਲ ਜਿਹੜਾ ਤੁਸੀਂ ਐਗਜ਼ਾਮੀਨੇਸ਼ਨ ਉਹਨਾਂ ਦਾ ਹੁੰਦਾ ਹੈ, ਪੰਜਾਬ ਕੋਈ ਬੈਠਾ, ਉਹਦਾ ਕਿਵੇਂ ਕਰਾਉਂਦੇ ਹੋ ਜੀ? ਫਿਰ ਦੇਖੋ ਇਦਾਂ ਹੈ ਜੀ ਗਿੱਲ ਸਾਹਿਬ, ਜਿਹੜੀ ਰਿਕੁਆਇਰਮੈਂਟ ਆ ਸੁਪਰ ਵੀਜ਼ੇ ਦੇ, ਜਿੱਦਾਂ ਆਪਾਂ ਕੋਈ ਇਮੀਗ੍ਰੇਸ਼ਨ ਜਿੱਦਾਂ ਕੋਈ ਲੈਂਦਾ ਹੈ ਜੀ, ਉਹਨਾਂ ਦਾ ਮੈਡੀਕਲ ਉੱਥੇ ਹੋਣਾ ਹੀ ਹੋਣਾ ਆ। ਠੀਕ ਹੈ ਜੀ। ਸੋ ਪਰ ਜਿਹੜੀ ਇੱਥੇ ਆਪਾਂ ਸੁਪਰ ਵੀਜ਼ਾ ਇੰਸ਼ੋਰੈਂਸ ਕਰਦੇ ਆ, ਕੰਪਨੀਆਂ ਤੁਹਾਡੇ ਫੇਥ ਤੇ ਤੁਸੀਂ ਦੱਸਦੇ ਕਿ ਜੀ ਉਹ ਚੀਜ਼ ਦੇ ਬੇਸ ਤੇ ਤੁਹਾਨੂੰ ਅਪਰੂਵ ਕਰਦੀਆਂ ਨੇ। ਅੱਛਾ। ਸੋ ਕੰਪਨੀ ਨੇ ਤੁਹਾਡਾ ਮੈਡੀਕਲ ਨਹੀਂ ਕਰਾਉਣਾ, ਕੰਪਨੀ ਨੂੰ ਤਾਂ ਤੁਸੀਂ ਜੋ ਦੱਸਤਾ ਜੀ ਵੀ ਓਕੇ ਵੀ ਇਹਨਾਂ ਨੂੰ ਜੀ ਸਾਨੂੰ ਤਾਂ BP ਦੀ ਇਸ਼ੂ ਆ, ਜਾਂ ਸਾਨੂੰ ਹਾਰਟ ਦਾ, ਜਾਂ ਅਸੀਂ ਡਾਇਬਟੀਜ਼ ਦੀ ਹੈ, ਜਾਂ ਸਾਨੂੰ ਕੋਈ ਅਸਥਮਾ ਆ, ਜਾਂ ਕੋਈ ਹੋਰ ਇਸ਼ੂ ਆ, ਉਹ ਤੁਸੀਂ ਜੋ ਦੱਸਦੇ ਨੇ ਕੰਪਨੀ ਨੇ ਪਲਾਨ ਜਿਹੜਾ ਉਸ ਬੇਸ ਤੇ ਬਣਾ ਦੇਣਾ। ਪਰ ਜਿਹੜੀ ਐਕਚੁਅਲੀ ਸੁਪਰ ਵੀਜ਼ਾ ਦੀ ਜਿਹੜੀ ਪ੍ਰੋਸੈਸ ਆ ਜੀ, ਉਹ ਜਿੱਦਾਂ ਆਪਾਂ ਕੋਈ ਜੇ ਕਿਸੇ ਨੇ PR ਲੈਣੀ ਹੈ ਜਾਂ ਕੁਛ ਹੁੰਦਾ ਆ, ਉਹ ਜਿਹੜੇ ਉੱਥੇ ਮੈਡੀਕਲ ਇੰਡੀਆ 'ਚ ਹੁੰਦਾ ਜੀ, ਉਹ ਸਿਮਿਲਰ ਸੁਪਰ ਵੀਜ਼ਾ ਨੂੰ ਤੁਹਾਨੂੰ ਉੱਥੇ ਕਰਵਾਉਣਾ ਹੀ ਪੈਂਦਾ ਹੈ। ਅੱਛਾ ਜੀ, ਕਵਰੇਜ ਜੇ ਵੱਧ ਚਾਹੁੰਦੇ ਆ, ਕਿਉਂਕਿ ਬਹੁਤ ਆਪਾਂ ਦੇਖਿਆ ਵੀ ਜੇ ਕੋਈ ਮਾਪਾ ਢਿੱਲਾ ਹੋ ਜਾਵੇ $1 ਲੱਖ ਤਾਂ ਐ ਮੁੱਕ ਜਾਂਦਾ ਹੈ। ਹਾਂਜੀ, ਤੇ ਫਿਰ ਉਹਦੀ ਵੱਧ ਕਵਰੇਜ ਹੁਣ ਹੋਣ ਦੀ ਆ, ਤੇ ਕਿੰਨੀ ਹੋ ਸਕਦੀ ਹੈ? ਬਿਲਕੁਲ ਜੀ। ਦੇਖੋ ਇਹ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਗਿੱਲ ਸਾਹਿਬ, ਕਿਉਂਕਿ ਵਾਕਈ ਹੁਣ ਜਿਹੜੇ ਕਲੇਮ ਵੀ ਆ ਰਹੇ ਆ ਜੀ, ਕੋਈ 1.5 ਲੱਖ ਦਾ, 2 ਲੱਖ ਦਾ, 2.5 ਲੱਖ ਦੇ ਕਲੇਮ ਆ ਰਹੇ ਨੇ। ਸੋ ਤੁਹਾਡੇ ਕੋਲ ਆਪਸ਼ਨ ਆ ਜੀ। ਮੋਸਟਲੀ ਕੰਪਨੀਆਂ ਜਿਹੜੀਆਂ ਨੇ ਉਹ 2 ਲੱਖ, 3 ਲੱਖ ਜਾਂ 5 ਲੱਖ ਤੱਕ ਜਿਹੜੀ ਹੈ ਜੀ ਉਹ ਇੰਸ਼ੋਰੈਂਸ ਦਿੰਦੀਆਂ ਨੇ। ਅੱਛਾ। ਸੋ ਅਗੇਨ ਆਪਣੇ ਐਡਵਾਈਜ਼ਰ ਨਾਲ ਬੈਠ ਕੇ ਦੇਖ ਲਓ ਵੀ ਜੇ ਤੁਹਾਡੇ ਪੇਰੈਂਟਸ ਨੂੰ ਪਹਿਲਾਂ ਤੋਂ ਹੈਲਥ ਕੰਡੀਸ਼ਨ ਹੈਗੀ ਹੈ, ਕੋਈ ਢਿੱਲ ਮੱਠ ਆਪਾਂ ਨੂੰ ਪਤਾ ਹੀ ਹੁੰਦਾ ਵੀ ਓਕੇ ਵੀ ਇੱਥੇ ਆ ਕੇ ਕੁਛ ਨਾ ਕੁਛ ਹੋ ਸਕਦਾ। ਦੇਖੋ ਕਈ ਵਾਰੀ ਵੈਦਰ ਚੇਂਜ ਕਰਕੇ, ਕਈ ਵਾਰੀ ਬੰਦੇ ਇੱਥੇ ਆ ਕੇ ਉਦਾਂ ਹੀ ਦਿਲ ਨਹੀਂ ਲਾਉਂਦੇ, ਸਟ੍ਰੈਸ ਚਲੇ ਜਾਂਦੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੀ। ਤੇ ਉਸ ਕਰਕੇ ਬਿਲਕੁਲ ਤੁਸੀਂ ਆਪਣੇ ਵਾਸਤੇ ਜੇ ਵੱਧ ਇੰਸ਼ੋਰੈਂਸ ਵੀ ਲੈਣੀ ਹੈ, ਉਹ ਵੀ ਮੰਥਲੀ ਪਲਾਨ ਤੇ ਡਿਜ਼ਾਈਨ ਹੋ ਜਾਂਦੀ ਹੈ। ਜੇ ਹੁਣ ਲੱਖ ਦੀ 100 ਤੋਂ ਥੱਲੇ ਹੋ ਰਹੀ ਹੈ, 2 ਲੱਖ ਦੀ ਚਲੋ ਤੁਹਾਡੀ 150-200 ਦੀ ਹੋ ਜਾਏਗੀ। ਪਰ ਤੁਹਾਨੂੰ ਪੀਸ ਆਫ ਮਾਈਂਡ ਦਾ ਹੈਗਾ ਵੀ ਕੱਲ ਨੂੰ ਜੇ ਕੁਝ ਰੱਬ ਨਾ ਕਰੇ ਕੋਈ ਇਸ਼ੂ ਆ ਗਿਆ, ਤੇ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਂਦੀ। ਅੱਛਾ, ਤੇ ਉਹ ਜਦ ਕੋਈ ਹਸਪੀਟਲਾਈਜ਼ਡ ਹੁੰਦਾ ਹੈ, ਹਾਂਜੀ, ਤੇ ਕੰਪਨੀਆਂ ਸਿੱਧਾ ਕੇਅਰ ਕਰਦੀਆਂ ਨੇ ਹੈਲਥ ਕੇਅਰ ਪ੍ਰੋਵਾਈਡਰ ਨਾਲ? ਹਾਂਜੀ ਬਿਲਕੁਲ ਜੀ। ਜਦੋਂ ਹਸਪੀਟਲਾਈਜੇਸ਼ਨ ਹੋ ਜਾਂਦੀ ਹੈ ਜੀ, ਦੇਖੋ ਕੰਪਨੀਆਂ ਕੀ ਚਾਹੁੰਦੀਆਂ ਨੇ ਗਿੱਲ ਸਾਹਿਬ, ਵੀ ਇਹ ਕੈਸ਼ਲੈਸ ਹੀ ਹੋਵੇ, ਇਹ ਕੋਸ਼ਿਸ਼ ਇਹੀ ਕਰਦੀਆਂ ਨੇ। ਹੁਣ ਕਈ ਵਾਰੀ ਜਦੋਂ ਆਪਾਂ ਹਸਪੀਟਲ ਜਾਂਦੇ ਆ ਜੀ, ਇੱਕ ਵਾਰੀ ਉਹ ਦੇਖਣ ਦਾ ਤੁਹਾਨੂੰ ਕਹਿਣਗੇ ਵੀ ਅਸੀਂ ਡਿਪੈਂਡਿੰਗ ਔਨ ਐਂਬੂਲੈਂਸ 'ਚ ਗਿਆ ਬੰਦਾ, ਕਿ ਉੱਥੇ ਇੱਕਦਮ ਉਦੋਂ ਅਚਾਨਕ ਗਿਆ, ਉਹ ਕਹਿੰਦੇ ਵੀ ਓਕੇ ਅਸੀਂ $800 $1000 ਜੋ ਵੀ ਉਹ ਦੇਖਣ ਦੀ ਫੀਸ ਲੈ ਸਕਦੇ ਆ। ਤੁਸੀਂ ਉਹ ਸਾਰੀਆਂ ਰਸੀਦਾਂ ਸੰਭਾਲ ਕੇ ਰੱਖਣੀਆਂ, ਉਹ ਸਾਰੀਆਂ ਤੁਹਾਡੀਆਂ ਰੀਇੰਬਰਸ ਹੋ ਜਾਂਦੀਆਂ, ਤੁਹਾਨੂੰ ਸਾਰੇ ਪੈਸੇ ਵਾਪਸ ਆ ਜਾਂਦੇ ਆ। ਬਾਕੀ ਜੇ ਹੁਣ ਉੱਥੇ ਕਲੇਮ ਚੱਲਦਾ ਜੀ, ਪਤਾ ਹੀ ਵੀ ਹੁਣ ਇੱਥੇ 10,000 20,000 50,000 ਲੱਖ ਲੱਗਣਾ, ਉੱਥੇ ਫਿਰ ਕੰਪਨੀ ਸਿੱਧਾ ਜਿਹੜਾ ਜੀ ਉਹ ਡਾਇਰੈਕਟਲੀ ਹਸਪੀਟਲ ਨਾਲ ਡੀਲ ਕਰ ਲੈਂਦੀ ਹੈ। ਤੁਸੀਂ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਪ੍ਰੋਵਾਈਡ ਕਰਾ ਦਿਓ। ਉਸ ਤੋਂ ਬਾਅਦ 'ਚ ਜੇ
ਕੋਈ ਉਸੇ ਕਰਕੇ ਅਸੀਂ ਬੈਠੇ ਹਾਂ ਜੀ। ਕਈ ਵਾਰੀ ਕੋਈ ਫਾਰਮ ਭਰਨਾ ਹੁੰਦਾ, ਕੋਈ ਇਨਫੋਰਮੇਸ਼ਨ ਦੇਣੀ ਹੈ, ਸੋ ਪਲਾਨ ਇੰਸ਼ੋਰੈਂਸ ਤੋਂ ਜੇ ਤੁਸੀਂ ਕਰਾਈ ਹੋਈ ਹੈ ਪ੍ਰੋਪਰ ਇੰਸ਼ੋਰੈਂਸ, ਇਹ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਜੀ ਉਹ ਗਾਈਡ ਵੀ ਕਰ ਸਕਦੇ ਆ। ਉਹਨਾਂ ਦੀ ਕਵਰੇਜ ਦਾ ਏਰੀਆ ਵੀ ਦੱਸਦੇ ਨੇ ਵੀ BC ਜਾਂ ਕੋਸਟ ਟੂ ਕੋਸਟ ਕਿੱਥੇ ਕਵਰੇਜ ਆ ਉਹਨਾਂ ਦੀ। ਮੰਨ ਲਓ ਇੱਥੇ ਮਾਪੇ ਆਏ ਹੋਏ ਨੇ, ਕੈਲਗਰੀ ਚਲੇ ਗਏ ਘੁੰਮਣ ਦੂਜੇ ਪੁੱਤ ਕੋਲ, ਉੱਥੇ ਕਵਰੇਜ ਹੈ? ਬਿਲਕੁਲ ਜੀ, ਵਿਦ ਇਨ ਕੈਨੇਡਾ ਪੂਰੇ ਕਵਰੇਜ ਹੈਗੀ ਹੈ ਗਿੱਲ ਸਾਹਿਬ। ਉਹਦੇ ਨਾਲ ਕਈ ਕੰਪਨੀਆਂ ਤਾਂ ਸਾਈਡ ਟ੍ਰਿਪ ਕਹਿੰਦੀਆਂ ਜੀ। ਜੇ ਕਿਸੇ ਨੇ US ਜਾਣਾ, ਕੋਈ ਕਿਸੇ ਦੇ ਅਮਰੀਕਾ 'ਚ ਗੈਸਟ ਹੈਗੇ ਨੇ, ਕਿਸੇ ਕੋਈ ਕਹਿੰਦਾ ਯਾਰ ਮੈਕਸੀਕੋ ਮੈਂ ਆਉਂਦਾ, ਸੋ ਉੱਥੇ ਵੀ ਕਵਰ ਕਰਦੇ ਆ। ਪਰ ਮੈਂ ਇਹ ਨਾਲ ਦੱਸਦਾ ਸਾਰੀਆਂ ਕੰਪਨੀਆਂ ਨਹੀਂ ਕਰਦੀਆਂ। ਸੋ ਜਦੋਂ ਵੀ ਆਪਣਾ ਪਲਾਨ ਲੈਣਾ ਇਹ ਜ਼ਰੂਰ ਚੈੱਕ ਕਰ ਲਓ ਵੀ ਜੇ ਸਾਈਡ ਟ੍ਰਿਪ ਦਾ ਹੈਗਾ ਕੋਈ ਇਰਾਦਾ, ਵੀ ਉਹ ਤੁਹਾਡੇ ਪਲਾਨ ਦੇ ਵਿੱਚ ਕਵਰਡ ਹੈਗਾ ਕਿ ਨਹੀਂ ਹੈਗਾ। ਇਹ ਨਾ ਹੋਵੇ ਵੀ ਉਹ ਤੁਸੀਂ ਸੋਚ ਲਿਆ ਵੀ ਆਟੋਮੈਟਿਕ ਹੀ ਬਿਲਟ ਇਨ ਹੈਗਾ। ਵਿਦ ਇਨ ਕੈਨੇਡਾ ਤਾਂ ਸਾਰੀਆਂ ਕੰਪਨੀਆਂ ਕਰਦੀਆਂ ਨੇ, ਪਰ ਜਿਹੜਾ ਸਾਈਡ ਟ੍ਰਿਪ ਆ ਜੀ ਆਸੇ-ਪਾਸੇ ਜਾਣ ਵਾਲਾ, ਉਹ ਚੀਜ਼ ਜਿਹੜੀ ਆ ਉਹ ਕਈ ਸਿਰਫ ਲਿਮਟਿਡ ਕੰਪਨੀਆਂ ਦਿੰਦੀਆਂ ਤੁਹਾਨੂੰ। ਤੇ ਟਰੈਵਲ ਇੰਸ਼ੋਰੈਂਸ ਤੇ ਸੁਪਰ ਵੀਜ਼ੇ ਤੇ ਇੰਸ਼ੋਰੈਂਸ, ਇਹਦਾ ਫਰਕ ਕੀ ਹੈ? ਦੇਖੋ ਫਰਕ ਗਿੱਲ ਸਾਹਿਬ ਇਹ ਹੈ, ਜਿਹੜੀ ਸੁਪਰ ਵੀਜ਼ਾ ਤੇ ਰਿਕੁਆਇਰਮੈਂਟ ਹੈ ਜੀ, ਵੀ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈ ਵੀ ਪੂਰੇ ਸਾਲ ਦੀ ਕਰਾਣੀ ਪੈਂਦੀ ਹੈ ਤੇ $1,00,000 ਦੀ ਕਰਾਣੀ ਪੈਂਦੀ ਹੈ। ਜੇ ਕੋਈ ਵਿਜ਼ਟਰ ਆ ਰਿਹਾ ਜੀ, ਉਹਨੂੰ ਇਹ ਰਿਕੁਆਇਰਮੈਂਟ ਨਹੀਂ ਹੈਗੀ, ਉਹਦੀ ਮਰਜ਼ੀ ਹੈ ਵੀ ਉਹਨੇ 50,000 ਦੀ ਕਰਾ ਲੇ, 10,000 ਦੀ ਕਰਾ ਲੇ, 25 ਦੀ ਕਰਾ ਲੇ, ਤੇ ਉਹਨੂੰ ਇਹ ਵੀ ਜ਼ਰੂਰੀ ਨਹੀਂ ਵੀ ਪੂਰੇ ਸਾਲ ਦੀ ਕਰਾਣੀ ਪੈਣੀ ਹੈ। ਜੇ ਹੁਣ ਕੋਈ ਮਹੀਨੇ ਲਈ ਆਇਆ, ਹਫ਼ਤੇ ਲਈ ਆਇਆ, 2 ਮਹੀਨੇ ਲਈ ਆਇਆ, ਤੁਸੀਂ ਉਨੀ ਦੇਰ ਵਾਸਤੇ ਵੀ ਕਰਾ ਸਕਦੇ ਹੋ। ਪਰ ਗਿੱਲ ਸਾਹਿਬ ਮਕਸਦ ਇਹੀ ਹੈ ਵੀ ਹੈ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਇੰਸ਼ੋਰੈਂਸ ਜ਼ਰੂਰੀ ਹੈ ਵੀ ਚਾਹੇ ਤੁਸੀਂ ਸੁਪਰ ਵੀਜ਼ੇ ਤੇ ਹੋ, ਚਾਹੇ ਵਿਜ਼ਟਰ ਤੇ ਹੋ। ਜੇ ਇੱਥੇ ਆ ਕੇ ਕੋਈ ਸੱਟ ਪੇਟ ਲੱਗ ਗਈ, ਜਿਹਦੇ ਕੋਲੇ ਤੁਸੀਂ ਆਏ ਹੋ ਜੀ, ਜਾਂ ਜਿਹਨੇ ਤੁਹਾਨੂੰ ਰਾਹਦਾਰੀ ਭੇਜੀ ਹੈ, ਉਹਦੇ ਤੇ ਲਾਇਬਿਲਿਟੀ ਹੈ ਨਹੀਂ ਹੈ ਸਾਰੀ। ਉਹਨੇ ਕਹਿਣਾ ਵੀ ਜੇ ਇਹਨਾਂ ਨੇ ਦਿੱਤਾ ਵੀ ਤੁਹਾਡੇ ਤੋਂ ਪੈਸੇ ਉਹਨਾਂ ਨੇ ਕਢਾ ਕੇ ਛੱਡਣੇ ਆ ਵਨ ਵੇ ਦੀ ਅਦਰ। ਟਰਮ ਤੇ ਪਰਮਾਨੈਂਟ ਇੰਸ਼ੋਰੈਂਸ ਦਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਆ ਇੱਥੇ, ਉਹ ਕਿੰਨਾ ਕੁ ਟਫ ਹੈ? ਦੇਖੋ ਗਿੱਲ ਸਾਹਿਬ, ਜੇ ਤੁਹਾਡੀ ਹੁੰਦਾ ਇੱਕੋ ਹੀ ਆ ਦੋਨਾਂ ਦਾ? ਹੁੰਦਾ ਇੱਕੋ ਹੀ ਹੈ ਜੀ। ਅੱਛਾ, ਕੋਈ ਬੜਾ ਫਰਕ ਨਹੀਂਗਾ ਜੀ। ਦੇਖੋ ਮੇਨ ਐਕਚੁਅਲੀ ਕੋਈ ਵੀ ਫਰਕ ਨਹੀਂਗਾ ਜੀ। ਜਦੋਂ ਆਪਾਂ ਲਾਈਫ ਇੰਸ਼ੋਰੈਂਸ ਲੈਂਦੇ ਆ ਜੀ, ਚਾਹੇ ਉਹ ਟਰਮ ਇੰਸ਼ੋਰੈਂਸ ਆ, ਚਾਹੇ ਉਹ ਹੋਲ ਲਾਈਫ ਇੰਸ਼ੋਰੈਂਸ ਆ, ਮੇਨ ਤਾਂ ਉਹਨਾਂ ਨੇ ਇਹ ਦੇਖਣਾ ਵੀ ਉਹਨਾਂ ਨੇ ਮਾੜੇ ਘੋੜੇ ਤੇ ਪੈਸੇ ਨਹੀਂ ਲਾਣੇ। ਸੋ ਉਹਨਾਂ ਨੇ ਇਹ ਦੇਖਣਾ ਵੀ ਓਕੇ ਵੀ ਬੰਦਾ ਠੀਕ ਠਾਕ ਹੋਣਾ ਚਾਹੀਦਾ, ਕੋਈ ਬਾਹਲੇ ਮੇਜਰ ਹੈਲਥ ਇਸ਼ੂ ਨਾ ਹੋਣ, ਕੋਈ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੇ ਜਿਹੜੇ ਪ੍ਰੋਸੈਸ ਉਹ ਸੇਮ ਆ ਜੀ, ਤੁਹਾਡਾ ਹਾਈਟ ਵੇਟ ਦੇਖਦੇ ਆ, ਤੁਹਾਡਾ ਬਲੱਡ, ਤੁਹਾਡਾ ਯੂਰਿਨ, ਉਹਨਾਂ ਨੇ ਤੁਹਾਡੀ ਹਿਸਟਰੀ ਦੇਖਣੀ ਹੈ। ਜੇ ਉਹਨਾਂ ਨੂੰ ਲੋੜ ਆ, ਤੁਹਾਡੇ ਡਾਕਟਰ ਤੋਂ ਵੀ ਰਿਪੋਰਟ ਮੰਗਾ ਲੈਂਦੇ ਆ। ਜੇ ਉਹਨਾਂ ਨੂੰ ਕੋਈ ਸ਼ੱਕ ਪੈਂਦਾ, ਕੋਈ ਤੁਹਾਡੀ ਕਾਰ ਦਾ ਐਕਸੀਡੈਂਟ, ਤੁਹਾਡੀਆਂ ਟਿਕਟਾਂ ਬਹੁਤ ਮਿਲੀਆਂ ਜਾਂ DUI ਹੈ, ਸਾਰੀਆਂ ਚੀਜ਼ਾਂ ਉਹ ਦੇਖਦੇ ਆ ਜੀ। ਸੋ ਸਿਰਫ ਇਕੱਲੀ ਹੈਲਥ ਨਹੀਂ ਗਿੱਲ ਸਾਹਿਬ, ਬਾਕੀ ਚੀਜ਼ਾਂ ਵੀ ਬਹੁਤ ਨੇ। ਸੋ ਇਸ ਕਰਕੇ ਮੈਂ ਇਹੀ ਕਹਿੰਦਾ ਹੁੰਦਾ ਵੀ ਜਦੋਂ ਵੀ ਤੁਸੀਂ ਆਪਣਾ ਠੀਕ ਹੋ, ਤੁਹਾਨੂੰ ਪਤਾ ਸਾਰਾ ਕੁਝ ਵਧੀਆ ਆ, ਉਦੋਂ ਇੰਸ਼ੋਰੈਂਸ ਕਰਾਓ। ਇੱਕ ਤਾਂ ਕੰਪਨੀਆਂ ਵੀ ਫਿਰ ਤੁਹਾਨੂੰ ਰੇਟ ਵਧੀਆ ਦਿੰਦੀਆਂ ਨੇ, ਨਾਲੇ ਕੰਪਨੀਆਂ ਫਿਰ ਕੰਪੀਟ ਕਰਦੀਆਂ ਤੁਹਾਡਾ ਬਿਜ਼ਨਸ ਲੈਣ ਲਈ। ਤੇ ਜਿੱਦਾਂ ਹੀ ਕੋਈ ਢਿੱਲ ਮੱਠ ਹੋ ਗਈ ਜਾਂ ਕੋਈ ਇਦਾਂ ਇਸ਼ੂ ਆ ਗਏ ਜੀ, ਫਿਰ ਕੰਪਨੀਆਂ ਹੱਥ ਵੀ ਖਿੱਚਣਾ ਸ਼ੁਰੂ ਕਰ ਦਿੰਦੀਆਂ। ਇੰਸ਼ੋਰੈਂਸ ਹੋਣ ਤੋਂ ਬਾਅਦ ਜੇ ਕੋਈ ਇਸ਼ੂ ਹੋ ਗਿਆ, ਹਾਂਜੀ, ਉਹਦੇ ਲਈ ਫਿਰ ਕੀ? ਮੰਨ ਲਓ ਵੀ ਅੱਜ ਮੇਰਾ ਐਗਜ਼ਾਮੀਨੇਸ਼ਨ ਹੋਇਆ, ਕੋਈ ਇਸ਼ੂ ਨਹੀਂ, 6 ਮਹੀਨੇ ਬਾਅਦ ਕੋਈ ਬਿਮਾਰੀ ਲੱਗ ਗਈ, ਹਾਂਜੀ, ਫਿਰ ਕੋਈ ਚੇਂਜਸ ਕਰਦੇ ਆ ਪਾਲਿਸੀ 'ਚ? ਦੇਖੋ ਜਦੋਂ ਇੱਕ ਵਾਰੀ ਤੁਹਾਡੀ ਅਪਰੂਵ ਹੋ ਗਈ ਗਿੱਲ ਸਾਹਿਬ, ਅੱਛਾ, ਉਦੋਂ ਤੁਹਾਡੀ ਕਹਾਣੀ ਡਨ ਆ। ਉਸ ਤੋਂ ਬਾਅਦ ਹੁਣ ਹੋ ਜਾਂਦਾ ਜੀ। ਦੇਖੋ ਇੰਸ਼ੋਰੈਂਸ ਆਪਾਂ ਲਈ ਇਸ ਵਾਸਤੇ ਹੈ ਜੀ ਗਿੱਲ ਸਾਹਿਬ, ਵੀ ਹੁਣ ਜਦੋਂ ਆਪਾਂ ਇੰਸ਼ੋਰੈਂਸ ਕਰਾ ਲਈ ਉਦੋਂ ਬਿਲਕੁਲ ਠੀਕ ਸੀ, ਸਾਰਾ ਕੁਝ ਵਧੀਆ ਸੀ। ਕੱਲ ਨੂੰ ਜੇ ਕੋਈ ਹੁਣ ਢਿੱਲ ਮੱਠ ਹੋ ਗਈ ਹੈ, ਕੋਈ ਵੀ ਡਿਟੈਕਸ਼ਨ ਹੋ ਗਈ, ਬਿਮਾਰੀ ਹੋ ਗਈ, ਕੁਛ ਵੀ ਹੈ, ਤੁਹਾਡੀ ਇੰਸ਼ੋਰੈਂਸ ਤੇ ਕੋਈ ਇਫੈਕਟ ਨਹੀਂ, ਤੁਹਾਡੀ ਇੰਸ਼ੋਰੈਂਸ ਚੱਲਦੀ ਰਹਿੰਦੀ ਹੈ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਵੀ ਕੋਸ਼ਿਸ਼ ਵੀ ਕਰਿਆ ਕਰੋ, ਮੈਡੀਕਲ ਵੀ ਆਪਣਾ ਜ਼ਰੂਰ ਕਰਾਓ। ਲਾਈਕ ਸਿਰਫ ਇੰਸ਼ੋਰੈਂਸ ਵਾਸਤੇ ਨਹੀਂ, ਹਰੇਕ ਸਾਲ ਆਪਣਾ ਉੱਦਾਂ ਹੀ ਚੈੱਕਅਪ ਕਰਾ ਕੇ ਰੱਖੋ, ਤਾਂ ਹੀ ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਕਈ ਵਾਰੀ ਜਿੱਦਾਂ ਮੈਂ ਆਪਦੀ ਗੱਲ ਹੀ ਕਰਦਾ ਜੀ, ਕਈ ਵਾਰੀ ਬੰਦਾ ਚੈੱਕ ਕਰਦਾ, ਕੋਈ ਮਾੜੀ ਮੋਟੀ ਸ਼ੂਗਰ ਉੱਪਰ ਚਲੀ ਗਈ ਜਾਂ ਕੋਈ ਕੋਲੈਸਟਰੋਲ ਉੱਪਰ ਚਲਾ ਗਿਆ, ਸੋ ਤੁਸੀਂ ਆਪਦਾ ਕੰਟਰੋਲ ਕਰ ਸਕਦੇ ਹੋ। ਸੋ ਇਸ ਕਰਕੇ ਹਰੇਕ ਸਾਲ ਇੱਥੇ ਤਾਂ ਕੈਨੇਡਾ 'ਚ ਆਪਣੇ ਕੋਲ ਫੈਸਿਲਿਟੀ ਹੈ ਜੀ, ਚਲੋ ਮੰਨਿਆ ਵੀ ਡਿਲੇ ਤਾਂ ਬਹੁਤ ਆ, ਪਰ ਫਿਰ ਵੀ ਇਹ ਆ ਵੀ ਤੁਸੀਂ ਆਪਣਾ ਜਿਹੜਾ ਇੱਕ ਵਾਰੀ ਚੈੱਕਅਪ ਜਿਹੜਾ ਟੋਟਲ ਜ਼ਰੂਰ ਕਰਾਓ, ਸਿਰਫ ਇੰਸ਼ੋਰੈਂਸ ਕਰਕੇ ਨਹੀਂ, ਪਰ ਜਦੋਂ ਇੰਸ਼ੋਰੈਂਸ ਕਰਾਉਣੀ ਹੈ ਜੀ, ਇਹ ਚੀਜ਼ਾਂ ਸਾਰੀਆਂ ਉਦੋਂ ਮਾਇਨੇ ਰੱਖਦੀਆਂ ਜੀ। ਅੱਛਾ ਜੀ, ਇੱਕ ਇਹ ਦੱਸ ਦਿਓ ਵੀ ਇਹਦਾ ਮਤਲਬ ਛੋਟੀ ਉਮਰ ਦੇ ਵਿੱਚ ਬੱਚਿਆਂ ਬਾਰੇ ਆਪਾਂ ਗੱਲ ਕਰਨੀ ਔਖੀ ਸਮਝਦੇ ਆ, ਪਰ ਛੋਟੀ ਉਮਰ 'ਚ ਇੰਸ਼ੋਰੈਂਸ ਕਰਾਇਆ ਫਿਰ ਫਾਇਦਾ ਇਹਦਾ ਮਤਲਬ? ਬਿਲਕੁਲ ਗਿੱਲ ਸਾਹਿਬ, ਜਿੰਨੀ ਅਰਲੀ ਏਜ 'ਚ ਕਰਾਉਂਦੇ ਆ ਜੀ, ਹੁਣ ਤਾਂ ਪਲਾਨ ਵੀ ਇਦਾਂ ਦੇ ਨੇ ਬੱਚਿਆਂ ਵਾਸਤੇ ਵੀ ਇੱਕ ਤਾਂ ਸਾਰੀ ਉਮਰ ਦੀ ਇੰਸ਼ੋਰੈਂਸ ਹੋ ਜਾਂਦੀ ਹੈ ਜੀ, ਇੱਕ ਤੁਸੀਂ ਜਿਹੜੇ ਪੈਸੇ ਵੀ ਦੇਣੇ ਆ ਉਹ 5 ਸਾਲ 10 ਸਾਲ ਜਾਂ 20 ਸਾਲ ਡਿਪੈਂਡਿੰਗ ਅਪਨ ਕਿਹੜਾ ਪਲਾਨ ਤੁਸੀਂ ਸਿਲੈਕਟ ਕਰਦੇ ਹੋ, ਤੁਸੀਂ ਉਨੀ ਦੇਰ ਹੀ ਮਨੀ ਦੇਣੀ ਹੈ। ਇੰਸ਼ੋਰੈਂਸ ਸਾਰੀ ਉਮਰ ਦੀ ਹੋਗੀ, ਨਾਲੇ ਉਹਦੇ ਵਿੱਚ ਪੈਸੇ ਵੀ ਹੈਗੇ ਆ, ਜੇ ਕੱਲ ਤੁਹਾਨੂੰ ਲੋੜ ਆ ਪੈਂਦੀ ਹੈ ਤੇ ਉਹ ਪੈਸੇ ਬੱਚਾ ਯੂਜ਼ ਵੀ ਕਰ ਸਕਦਾ। ਪਰ ਹਮੇਸ਼ਾ ਧਿਆਨ ਰੱਖਿਓ ਜੀ, ਜਦੋਂ ਵੀ ਆਪਾਂ ਕੈਸ਼ ਵੈਲਿਊ ਦੀ ਗੱਲ ਕਰਦੇ ਆ, ਇਹਦੇ 'ਚ ਹੋਰ ਵੀ ਬਹੁਤ ਸਾਰੀਆਂ ਕੁੰਡੀਆਂ ਬਹੁਤ ਹੁੰਦੀਆਂ, ਸੋ ਇਹ ਚੰਗੀ ਤਰ੍ਹਾਂ ਇੰਨਾ ਸਿੱਧਾ ਨਹੀਂ ਹੈ ਬਿਲਕੁਲ। ਇਹ ਚੰਗੀ ਤਰ੍ਹਾਂ ਜੇ ਸਮਝ ਕੇ ਡਿਜ਼ਾਈਨ ਕਰਾਉਂਗੇ ਜੀ, ਫਿਰ ਤਾਂ ਫਾਇਦੇ ਵਾਲਾ ਸੌਦਾ। ਪਰ ਜੇ ਜਲਦਬਾਜ਼ੀ ਤੇ ਜਾਂ ਆਪਾਂ ਕਾਹਲੀ ਕੁਝ ਦੇਖੇ ਬਗੈਰ ਕਰਤਾ ਸਾਈਨ, ਉਹ ਮੁੜ ਕੇ ਫਿਰ ਦੇਖੋ ਜੀ ਵੀ ਤੰਗ ਕਰਦਾ ਹੀ ਕਰਦਾ ਹੈ। ਡਿਸੇਬਿਲਿਟੀ ਇੰਸ਼ੋਰੈਂਸ ਬਾਰੇ ਵੀ ਜਾਂਦੇ ਦੱਸ ਕੇ ਜਾਓ ਜੀ। ਹਾਂਜੀ, ਡਿਸੇਬਿਲਿਟੀ ਇਹ ਹੈ ਗਿੱਲ ਸਾਹਿਬ, ਹੁਣ ਜੇ ਕਿਸੇ ਨੇ ਆਪਣਾ ਪੇ ਚੈੱਕ ਪ੍ਰੋਟੈਕਟ ਕਰਨਾ ਜੀ, ਕੋਈ ਸੱਟ ਲੱਗ ਜਾਂਦੀ ਕਿਸੇ ਰੀਜ਼ਨ ਕਰਕੇ, ਕੋਈ ਬਿਮਾਰੀ ਹੋ ਗਈ ਜਿਹਦੇ ਕਰਕੇ ਆਪਣਾ ਪੇ ਚੈੱਕ ਰੁਕ
ਜਾਂਦਾ ਜੀ। ਉਸ ਚੀਜ਼ ਨੂੰ ਬਚਣ ਵਾਸਤੇ ਜਿਹੜਾ ਡਿਸੇਬਿਲਟੀ ਇੰਸ਼ੋਰੈਂਸ ਇੱਕ ਬਹੁਤ ਵਧੀਆ ਟੂਲ ਆ। ਜਿਹੜਾ ਵੀ ਘਰੇ ਚੈੱਕ ਲੈ ਕੇ ਆਉਂਦਾ ਜੀ, ਉਹਦੇ ਵਾਸਤੇ ਡਿਸੇਬਿਲਟੀ ਇੰਸ਼ੋਰੈਂਸ ਕਰਾਉਣੀ ਬਹੁਤ ਜ਼ਰੂਰੀ ਹੈ ਵੀ ਕੱਲ੍ਹ ਨੂੰ ਸੱਟ ਪੇਟ ਭਾਵੇਂ ਮਹੀਨੇ ਲਈ ਆਫ ਹੋ, ਭਾਵੇਂ 3 ਮਹੀਨੇ, ਭਾਵੇਂ 6 ਮਹੀਨੇ, ਤਾਂ ਕਿ ਤੁਹਾਡਾ ਪੇ ਚੈੱਕ ਨਾ ਰੁਕੇ। ਸੋ ਇਹਦੇ 'ਚ ਇੱਕ ਚੀਜ਼ ਹਮੇਸ਼ਾ ਧਿਆਨ ਰੱਖਣ ਵਾਲੀ ਜ਼ਰੂਰੀ ਹੈ ਜੀ, ਸਾਰੀਆਂ ਜਿਹੜੀਆਂ ਡਿਸੇਬਿਲਟੀਆਂ ਉਹ ਸੱਟ ਵਾਸਤੇ ਡਿਜ਼ਾਈਨ ਹੁੰਦੀਆਂ ਨੇ, ਪਰ ਉਹਦੇ 'ਚ ਬਿਮਾਰੀ ਆਟੋਮੈਟਿਕਲੀ ਨਹੀਂ ਹੁੰਦੀ। ਸੋ ਜੇ ਤੁਸੀਂ ਬਿਮਾਰੀ ਵੀ ਵਿੱਚ ਕਵਰ ਕਰਾਉਣੀ ਹੈ, ਤੁਹਾਨੂੰ ਆਪਣੇ ਐਡਵਾਈਜ਼ਰ ਨੂੰ ਦੱਸਣਾ ਪੈਂਦਾ, ਕਿਉਂਕਿ ਮੇਰੇ ਕੋਲ ਬਹੁਤ ਸਾਰੀਆਂ ਕਾਲਾਂ ਦੀਆਂ, ਇਹ ਪੁਰਾਣੇ ਐਡਵਾਈਜ਼ਰ ਤੋਂ ਕਰਾਈ ਸੀ ਜੀ, ਉਹ ਸਾਨੂੰ ਦੱਸਿਆ ਬਿਮਾਰੀ ਵੀ ਕਵਰ ਹੋਊਗੀ, ਪਰ ਇਹਦੇ 'ਚ ਸਾਨੂੰ ਬਿਮਾਰੀ ਵਾਲੀ ਹੈ ਹੀ ਨਹੀਂ। ਸੋ ਜੇ ਉਹਦੇ 'ਤੇ ਨਹੀਂ ਲਿਖਿਆ ਤੁਹਾਡੇ ਪੇਪਰ 'ਤੇ ਉਹ ਤੁਹਾਡੀ ਕਵਰੇਜ ਉਹਦੇ 'ਚ ਨਹੀਂ ਹੋਣੀ। ਤੁਸੀਂ ਡਿਸਕਲੋਜ਼ ਕਰਕੇ ਆਪਣੀ ਪ੍ਰੋਪਰ ਸੱਟਾਂ ਵਾਲੀ ਵੀ ਤੇ ਨਾਲ ਬਿਮਾਰੀਆਂ ਵਾਲੀ ਵੀ ਪ੍ਰੋਪਰ ਡਿਸੇਬਿਲਟੀ ਇੰਸ਼ੋਰੈਂਸ ਜਿਹੜੀ ਉਹ ਕਰਵਾ ਸਕਦੇ ਹੋ ਜੀ। ਫੋਨ ਨੰਬਰ ਦੇ ਦਿਓ ਜੀ ਅਖੀਰ 'ਚ, ਤੇ ਦਫ਼ਤਰ ਦੱਸ ਦਿਓ ਕਿੱਥੇ ਆ। ਹਾਂਜੀ ਜ਼ਰੂਰ ਜੀ, ਫੋਨ ਨੰਬਰ ਹੈਗਾ ਜੀ 604 363 2200, 6043632200, ਤੇ ਦਫ਼ਤਰ ਆਪਣਾ ਜੀ 128 ਸਟਰੀਟ ਤੇ ਮੇਨ ਤੇ 7711 7711 128 ਸਟਰੀਟ ਤੇ ਆਪਣਾ ਮੇਨ ਤੇ ਆਫਿਸ ਆ ਜੀ। ਤੇ ਜੇ ਕੋਈ ਵੀ ਸੁਪਰ ਵੀਜ਼ਾ ਦੀ ਹੁਣ ਇਸ ਵੇਲੇ ਫਾਇਦਾ ਲੈਣਾ ਚਾਹੁੰਦਾ ਜੀ, ਸਪੈਸ਼ਲ ਪ੍ਰਮੋਸ਼ਨ 15 ਮਾਰਚ ਯਾਨੀ ਅੱਜ ਤੋਂ ਲੈ ਕੇ 15 ਅਪ੍ਰੈਲ ਤੱਕ ਹੈਗੀ ਹੈ ਜੀ। ਸੋ $943 ਪਰ ਪਰਸਨ ਪੂਰੇ ਸਾਲ ਦੀ ਇੰਸ਼ੋਰੈਂਸ $1 ਲੱਖ ਦੀ ਜ਼ੀਰੋ ਡਿਡਕਟੇਬਲ ਨਾਲ ਹੋ ਰਹੀ ਹੈ। ਤੇ ਕੋਈ ਵੀ ਕੁਐਸਚਨ ਹੈਗਾ ਜੀ 604 363 2200 ਤੇ ਕਾਲ ਕੀਤੀ ਜਾ ਸਕਦੀ ਹੈ। ਲਾਈਨ ਇੰਸ਼ੋਰੈਂਸ ਤੋਂ ਅਮਰਿੰਦਰ ਸਿੰਘ ਨੱਡਾ ਕ੍ਰਿਸਟਲ ਕਲੀਅਰ ਗੱਲ ਹੈ ਸਾਰੀ, ਉਹਨਾਂ ਨੇ ਕਲੀਅਰ ਤੁਹਾਨੂੰ ਸਮਝਾਤਾ ਵੀ ਇੰਨੀ ਕਵਰੇਜ ਆ, ਇੰਨਾ ਹੈ, 60 ਸਾਲ ਤੋਂ ਛੋਟੀ ਉਮਰ, ਕੋਈ ਬਿਮਾਰੀ ਨਾ ਲੱਗੀ ਹੋਵੇ ਉਹਦੇ 'ਚ ਕਵਰੇਜ ਆ, ਉਦੋਂ ਵੱਡੀ ਕੋਈ ਬਿਮਾਰੀ ਲੱਗੀ ਆ ਉਹਦੀ ਕਵਰੇਜ ਡਿਫਰੈਂਟ ਆ। 604 363 2200 ਅਮਰਿੰਦਰ ਸਿੰਘ ਨੱਡਾ ਦਾ ਨੰਬਰ ਆ। ਸ਼ੁਭ ਸ਼ਾਮਾਂ ਜੀ, ਥੈਂਕ ਯੂ, ਮਿਹਰਬਾਨੀ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਖਬਰਾਂ ਤੋਂ ਬਾਅਦ ਵਾਪਸ। ਸ਼ੇਰੇ ਪੰਜਾਬ AM 600 ਦੇ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਪੇਸ਼ ਹਨ ਇਸ ਸਮੇਂ ਦੀਆਂ ਕੁਝ ਖਾਸ ਖਬਰਾਂ। BC ਦੇ ਐਜੂਕੇਸ਼ਨ ਮਿਨਿਸਟਰ ਰਚਨਾ ਸਿੰਘ ਦੇ ਵੱਲੋਂ ਅੱਜ ਲੈਂਗਲੀ ਦੇ ਵਿੱਚ 2 ਨਵੇਂ ਸਕੂਲੀ ਪ੍ਰੋਜੈਕਟਸ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਇੱਕ ਨਵਾਂ ਮਿਡਲ ਸਕੂਲ ਬਣਾਇਆ ਜਾਵੇਗਾ ਤੇ ਇੱਕ ਹਾਈ ਸਕੂਲ ਦੇ ਵਿੱਚ ਹੋਰ ਐਡੀਸ਼ਨ ਕੀਤਾ ਜਾਵੇਗਾ। ਮਿਨਿਸਟਰ ਆਫ ਐਜੂਕੇਸ਼ਨ ਰਚਨਾ ਸਿੰਘ ਦੇ ਵੱਲੋਂ ਇਸ ਸੰਬੰਧੀ ਦੱਸਿਆ ਗਿਆ ਕਿ ਸੂਬੇ ਦੀਆਂ ਤੇਜ਼ੀ ਦੇ ਨਾਲ ਗਰੋ ਹੋ ਰਹੀਆਂ ਕਮਿਊਨਿਟੀਜ਼ ਦੇ ਵਿੱਚੋਂ ਲੈਂਗਲੀ ਇੱਕ ਹੈ, ਜਿਸ ਦੇ ਵਿੱਚ ਹੁਣ ਸਰਕਾਰ ਯਕੀਨੀ ਬਣਾਉਣ ਜਾ ਰਹੀ ਹੈ ਕਿ ਲੈਂਗਲੀ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਕੋਲੇ ਘਰਾਂ ਦੇ ਨੇੜੇ ਹੀ ਸੇਫ ਅਤੇ ਕੁਆਲਿਟੀ ਸਕੂਲਸ ਦਾ ਐਕਸੈਸ ਹੋਵੇ। ਲੈਂਗਲੀ ਦੇ ਵਿੱਚ ਵਿਲੋਬੀ ਦੇ ਵਿੱਚ ਪੈਂਦੇ ਸਮਿਥ ਨੇਬਰਹੁੱਡ ਦੇ ਵਿੱਚ ਨਵਾਂ ਮਿਡਲ ਸਕੂਲ ਬਣਾਇਆ ਜਾਵੇਗਾ ਤੇ RE ਮਾਊਂਟੇਨ ਸੈਕੰਡਰੀ ਸਕੂਲ ਦੇ ਵਿੱਚ ਨਵਾਂ ਐਡੀਸ਼ਨ ਕੀਤਾ ਜਾਵੇਗਾ। ਲੈਂਗਲੀ ਇਸ ਤੋਂ MLA ਮੇਗਨ ਡਾਈਕਮੈਨ ਦਾ ਕਹਿਣਾ ਹੈ ਕਿ ਕਮਿਊਨਿਟੀ ਦੇ ਵਿੱਚ ਨਵੇਂ ਮਿਡਲ ਸਕੂਲ ਦੇ ਖੁੱਲ੍ਹਣ ਦਾ ਤੇ ਹਾਈ ਸਕੂਲ ਦੇ ਵਿੱਚ ਨਵੇਂ ਐਡੀਸ਼ਨ ਦਾ ਮਤਲਬ ਰਹੇਗਾ ਕਿ ਲੈਂਗਲੀ ਸਕੂਲ ਡਿਸਟ੍ਰਿਕਟ ਦੀਆਂ ਕੁਝ ਹੱਦ ਤੱਕ ਚੁਣੌਤੀਆਂ ਦਾ ਹੱਲ ਹੋ ਸਕੇਗਾ। ਦੱਸ ਦਈਏ ਕਿ ਪਿਛਲੇ 6 ਸਾਲਾਂ ਦੇ ਵਿੱਚ NDP ਸਰਕਾਰ ਦੇ ਵੱਲੋਂ ਲੈਂਗਲੀ ਦੇ ਸਕੂਲਾਂ ਦੇ ਉੱਤੇ $239 ਮਿਲੀਅਨ ਖਰਚ ਕੇ 1835 ਨਵੀਆਂ ਸਟੂਡੈਂਟ ਸਪੇਸਿਸ ਐਡ ਕੀਤੀਆਂ ਜਾ ਚੁੱਕੀਆਂ। ਆਉਣ ਵਾਲੀਆਂ ਸਪ੍ਰਿੰਗ ਹੌਲੀਡੇਜ਼ ਦੇ ਕਰਕੇ BC ਫੈਰੀਜ਼ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ। BC ਫੈਰੀਜ਼ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਟਰੈਵਲ ਸੀਜ਼ਨ ਦੇ ਲਈ ਫੈਰੀ ਕਾਰਪੋਰੇਸ਼ਨ ਤਿਆਰ ਹੈ। BC ਫੈਰੀਜ਼ ਦਾ ਕਹਿਣਾ ਹੈ ਕਿ ਇਸ ਵਾਰ ਪਿਛਲੇ ਸਪ੍ਰਿੰਗ ਸੀਜ਼ਨ ਦੇ ਨਾਲੋਂ ਉਹ ਬਿਹਤਰ ਹਾਲ ਦੇ ਵਿੱਚ ਹਨ, ਕਿਉਂਕਿ ਇਸ ਸਮੇਂ ਰਸ਼ ਨੂੰ ਹੈਂਡਲ ਕਰਨ ਦੇ ਲਈ ਉਹਨਾਂ ਦੇ ਕੋਲੇ ਵਧੇਰੇ ਸਟਾਫ ਹੈ। ਪਿਛਲੇ ਸਾਲ BC ਫੈਰੀਜ਼ ਦੇ ਵੱਲੋਂ 1200 ਨਵੀਆਂ ਭਰਤੀਆਂ ਕੀਤੀਆਂ ਗਈਆਂ। ਅਨੁਮਾਨ ਹਨ ਕਿ ਇਸ ਮਾਰਚ ਬ੍ਰੇਕ ਦੇ ਵਿੱਚ 4,30,000 ਯਾਤਰੀ BC ਫੈਰੀਜ਼ ਦੇ ਵਿੱਚ ਆਉਣ ਜਾਣ ਕਰਨ ਵਾਲੇ ਹਨ। ਵਿਕਟੋਰੀਆ ਕਾਉਂਸਲ ਦੇ ਵੱਲੋਂ 25% ਪੇ ਵਧਾਉਣ ਵਾਲਾ ਮੋਸ਼ਨ ਅਪਰੂਵ ਕਰ ਦਿੱਤਾ ਗਿਆ, ਜਿਸ ਹਾਈਕ ਦੇ ਨਾਲ ਹੁਣ ਵਿਕਟੋਰੀਆ ਸਿਟੀ ਕਾਉਂਸਲਰਸ ਦੀ ਤਨਖਾਹ 1 ਸਾਲ ਦੇ ਵਿੱਚ $13,000 ਹੋਰ ਵੱਧ ਜਾਵੇਗੀ। ਇਸ ਰੇਜ਼ ਨੂੰ ਮਈ ਤੋਂ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਨਾਲ ਇੱਕ ਸਿਟੀ ਕਾਉਂਸਲਰ ਦੀ ਤਨਖਾਹ ਜੋ ਪਹਿਲਾਂ $52,420 ਸੀ, ਇਹ ਵੱਧ ਕੇ $65,525 ਸਾਲਾਨਾ ਹੋ ਜਾਵੇਗੀ। ਦੱਸ ਦਈਏ ਕਿ ਵਿਕਟੋਰੀਆ ਦੇ ਮੇਅਰ ਦੀ ਤਨਖਾਹ $1,31,050 ਰਹੇਗੀ। ਵਿਸਲਰ ਬਲੈਕ ਕੌਮ ਦੇ ਵਿੱਚ ਲੰਘੇ ਕੱਲ ਕਿਸੇ ਇਲੈਕਟ੍ਰੀਕਲ ਇਸ਼ੂ ਦੇ ਕਰਕੇ ਕਈ ਘੰਟਿਆਂ ਤੱਕ ਲੋਕੀ ਵਿਸਲਰ ਬਲੈਕ ਕੌਮ ਵਾਲੇ ਗੰਡੋਲਾ ਵਿੱਚ ਫਸੇ ਰਹੇ। ਵਿਸਲਰ ਬਲੈਕ ਕੌਮ ਦੇ ਉੱਤੇ ਕੱਲ ਸ਼ਾਮ 4 ਵਜੇ ਗੰਡੋਲਾ ਦੇ ਵਿੱਚ ਕੋਈ ਇਲੈਕਟ੍ਰੀਕਲ ਇਸ਼ੂ ਆਣ ਪਿਆ ਸੀ, ਜਿਸ ਦੇ ਕਰਕੇ ਕੁਝ ਗੈਸਟ ਕਰੀਬ 3 ਘੰਟੇ ਤੱਕ ਗੰਡੋਲਾ ਵਿੱਚ ਫਸੇ ਰਹੇ, ਜਿਸ ਉਪਰੰਤ ਗੰਡੋਲਾ ਨੂੰ ਘੱਟ ਸਪੀਡ ਦੇ ਉੱਤੇ ਹੇਠਾਂ ਲਾ ਕੇ ਗੈਸਟ ਨੂੰ ਇਸ ਗੰਡੋਲਾ ਦੇ ਵਿੱਚੋਂ ਬਾਹਰ ਕੱਢਿਆ ਗਿਆ। 1 ਅਪ੍ਰੈਲ ਤੋਂ ਜਿੱਥੇ ਕਾਰਬਨ ਪ੍ਰਾਈਸਿੰਗ ਵਧਣ ਜਾ ਰਹੀ ਹੈ, ਨਿਊ ਫਾਊਂਡਲੈਂਡ ਲੈਬਰਾਡੋਰ ਦੇ ਵੱਲੋਂ ਵੀ ਹੁਣ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਹਾਈਕ ਨੂੰ ਰੋਕ ਦਿੱਤਾ ਜਾਵੇ। ਨਿਊ ਫਾਊਂਡਲੈਂਡ ਲੈਬਰਾਡੋਰ ਦੇ ਪ੍ਰੀਮੀਅਰ ਐਂਡਰਿਊ ਫਿਓਰੇ ਦੇ ਵੱਲੋਂ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਫਿਓਰੇ ਨੇ ਕਿਹਾ ਕਿ ਸੂਬੇ ਦੇ ਰੈਜ਼ੀਡੈਂਟ ਪਹਿਲਾਂ ਹੀ ਕਾਸਟ ਆਫ ਲਿਵਿੰਗ ਦੇ ਨਾਲ ਸਟਰਗਲ ਕਰ ਰਹੇ ਹਨ, ਜਦਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਇਸ ਸਰਕਾਰੀ ਪਾਲਿਸੀ ਦਾ ਬਚਾਅ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਮੈਜੋਰਿਟੀ ਕੈਨੇਡੀਅਨਸ ਨੂੰ ਰੀਬੇਟ ਦਿੱਤੀਆਂ ਜਾ ਰਹੀਆਂ ਹਨ, ਜੋ ਕਿ ਕਾਰਬਨ ਟੈਕਸਸ ਦੀ ਕਾਸਟ ਜੋ ਉਹ ਪੇ ਕਰ ਰਹੇ ਹਨ ਉਸ ਦੇ ਨਾਲੋਂ ਕਿਤੇ ਵੱਧ ਹਨ। One of the challenges that is out there is that everyone seems to be talking about the price we've brought in on pollution. Nobody is talking about the Canada carbon rebate.
ਕੈਨੇਡਾ ਦੇ ਸਾਬਕਾ ਪ੍ਰਾਈਮ ਮਿਨਿਸਟਰ ਬ੍ਰਾਇਨ ਮਲਰੂਨੀ ਦਾ ਸਟੇਟ ਫਿਊਨਰਲ 23 ਮਾਰਚ ਨੂੰ ਹੋਣ ਜਾ ਰਿਹਾ ਹੈ। ਇਸ ਫਿਊਨਰਲ ਦੇ ਮੌਕੇ ਜਿੱਥੇ ਕਈ ਕੈਨੇਡੀਅਨ ਪੋਲੀਟੀਸ਼ੀਅਨਸ ਦੇ ਵੱਲੋਂ ਸਪੀਚ ਦਿੱਤੀ ਜਾਵੇਗੀ, ਉੱਥੇ ਹੀ ਸਾਬਕਾ US ਸੈਕਟਰੀ ਆਫ ਸਟੇਟ ਜੇਮਸ ਬੇਕਰ ਦੇ ਵੱਲੋਂ ਵੀ ਵੀਡੀਓ ਲਿੰਕ ਰਾਹੀਂ ਇਸ ਫਿਊਨਰਲ ਦੇ ਮੌਕੇ ਸਪੀਚ ਦਿੱਤੀ ਜਾਵੇਗੀ। ਮੌਂਟਰੀਅਲ ਦੇ ਵਿੱਚ ਸਵੇਰੇ 11 ਵਜੇ 23 ਮਾਰਚ ਨੂੰ ਸਟੇਟ ਫਿਊਨਰਲ ਹੋਵੇਗਾ, ਜਿਸ ਦੇ ਵਿੱਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਵੱਲੋਂ ਐਡਰੈਸ ਕੀਤਾ ਜਾਵੇਗਾ। ਕੁਬੈਕ ਦੇ ਸਾਬਕਾ ਪ੍ਰੀਮੀਅਰ ਯੈਨ ਸ਼ਰੇ ਦੇ ਵੱਲੋਂ ਵੀ ਸਪੀਚ ਦਿੱਤੀ ਜਾਵੇਗੀ। ਅੱਜ ਕਿਸੇ ਗਲੋਬਲ ਸਿਸਟਮ ਆਊਟੇਜ ਦੇ ਕਰਕੇ ਮੈਕਡੋਨਲਡਸ ਦੇ ਕਈ ਸਟੋਰਸ ਘੰਟਿਆਂ ਬੱਧੀ ਬੰਦ ਰਹੇ। ਮੈਕਡੋਨਲਡਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਸਾਈਬਰ ਸਿਕਿਉਰਿਟੀ ਦਾ ਕੋਈ ਥ੍ਰੈਟ ਨਹੀਂ ਹੈ, ਬਲਕਿ ਥਰਡ ਪਾਰਟੀ ਪ੍ਰੋਵਾਈਡਰ ਨੂੰ ਇਸ ਆਊਟੇਜ ਦੇ ਲਈ ਜ਼ਿੰਮੇਵਾਰ ਦੱਸਿਆ ਗਿਆ। ਅੱਧੀ ਰਾਤ ਦੇ ਸਮੇਂ ਤੋਂ ਕਈ ਇਹ ਮੈਕਡੋਨਲਡਸ ਦੇ ਰੈਸਟੋਰੈਂਟ ਸਨ ਜੋ ਕਰੀਬ 12 ਘੰਟਿਆਂ ਤੱਕ ਬੰਦ ਰਹੇ ਅਤੇ ਬਾਅਦ ਦੇ ਵਿੱਚ ਇਹਨਾਂ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਜਾਪਾਨ, ਹਾਂਗਕਾਂਗ ਅਤੇ US ਦੇ ਵਿੱਚ ਕਈ ਮੈਕਡੋਨਲਡਸ ਦੇ ਸਟੋਰਸ ਦੇ ਵੱਲੋਂ ਅੱਜ ਐਕਸ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਆਊਟਰੀਚ ਦੇ ਬਾਰੇ ਦੱਸਿਆ ਗਿਆ। ਅੱਜ ਤੋਂ ਰਸ਼ੀਆ ਦੇ ਵਿੱਚ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ। 3 ਦਿਨਾਂ ਦੀ ਵੋਟਿੰਗ ਤੋਂ ਬਾਅਦ ਪ੍ਰੈਜ਼ੀਡੈਂਸ਼ੀਅਲ ਚੋਣਾਂ ਬਾਰੇ ਨਤੀਜੇ ਤੈਅ ਕਰ ਸਕਣਗੇ ਕਿ ਜੇਕਰ ਵਲਾਦੀਮਿਰ ਪੁਤਿਨ ਨੂੰ ਅਗਲੇ 6 ਹੋਰ ਸਾਲਾਂ ਦੇ ਲਈ ਦੇਸ਼ ਸੰਭਾਲ ਦਿੱਤਾ ਜਾਂਦਾ ਹੈ। ਯੂਕਰੇਨ ਅਤੇ ਰਸ਼ੀਆ ਦੇ ਯੁੱਧ ਨੂੰ 2 ਸਾਲ ਤੋਂ ਵੱਧ ਦਾ ਸਮਾਂ ਹੋ ਰਿਹਾ ਤੇ ਪੁਤਿਨ ਅੱਜ ਵੀ ਰਸ਼ੀਆ ਦੀ ਸਿਆਸੀ ਰੰਗਤ ਨੂੰ ਰੁਸ਼ਨਾ ਰਿਹਾ ਹੈ। ਬੈਲਟ ਪੇਪਰ ਦੇ ਉੱਤੇ ਮੌਜੂਦ 3 ਹੋਰ ਕੈਂਡੀਡੇਟਸ ਦੇ ਨਾਮ ਪ੍ਰਤੀਤ ਹੁੰਦਾ ਹੈ ਕਿ ਇਹ ਵਲਾਦੀਮਿਰ ਪੁਤਿਨ ਨੂੰ ਕੋਈ ਵੀ ਚੁਣੌਤੀ ਨਹੀਂ ਦੇ ਸਕਣਗੇ। ਕ੍ਰੈਮਲਿਨ ਦਾ ਕਹਿਣਾ ਹੈ ਕਿ ਜਿੱਥੇ 1999 ਤੋਂ ਸੱਤਾ ਦੇ ਵਿੱਚ ਵਲਾਦੀਮਿਰ ਪੁਤਿਨ ਹੈ, ਉਸ ਨੂੰ ਜੇਕਰ ਕੋਈ ਚੁਣੌਤੀ ਦੇ ਸਕਦਾ ਸੀ ਤਾਂ ਉਹ ਆਪੋਜੀਸ਼ਨ ਪੋਲੀਟੀਸ਼ੀਅਨ ਅਲੈਕਸਾਈ ਨੇਵਲਾਨੀ ਸੀ, ਜਿਸ ਦੀ ਪਿਛਲੇ ਮਹੀਨੇ ਆਰਕਟਿਕ ਪੈਨਲ ਦੀ ਜੇਲ੍ਹ ਵਿੱਚ ਮੌਤ ਹੋ ਚੁੱਕੀ ਹੈ। ਇਸ ਦੇ ਨਾਲ ਹੀ ਸ਼ੇਰੇ ਪੰਜਾਬ 600 AM ਤੋਂ ਖਬਰਾਂ ਦਾ ਬੁਲੇਟਿਨ ਇੱਥੇ ਹੀ ਸਮਾਪਤ ਹੁੰਦਾ ਹੈ। ਜੇ ਤੁਸੀਂ ਸਾਡੇ ਤੱਕ ਕੋਈ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਹੋ ਜਾਂ ਕੋਈ ਖਬਰ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ 604-204-0600 ਦੇ ਉੱਤੇ ਕਾਲ ਕਰ ਸਕਦੇ ਹੋ ਜਾਂ news@sherepunjabradio.ca ਦੇ ਉੱਤੇ ਈਮੇਲ ਵੀ ਕਰ ਸਕਦੇ ਹੋ। ਇਜਾਜ਼ਤ ਦਿਓ, ਮੈਂ ਹਾਂ ਮਨਦੀਪ ਬੈਨੀਪਾਲ, ਧੰਨਵਾਦ। ਮਦਰ ਅਰਥ ਫੂਡ ਪ੍ਰੋਡਕਟ ਜਿਹੜਾ ਯੂਨਿਟ 125 74 75 135 ਸਟਰੀਟ ਬੈਂਕਟ ਹਾਲ ਦੇ ਥੱਲੇ ਆ, ਉੱਥੇ ਜਿੰਨੇ ਵੀ ਫੂਡ ਸਪਲੀਮੈਂਟ ਆਏ ਨੇ ਉਹ ਡੀ ਕੇ ਸ਼ਰਮਾ ਜੀ ਨੇ ਬਣਵਾਏ ਨੇ। ਡੀ ਕੇ ਸ਼ਰਮਾ ਜੀ ਕੋਲ ਵੈਦਾਂ ਦੀ ਪੂਰੀ ਟੀਮ ਆ, ਫਰੀਦਕੋਟ ਦੇ ਵਿੱਚ ਨੇ। ਖਾਸ ਦਵਾਈਆਂ ਨਾ ਕਹਾ ਫੂਡ ਸਪਲੀਮੈਂਟ ਨੇ ਕਾਇਆ ਕਲਪ, ਜੋਸ਼ੇ ਜਵਾਨੀ, ਡੀਟੌਕਸ ਲਿਵਰ ਦੇ ਲਈ ਤੇ ਜਿਹੜੇ ਡ੍ਰੌਪਸ ਨੇ ਹਲਦੀ ਤੋਂ ਬਾਅਦ ਅੱਖਾਂ ਦੇ, ਵੂਮਨ ਕੇਅਰ, ਇਸਤਰੀਆਂ ਦੀ ਕੋਈ ਵੀ ਮੁਸ਼ਕਲ ਹੈ ਉਹਦੇ ਲਈ ਸਲਿਮ ਟ੍ਰਿਮ ਤੇ ਨਾਲ ਗ੍ਰੀਨ ਜਿਹੜੇ ਨੇ ਖਾਸ ਉਹ ਕੈਪਸੂਲ ਜਿਹੜੇ ਬਣੇ ਹੋਏ ਨੇ ਤੇ ਅਸ਼ਵਗੰਧਾ ਤੇ ਜਿਹੜੀ ਸ਼ਿਲਾਜੀਤ ਵਨ ਆਫ ਦਾ ਬੈਸਟ, ਜਿਹੜੀ ਸ਼ਿਲਾਜੀਤ ਰਸਾਇਣ ਆ ਉਹਦੇ ਵਿੱਚ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਨੇ। ਸ਼ੀਸ਼ੀ ਦੀ ਕੱਚ ਦੀ ਸ਼ੀਸ਼ੀ ਹੈ, ਉਹ ਡੀ ਕੇ ਸ਼ਰਮਾ ਜੀ ਹੋਣੀ ਸਾਰਾ ਬਣਵਾਉਂਦੇ ਨੇ। ਉਹਨਾਂ ਦੇ ਨਾਲ ਮੈਂ ਅੱਜ ਹੁਣ ਫਰੀਦਕੋਟ ਗੱਲ ਕਰ ਰਿਹਾ, ਜਗਾਇਆ ਉਹਨਾਂ ਨੂੰ ਕਾਇਆ ਕਲਪ ਦੇ ਬਾਰੇ ਕੁਝ ਜਾਣਕਾਰੀ ਲੈਣੀ ਚਾਹੁੰਦਾ। ਬਾਹਰ ਕੁਝ ਭੁਲੇਖੇ ਨੇ ਵੀ ਇਹ ਕਿਵੇਂ ਠੀਕ ਹੁੰਦਾ। ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਲੋਕਾਂ ਨੇ ਨਸ਼ਾ ਛੱਡਿਆ, ਹਜ਼ਾਰਾਂ ਦੀ ਗਿਣਤੀ 'ਚ ਆਪਾਂ ਭੇਜੇ ਨੇ। ਮੈਂ ਆਪਣੇ ਪਿੰਡਾਂ 'ਚੋਂ, ਸਾਡੇ ਇਲਾਕੇ 'ਚੋਂ ਪਤਾ ਨਹੀਂ ਕਿੰਨੇ ਲੋਕ ਭੇਜੇ ਨੇ। ਸ਼ਰਮਾ ਜੀ ਨੂੰ ਜਗਾਇਆ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ। ਤੁਹਾਨੂੰ ਛੋਟਿਆਂ ਨੂੰ ਇਹਦੇ ਮਤਲਬ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਛਾ ਜੀ, ਮੈਂ ਇੱਕ ਜਿਹੜੀ ਮੈਨੂੰ ਸਮਝਾਇਓ ਵੀ ਕਾਇਆ ਕਲਪ ਹੈ ਜਿਹੜਾ ਨਸ਼ਾ ਐਡਿਕਸ਼ਨ ਜਿਹੜੀ ਠੀਕ ਕਰਦੀ ਹੈ ਫੂਡ ਸਪਲੀਮੈਂਟ, ਉਹਦੇ ਬਾਰੇ ਸਮਝਾਇਓ ਜੀ ਬਹੁਤ, ਕਿਉਂਕਿ ਕਈ ਵਾਰ ਮਨਾਂ 'ਚ ਲੋਕਾਂ ਦੇ ਇਹ ਹੋ ਜਾਂਦਾ ਵੀ ਛੱਡ ਨਹੀਂ ਹੁੰਦਾ, ਨਸ਼ਾ ਔਖਾ ਹੁੰਦਾ, ਸਰੀਰ ਨੂੰ ਤੰਗੀ ਹੁੰਦੀ ਹੈ। ਇਹ ਕਾਇਆ ਕਲਪ ਕੰਮ ਕਿਵੇਂ ਕਰਦੀ ਹੈ? ਲਾਈਨ ਕੱਟੀ ਗਈ, ਮੈਂ ਫੇਰ ਟਰਾਈ ਕਰਦਾ ਜੀ। ਤੁਸੀਂ ਵੀ ਸਟੈਪ ਕਰੋ ਫਿਊਚਰ 'ਚ ਫਾਈਡੋ ਤੇ ਰੋਜਰਸ ਨਾਲ, ਜਿੱਥੇ ਕੇਬਲ ਫ੍ਰੀ ਕਨਵੀਨੀਅੰਸ ਮਿਲਦੇ ਹਨ ਲਾਈਟਨਿੰਗ ਫਾਸਟ ਇੰਟਰਨੈਟ ਨਾਲ। ਐਕਸਪੀਰੀਅੰਸ ਕਰੋ ਰੋਜਰਸ 5G ਨੈਟਵਰਕ, ਜਿਹੜਾ ਕਿ ਤੁਹਾਡੇ ਡਿਵਾਈਸਿਸ 'ਚ ਅੰਤਾਂ ਦੀ ਸਪੀਡ ਤੇ ਸੀਮਲੈਸ ਕਨੈਕਟੀਵਿਟੀ ਲਿਆਂਦਾ ਹੈ। ਲਿਮਿਟਿਡ ਟਾਈਮ ਦੇ ਲਈ ਆਪਣੇ ਕਨੈਕਸ਼ਨ ਦੇ ਨਾਲ ਪਾਓ ਫ੍ਰੀ ਮੋਡਮ ਸਿਰਫ $50 ਦੇ ਵਿੱਚ। ਕਿਸੇ ਵੀ ਤਰ੍ਹਾਂ ਦੀ ਕੋਈ ਕਮਿਟਮੈਂਟ ਨਹੀਂ, ਜਿੰਨੀ ਸਰਵਿਸ ਯੂਜ਼ ਕੀਤੀ ਉਨੇ ਪੈਸੇ ਦੇ ਕੇ ਜਦ ਮਰਜ਼ੀ ਕੈਂਸਲ ਕਰਵਾਓ। ਜੁਆਇਨ ਕੈਨੇਡਾਜ਼ ਮੋਸਟ ਰਿਲਾਇਬਲ 5G ਨੈਟਵਰਕ ਟੁਡੇ। ਵਿਜ਼ਿਟ 7 Oaks Mall, Fido, your gateway to the future। ਡੀ ਕੇ ਸ਼ਰਮਾ ਜੀ ਨਾਲ ਫਿਰ ਕਨੈਕਸ਼ਨ ਜੁੜਿਆ ਜੀ। ਸ਼ਰਮਾ ਜੀ ਆਵਾਜ਼ ਕਲੀਅਰ ਹੈ ਜੀ?
ਹਾਂਜੀ ਹਾਂ ਬਿਲਕੁਲ ਆ ਰਹੀ ਹੈ ਸਰ। ਠੀਕ ਆ ਜੀ। ਅੱਛਾ ਜੀ, ਕਾਇਆ ਕਲਪ ਦੀ ਗੱਲ ਮੈਨੂੰ ਸਮਝਾਇਓ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਰਹਿਤ ਲੋਕ ਕੀਤੇ ਨੇ, ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੀ ਜੂਨ ਸੁਧਰ ਗਈ, ਇੱਕ ਜਵਾਕ ਸੀ, ਨਸ਼ਿਆਂ ਨੇ ਬੁਰਾ ਹਾਲ ਕਰਤਾ। ਤੇ ਇਹ ਕਾਇਆ ਕਲਪ ਜਿਹੜੀ ਤੁਹਾਡਾ ਫੂਡ ਸਪਲੀਮੈਂਟ ਹੈ, ਇਹ ਕੰਮ ਕਿਵੇਂ ਕਰਦਾ ਜੀ? ਗਿੱਲ ਸਾਹਿਬ ਇਸ ਤਰ੍ਹਾਂ ਹੈ, ਜਿਹੜਾ ਨਸ਼ਾ ਵੈ ਉਹ ਆਦਮੀ ਦੇ ਬੋਡੀ ਦੇ ਵਿੱਚ ਆਪਣੀ ਜਗ੍ਹਾ ਬਣਾ ਲੈਂਦਾ ਹੈ। ਕੋਈ ਵੀ ਇਨਸਾਨ ਜਦੋਂ ਨਸ਼ਾ ਕਰਦਾ ਉਹਨੂੰ ਛੱਡਣਾ ਤਾਂ ਚਾਹੁੰਦਾ ਹੈ, ਪਰ ਜਦੋਂ ਛੱਡਦਾ ਵੈ ਜਿਹੜੀਆਂ ਉਹਨੂੰ ਪ੍ਰੋਬਲਮ ਆਉਂਦੀਆਂ, ਅੱਖਾਂ 'ਚ ਪਾਣੀ ਆਉਣਾ, ਲੂਜ਼ ਮੋਸ਼ਨ ਲੱਗਣਾ, ਸਰੀਰ ਦਾ ਟੁੱਟਣਾ, ਇਹ ਜਿਹੜੀ ਕਮਜ਼ੋਰੀ ਹੈ ਇਹਨੂੰ ਦੂਰ ਕਰਨ ਵਾਸਤੇ ਆਯੁਰਵੈਦ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਡਕਟ ਹੈਗੇ ਆ ਜੀ। ਜਿਹੜਾ ਅਸੀਂ ਕਾਇਆ ਕਲਪ ਤਿਆਰ ਕੀਤਾ ਵਾ, ਇਹਦੇ ਵਿੱਚ ਕਈ ਜੜੀ ਬੂਟੀਆਂ ਪਾ ਕੇ ਜਿਹੜੀ ਉਹ ਕਮੀ ਹੁੰਦੀ ਹੈ ਉਹਨੂੰ ਅਸੀਂ ਦੂਰ ਕਰ ਦਈਦਾ। ਜਦੋਂ ਬੰਦਾ ਨਸ਼ਾ ਛੱਡਦਾ ਵੈ, ਜਦੋਂ ਆਪਣੀ ਜਿਹੜੀ ਇਹ ਫੂਡ ਸਪਲੀਮੈਂਟ ਹੈ ਉਹਦੇ ਨਾਲ ਉਹਦੀ ਜਿਹੜੀ ਉਹ ਕਮੀ ਪੂਰੀ ਹੁੰਦੀ ਹੈ, ਤੇ ਜਿਹੜੀਆਂ ਉਹਦੇ ਨਸ਼ਾ ਛੱਡਣ ਲੱਗਿਆ ਪ੍ਰੋਬਲਮ ਹੁੰਦੀਆਂ ਵਾ ਉਹ ਨਹੀਂ ਹੁੰਦੀਆਂ, ਤੇ ਜਿਹੜਾ ਆਦਮੀ ਉਹ ਸੌਖੇ ਤਰੀਕੇ ਨਾਲ ਨਸ਼ਾ ਛੱਡ ਦਿੰਦਾ ਹੈ। ਤੇ ਸਮਾਂ ਕਿੰਨਾ ਲੱਗਦਾ ਜੀ? ਇੱਥੇ ਤਾਂ ਤੁਸੀਂ ਜਿਹੜਾ ਗੱਲਾਂ ਬਾਤਾਂ ਕਰਦੇ ਆ ਹਫ਼ਤੇ ਖੰਡ 'ਚ ਲੋਕ ਸੀ ਉਹਨੇ, ਕਿਉਂਕਿ ਸਮਾਂ ਇੱਥੇ ਮੌਸਮ ਗਰਮ ਹੈ, ਖੁਰਾਕਾਂ ਦਾ ਫਰਕ ਹੈ, ਤੇ ਕਿੰਨੇ ਛੇਤੀ ਇਹਦੇ ਤੋਂ ਕਲੀਨ ਹੋ ਜਾਂਦਾ ਜੀ ਬੰਦਾ? ਇਹ ਸਭ ਪਹਿਲੀ ਡੋਜ਼ ਨਾਲ ਹੀ ਬੰਦਾ ਨਸ਼ਾ ਕਰਨਾ ਬੰਦ ਕਰ ਦਿੰਦਾ ਤੇ 15 ਤੋਂ 45 ਦਿਨ ਅਸੀਂ ਕਹਿੰਦੇ ਆ, ਪਰ 15 ਦਿਨਾਂ ਤੋਂ ਬਾਅਦ ਸਾਡੇ ਤੋਂ ਕੋਈ ਬਹੁਤ ਘੱਟ ਲੋਕ ਹੈ ਜਿਹੜੇ ਦੁਬਾਰਾ ਸਾਡੇ ਕੋਲੇ ਆਉਂਦੇ ਆ। 15 ਦਿਨਾਂ ਬਾਅਦ ਹੀ ਬੰਦਾ ਇਹਦੇ ਤੋਂ, ਇਸ ਜ਼ਹਿਮਤ ਤੋਂ ਦੂਰ ਹੋ ਜਾਂਦਾ, ਤੇ 10 ਦਿਨਾਂ ਬਾਅਦ ਅਸੀਂ ਉਹਨੂੰ ਉਹਦਾ ਡੋਪ ਟੈਸਟ ਕਰਾਉਣ ਨੂੰ ਕਹਿ ਦਈਦਾ, ਜਿਹੜਾ ਬਿਲਕੁਲ ਕਲੀਅਰ ਹੁੰਦਾ, ਉਹਦੀ ਬੋਡੀ ਕਲੀਨ ਹੋ ਚੁੱਕੀ ਹੁੰਦੀ ਹੈ। ਭਾਈ ਸਾਹਿਬ, ਉੱਥੇ ਕਿੰਨੇ ਸੈਂਟਰ ਖੁੱਲੇ ਹੋਏ ਨੇ, ਕਿੰਨਾ ਪੈਸਾ ਮਾਰ ਕੁੱਟ 6-6 ਮਹੀਨੇ ਦਾਖਲ ਕਰਦੇ ਆ, ਤੇ ਤੁਹਾਡੇ ਕੋਲ ਉੱਥੇ ਸੈਂਟਰ ਕੋਈ ਨਹੀਂ, ਦਵਾਈ ਦੇ ਕੇ ਬੰਦੇ ਨੂੰ ਭੇਜ ਦਿੰਦੇ ਹੋ ਤੇ ਉਹ 9/9 ਹੋ ਜਾਂਦਾ? ਬਿਲਕੁਲ ਬਿਲਕੁਲ ਗਿੱਲ ਸਾਹਿਬ, ਪਹਿਲੀ ਡੋਜ਼ ਨਾਲ ਹੀ ਬੰਦਾ ਨਸ਼ਾ ਛੱਡ ਦਿੰਦਾ ਹੈ, ਤੇ ਜਿਹੜਾ ਨਸ਼ੇ ਕਰਨ ਦਾ ਆਦੀ ਹੁੰਦਾ ਉਹ ਵੀ ਹੌਸਲੇ 'ਚ ਆ ਜਾਂਦਾ ਹੈ ਜਦੋਂ ਉਹਨੂੰ ਪਤਾ ਲੱਗਦਾ ਹੈ ਜਾਂ ਉਹਦਾ ਰਿਜ਼ਲਟ ਦੇਖਦਾ ਵਾ ਵੀ ਪਹਿਲੀ ਡੋਜ਼ ਨਾਲ ਹੀ ਮੈਂ ਇਸ ਜਹਿਮਤ ਤੋਂ ਬਾਹਰ ਆ ਗਿਆ। ਮੈਂ ਇੱਥੇ ਸਾਨੂੰ ਕੋਈ ਉਹਨੂੰ ਐਡਮਿਟ ਕਰਨ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਲੋੜ ਨਹੀਂ, ਪਹਿਲੀ ਖੁਰਾਕ ਆਪਦੇ ਘਰੇ ਜਾ ਕੇ ਖਾਵੇ ਤੇ ਇਸ ਜਹਿਮਤ ਤੋਂ ਦੂਰ ਹੋ ਜਾਂਦਾ ਵਾ। ਅੱਛਾ ਜੀ, ਇਹਦੇ ਨਾਲ ਫਿਰ ਕੁਝ ਹੋਰ ਸਪਲੀਮੈਂਟ ਵੀ ਤੁਸੀਂ ਰეკਮੈਂਡ ਕਰਦੇ ਹੋ? ਕਿਉਂਕਿ ਤੁਹਾਡਾ ਜਿਹੜਾ ਇਹ ਲਿਵਰ ਦਾ ਡੀਟੌਕਸ, ਇੱਕ ਜੋਸ਼ੇ ਜਵਾਨੀ, ਉਹਦਾ ਬੜਾ ਨਾਂ ਹੈ ਇੱਥੇ, ਜਿਹੜੀ ਮਦਰ ਅਰਥ ਦਾ ਫੂਡ ਪ੍ਰੋਡਕਟ ਦਾ ਇਸ ਸਮਾਨ ਇਹ ਸਾਰਾ ਮਿਲਦਾ 125 ਨੰਬਰ ਯੂਨਿਟ, 7475 135 ਸਟਰੀਟ ਤੇ ਜਿਹੜੀ ਇਹਦੀ ਡੀਟੌਕਸ ਹੈ ਤੁਹਾਡਾ ਮਦਰ ਅਰਥ ਦਾ, ਉਹ ਤੇ ਜੋਸ਼ੇ ਜਵਾਨੀ, ਇਹਨਾਂ ਦੋਨਾਂ ਬਾਰੇ ਵੀ ਦੱਸਿਓ ਜੀ। ਗਿੱਲ ਸਾਹਿਬ, ਇਸ ਤਰ੍ਹਾਂ ਹੈ, ਜਦੋਂ ਬੰਦਾ ਨਸ਼ਾ ਕਰਦਾ ਹੈ ਨਾ, ਨਸ਼ੇ ਦਾ ਜਿਹੜਾ ਬਹੁਤ ਮਾੜਾ ਪ੍ਰਭਾਵ ਆਪਣੀ ਵੈਸੇ ਤਾਂ ਪੂਰੀ ਬੋਡੀ ਤੇ ਪੈਂਦਾ ਹੈ, ਪਰ ਲੀਵਰ ਨੂੰ ਇਹ ਬਹੁਤ ਖਰਾਬ ਕਰ ਦਿੰਦਾ ਹੈ। ਨਸ਼ੇ ਕਰਨ ਵਾਲਿਆਂ ਨੂੰ ਕਾਲਾ ਪੀ ਲਿਆ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਂਦੀਆਂ ਵਾ ਜੀ। ਜਿਹੜਾ ਸਾਡਾ ਡੀਟੌਕਸ ਹੈ ਉਹ ਲੀਵਰ ਦਾ ਬਹੁਤ ਹੀ ਵਧੀਆ ਪ੍ਰੋਡਕਟ ਹੈ। ਆਮ ਲਈ ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹ ਵੀ ਇਸ ਪ੍ਰੋਡਕਟ ਨੂੰ ਲੈ ਸਕਦੇ ਆ। ਜਿਵੇਂ ਕਿਸੇ ਨੂੰ ਖਾਧਾ ਪੀਤਾ ਹਜਮ ਨਾ ਹੋਣਾ, ਜਾਂ ਜੋ ਖਾਂਦੇ ਆ ਉਹਨਾਂ ਦਾ ਮੂੰਹ 'ਚ ਆ ਜਾਣਾ, ਉਹਨਾਂ ਨੂੰ ਆਪਣਾ ਖੱਟੇ ਢਕਾਰ ਹੋਣੇ, ਬਦ ਹਜਮੀ ਹੋਣੀ, ਇਹ ਸਾਰੀ ਚੀਜ਼ ਤੋਂ ਦੂਰ ਕਰਦਾ ਹੈ। ਨਸ਼ਾ ਕਰਨ ਵਾਲਿਆਂ ਵਾਸਤੇ ਤਾਂ ਡੀਟੌਕਸ ਵਰਦਾਨ ਹੈ ਹੀ, ਤੇ ਆਮ ਲੋਕਾਂ ਨੂੰ ਵੀ ਇਹ ਜ਼ਰੂਰ ਲੈਣਾ ਚਾਹੀਦਾ ਵੈ, ਕਿਉਂਕਿ ਜਿਹੜੀ ਨਸ਼ੇ ਨੇ ਉਹਨਾਂ ਨੂੰ ਪ੍ਰੋਬਲਮ ਦਿੱਤੀ ਹੈ ਲੀਵਰ ਦੀ, ਅਸੀਂ ਉਹਨੂੰ ਵੀ ਨਾਲ ਠੀਕ ਕਰਦੇ ਆ ਵੀ ਜਿਹੜੀ ਉਹਦੀ ਬੋਡੀ ਦੇ ਵਿੱਚ ਪ੍ਰੋਬਲਮ ਆਈ ਆ ਉਹ ਵੀ ਠੀਕ ਹੋ ਜੇ। ਇਹਦੇ ਨਾਲ ਹੀ ਜਿਹੜੀ ਆਪਾਂ ਜੋਸ਼ੇ ਜਵਾਨੀ ਦੀ ਗੱਲ ਕੀਤੀ ਹੈ ਜੀ, ਬੰਦੇ ਦੀ ਬੋਡੀ ਨੂੰ ਨਸ਼ਾ ਚਲਾ ਰਿਹਾ ਹੁੰਦਾ ਵੈ ਤੇ ਬੰਦਾ ਉਹਦੇ ਜੋਸ਼ 'ਚ ਭੱਜਿਆ ਫਿਰਦਾ ਹੁੰਦਾ ਹੈ। ਜਦੋਂ ਨਸ਼ਾ ਛੱਡਦਾ ਵੈ ਤੇ ਬੋਡੀ ਥੋੜੀ ਜਿਹੀ ਕਮਜ਼ੋਰੀ ਮਹਿਸੂਸ ਕਰਦੀ ਹੈ। ਉਹ ਫਿਰ ਜਿਹੜੀ ਜੋਸ਼ੇ ਜਵਾਨੀ ਆਪਾਂ ਤਿਆਰ ਕੀਤੀ ਆ ਉਹ ਬੰਦੇ ਦੀ ਬੋਡੀ ਦੇ ਵਿੱਚ ਦੁਬਾਰਾ ਜੋਸ਼ ਭਰ ਦਿੰਦੀ ਹੈ ਤੇ ਜਵਾਨ ਬਣਾ ਦਿੰਦੀ ਹੈ। ਅੱਛਾ, ਹਰ ਤਰ੍ਹਾਂ ਨਾਲ ਉਹ ਬੰਦੇ ਦੀ ਜਿਹੜੀ ਜੀ ਕੰਟੀਨਿਊ ਕਰੋ। ਹਾਂਜੀ ਕਿਹਦਾ? ਹਾਂਜੀ, ਹਰ ਤਰ੍ਹਾਂ ਨਾਲ ਜਿਹੜੀ ਉਹਦੀ ਬੰਦੇ ਦੀ ਜਿਹੜੀ ਕਮਜ਼ੋਰੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਬਹੁਤ ਇਸ ਗੱਲ ਤੋਂ ਸ਼ਰਮਾ ਜੀ, ਤੁਸੀਂ ਹੁਣ ਆਪਾਂ ਐਡਲਟ ਆ, ਬਹੁਤ ਬੰਦੇ ਇਸ ਗੱਲ ਤੋਂ ਡਰਦੇ ਨੇ ਕਿਉਂਕਿ ਨਸ਼ੇ ਦੇ ਕਾਰਨ ਉਹਨਾਂ ਦਾ ਸਰੀਰ ਉਹ 'ਤੇ ਲੱਗ ਜਾਂਦਾ, ਉਹਨਾਂ ਦੀ ਜਿਹੜੀ ਸੈਕਸ਼ੂਅਲ ਲਾਈਫ ਹੈ ਉਹਦੇ ਤੋਂ ਬਹੁਤ ਡਰਦੇ ਆ ਲੋਕ। ਜਿਹੜੇ ਨਸ਼ਾ ਸ਼ੁਰੂ ਕਰਦੇ ਵੀ ਨਸ਼ਾ ਨਹੀਂ ਮੈਂ ਬੰਦ ਕਰਨਾ, ਮੇਰੀ ਇਹ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੋ ਜੂ। ਫਿਰ ਜੋਸ਼ੇ ਜਵਾਨੀ ਉਹਦੇ ਵਿੱਚ ਮਦਦ ਕਰਦੀ ਹੈ ਜੀ, ਤੇ ਜਿਹੜੀ ਪਹਿਲੀ ਤੁਹਾਡੀ ਕਾਇਆ ਕਲਪ ਆ ਉਹ ਵੀ ਮਦਦ ਕਰਦੀ ਹੈ।
ਬਿਲਕੁਲ ਬਿਲਕੁਲ, ਜਿਹੜੀ ਕਾਇਆ ਕਲਪ ਹੈ ਉਹਦੀ ਬੋਡੀ ਨੂੰ ਪੂਰੀ, ਕਹਿਣ ਦਾ ਮਤਲਬ ਕਾਇਆ ਕਲਪ ਕਰ ਦਿੰਦੀ ਹੈ, ਬੋਡੀ ਨੂੰ ਕਲੀਨ ਕਰ ਦਿੰਦੀ ਹੈ। ਜਿਹੜੀ ਜੋਸ਼ੇ ਜਵਾਨੀ ਹੈ ਉਹਦੀ ਬੋਡੀ ਦੇ ਵਿੱਚ ਜੋਸ਼ ਭਰ ਦਿੰਦੀ ਹੈ। ਇਹ ਉਹਨਾਂ ਦੇ ਕਮਾਂਡ ਦਾ ਵਹਿਮ ਹੈ ਵੀ ਜੇ ਅਸੀਂ ਨਸ਼ਾ ਛੱਡਾਂਗੇ ਤਾਂ ਸਾਡੀ ਲਾਈਫ ਖਰਾਬ ਹੋ ਜਾਊਗੀ। ਇਹ ਬਿਲਕੁਲ ਵਹਿਮ ਹੈ। ਉਹ ਜਦੋਂ ਛੱਡਣਗੇ ਆਪਣੀ ਦਵਾਈ ਪੂਰੀ ਲੈਣਗੇ, ਆਪਣੇ ਜਿਹੜੇ ਫੂਡ ਸਪਲੀਮੈਂਟ ਹੈ, ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣੀ। ਹਜ਼ਾਰਾਂ ਲੋਕ ਇਹ ਲੈ ਰਹੇ ਆ, ਇਹਨਾਂ ਦੇ ਰਿਜ਼ਲਟ ਉਹਨਾਂ ਨੂੰ ਪਤਾ ਲੱਗ ਚੁੱਕੇ ਆ। ਤੁਸੀਂ ਵੀ ਬੜੇ ਲੋਕਾਂ ਨੂੰ ਭੇਜਿਆ ਜੀ ਜੀ, ਉਹਨਾਂ ਨੇ ਤੁਹਾਨੂੰ ਦੱਸਿਆ ਹੀ ਹੋਣਾ। ਮੈਂ ਸਾਰੇ ਜਹਿਮਤ ਤੋਂ ਦੂਰ ਜਾ ਚੁੱਕੇ ਆ। ਅੱਛਾ ਜੀ, ਅਖੀਰ 'ਚ ਜਾਂਦੇ ਜਾਂਦੇ ਫਿਰ ਵੀਕਲੀ ਇੱਕ ਵਾਰ ਆਪਾਂ ਗੱਲ ਕਰਿਆ ਕਰਾਂਗੇ, ਹੋਰ ਪ੍ਰੋਡਕਟ ਦੀ ਗੱਲ ਕਰਾਂਗੇ। ਮੈਨੂੰ ਇਹ ਦੱਸਿਓ ਵੀ ਜਿਹੜੀ ਸ਼ਿਲਾਜੀਤ ਹੈ ਮਦਰ ਅਰਥ ਦੀ, ਉਹ ਕਿਵੇਂ ਅਲੱਗ ਹੈ? ਇਹਦੀ ਜੈਸਾ ਜਿਹੜੀ ਆਪਣੀ ਸ਼ਿਲਾਜੀਤ ਹੈ ਨਾ, ਆਪਾਂ ਸੂਰਿਆ ਤਾਪੀ ਸ਼ਿਲਾਜੀਤ ਲਿੱਤੀ ਹੈ, ਜਿਹੜੀ ਲਿਕੁਇਡ ਫਾਰਮ ਦੇ ਵਿੱਚ ਹੁੰਦੀ ਹੈ। ਇਹਦੇ ਵਿੱਚ ਆਪਾਂ ਬਲੈਕ ਕਾਫੀ, ਕੁਰਕੁਮਿਨ, ਅਸ਼ਵਗੰਧਾ, ਇਲਾਇਚੀ ਦਾ ਅਰਕ, ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਇਹਨੂੰ ਤਿਆਰ ਕੀਤਾ ਮੈਂ। ਇਹਦੀ ਤਸੀਰ ਨੂੰ ਬੈਲੈਂਸ ਕਰਕੇ ਵੀ ਲੋਕਾਂ ਦੀ ਇਮਿਊਨਿਟੀ ਵੀ ਵਧਾਵੇ, ਐਂਟੀਬਾਇਓਟਿਕ ਵੀ ਹੋਵੇ, ਤੇ ਲੋਕਾਂ ਦੇ ਵਿੱਚ ਜਿਹੜਾ ਜੋਸ਼ ਤੇ ਜਾਨ ਵੀ ਭਰੇ। ਇਹਦੇ ਨਾਲ ਗੋਡੇ ਗਿੱਟੇ ਤੇ ਦਰਦ ਵੀ ਠੀਕ ਹੋ ਜਾਂਦੇ ਆ, ਤੇ ਅੰਦਰੋਂ ਵੀ ਬੰਦਾ ਸਟਰੋਂਗ ਹੁੰਦਾ ਹੈ। ਜਿਹੜਾ ਆਪਾਂ ਇਹਦੀ, ਕਿਉਂਕਿ ਜਿਹੜੀ ਸ਼ਿਲਾਜੀਤ ਹੁੰਦੀ ਹੈ ਬਹੁਤ ਹਾਰਡ ਹੁੰਦੀ ਹੈ ਜੀ, ਇਹ ਪਲਾਸਟਿਕ ਨੂੰ ਆਪਣੇ ਚ ਮੈਲਟ ਕਰ ਲੈਂਦੀ ਹੈ। ਆਪਾਂ ਇਹਦੀ ਪੈਕਿੰਗ ਵੀ ਕੱਚ ਦੇ ਵਿੱਚ ਕਰਵਾ ਕੇ ਦਿੱਤੀ ਹੈ। ਤੇ ਇਹਦੇ ਬਹੁਤ ਹੀ ਜ਼ਬਰਦਸਤ ਰਿਜ਼ਲਟ ਹੈ। ਜਿਹੜਾ ਵੀ ਇਹਨੂੰ ਲੈਂਦਾ ਵਾ ਉਹ ਵਾਰ-ਵਾਰ ਲੈਂਦਾ ਤੇ ਸਾਰਿਆਂ ਨੂੰ ਰਿਕਮੈਂਡ ਕਰਦਾ। ਬਹੁਤ ਵਧੀਆ ਜਿਹੜੀ ਆਪਣੀ ਇਹ ਸ਼ਿਲਾਜੀਤ ਹੈ। ਅੱਛਾ ਜੀ, ਅਸ਼ਵਗੰਧਾ ਜਿਹੜੀ ਹੈ ਪਾਊਡਰ ਫਾਰਮ 'ਚ ਵੀ ਆ ਤੇ ਕੈਪਸੂਲ ਵੀ ਨੇ? ਹਾਂਜੀ ਹਾਂ ਬਿਲਕੁਲ, ਜਿਹੜੀ ਅਸ਼ਵਗੰਧਾ ਵਾ ਉਹ ਪਾਊਡਰ ਫਾਰਮ 'ਚ ਵੀ ਹੈ ਤੇ ਉਹਦੇ ਕੈਪਸੂਲ ਵੀ ਆਪਾਂ ਉਹ ਅਲੱਗ ਤੋਂ ਤਿਆਰ ਕਰਵਾ ਕੇ ਵੀ ਭੇਜੇ ਹੋਏ ਆ ਉਹ। ਤੇ ਧੰਨਵਾਦ ਬਹੁਤ ਬਹੁਤ, ਤੁਸੀਂ ਗਈ ਰਾਤ ਉੱਠੇ ਹੋ ਤੇ ਗੱਲਬਾਤ ਕੀਤੀ ਆ। ਮੈਂ ਕਿਉਂਕਿ ਇਸ ਦਾ ਸੁਨੇਹਾ ਬਹੁਤ ਦਿਨਾਂ ਕਾਇਆ ਕਲਪ ਦੇ ਬਾਰੇ ਤੇ ਜੋਸ਼ੇ ਜਵਾਨੀ ਦੇ ਬਾਰੇ, ਕਿਉਂਕਿ ਖੁਦ ਜਿਨ੍ਹਾਂ ਨੇ ਇਸ ਨੂੰ ਡਿਜ਼ਾਈਨ ਕੀਤਾ, ਫਾਰਮੂਲਾ ਬਣਾਇਆ, ਤੇ ਉਸ ਤੋਂ ਤੇ ਇਹਦਾ ਕੁਦਰਤੀ ਘਰ ਬਦਲਦੇ ਜੇ ਉਹ ਗ੍ਰੰਥ ਨਾ ਲੱਭਦਾ। ਦੇਖੋ ਇਹ ਕੁਦਰਤੀ ਸੀਕੁਐਂਸ ਬਣਦਾ। ਸ਼ਰਮਾ ਜੀ, ਤੁਸੀਂ ਨਵੇਂ ਘਰ 'ਚ ਪ੍ਰਵੇਸ਼ ਕਰ ਰਹੇ ਸੀ, ਪੁਰਾਣੇ ਘਰ ਦੇ ਪੁਰਾਣੀਆਂ ਪੇਟੀਆਂ ਦੇ ਵਿੱਚੋਂ ਗ੍ਰੰਥ ਮਿਲ ਗਿਆ। ਉਹ ਗ੍ਰੰਥ ਨੇ ਪਤਾ ਹੀ ਨਹੀਂ ਕਿੰਨੇ ਲੋਕਾਂ ਦੀ ਜ਼ਿੰਦਗੀ ਪਿਛਲੇ 1.5-2 ਸਾਲਾਂ 'ਚ ਸਹੀ ਕਰਤੀ। ਕਮਾਲ ਦੀ ਕਹਾਣੀ ਹੈ। ਬਿਲਕੁਲ ਬਿਲਕੁਲ ਗਿਲ ਸਾਹਿਬ, ਬਿਲਕੁਲ ਜੋ ਮਾਲਕ ਦੀ ਕਿਰਪਾ ਹੈ, ਉਹਨਾਂ ਨੇ ਸੇਵਾ ਆਪਣੇ ਹੱਥ ਲਾਉਣੀ ਸੀ। ਬੜਾ ਸਕੂਨ ਮਿਲਦਾ ਵਾ, ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਪਰਿਵਾਰ ਦਾ ਜੀ ਜਾਂ ਉਹਨਾਂ ਦੇ ਮਾਪਿਓ ਆ ਕੇ ਕਹਿੰਦੇ ਵੀ ਸਾਡਾ ਬੱਚਾ ਇਸ ਜ਼ਹਿਮਤ ਤੋਂ ਦੂਰ ਹੋ ਗਿਆ, ਤੇ ਤੁਹਾਨੂੰ ਦੱਸ ਨਹੀਂ ਸਕਦੇ ਮਨ ਨੂੰ ਕਿੰਨੀ ਖੁਸ਼ੀ ਮਿਲਦੀ ਹੈ। ਧੰਨਵਾਦ ਬਹੁਤ ਬਹੁਤ, ਤੇ ਗੱਲਬਾਤ ਹੁੰਦੀ ਰਹੇਗੀ। ਤੇ ਪੰਜਾਬ 'ਚ ਤੁਹਾਡੇ ਨਾਲ ਗੱਲਬਾਤ ਹੋਈ। ਤੁਸੀਂ ਸਦਾ ਹੀ ਉਦਾਰਵਾਦੀ ਹੋ। ਆਲੇ ਦੁਆਲੇ ਫਰੀਦਕੋਟ 'ਚ ਜਿਨ੍ਹਾਂ ਕੋਲ ਵੀ ਤੁਹਾਡਾ ਨਾਂ ਲਈਦਾ ਸਾਰੇ ਸਤਿਕਾਰ ਕਰਦੇ ਨੇ। ਜਿਨ੍ਹਾਂ ਦੀਆਂ ਜ਼ਿੰਦਗੀਆਂ ਸਹੀ ਹੋ ਗਈਆਂ ਉਹ ਅਸੀਸਾਂ ਦਿੰਦੇ ਨੇ। ਤੇ ਧੰਨਵਾਦ ਬਹੁਤ ਬਹੁਤ ਸ਼ਰਮਾ ਜੀ, ਥੈਂਕ ਯੂ। ਡੀਕੇ ਸ਼ਰਮਾ ਜੀ ਫਰੀਦਕੋਟ ਤੋਂ ਗੱਲਬਾਤ ਕਰ ਰਹੇ ਸੀ। ਵਾਪਸ ਆ ਕੇ ਜੌਨ ਰਸਟਰਡ ਤੇ ਮਨਦੀਪ ਸਿੰਘ ਧਾਲੀਵਾਲ। ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ, BC ਕੰਜ਼ਰਵੇਟਿਵ ਦੇ ਲੀਡਰ ਜੌਨ ਰਸਟਰਡ, MLA ਜੌਨ ਰਸਟਰਡ ਗੱਲਬਾਤ ਕਰਨਗੇ। ਜੌਨ ਰਸਟਰਡ ਉਹਨਾਂ ਨਾਲ ਆਪਾਂ ਕਈ ਇੰਟਰਵਿਊਜ਼ ਕੀਤੀਆਂ ਨੇ। ਹੁਣ ਅਬਾਊਟ ਮੋਰ ਦੈਨ ਮੰਥ ਹੋ ਗਿਆ ਜਿਹੜਾ ਵੀ couldn't get chance to get together. He's here. We will ask him what is new, where the party is standing, and they are selecting their candidates. ਜਿਵੇਂ ਦੱਸਿਆ ਵੀ ਮਨਦੀਪ ਸਿੰਘ ਧਾਲੀਵਾਲ ਸਰੀ ਨਾਰਥ ਤੋਂ ਲੜਨਗੇ, ਤੇ ਮਾਝੇ ਦਾ ਮੁੰਡਾ ਹੈ ਸਾਡਾ ਮਨਦੀਪ ਸਿੰਘ, ਤੇ ਛੋਟਾ ਨਾਂ ਜੰਟਾ ਤੁਸੀਂ ਸਾਰੇ ਲੈਂਦੇ ਸੀ, ਤੇ ਕਮਿਊਨਿਟੀ 'ਚ ਕੰਮ ਕਰਦਾ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਿਲ ਸਟਾਰਟ ਵਿਦ ਮਿਸਟਰ ਰਸਟਰ। ਮਿਸਟਰ ਰਸਟਰ, ਵੈਲਕਮ ਟੂ ਸ਼ੋ। ਸਤਿ ਸ਼੍ਰੀ ਅਕਾਲ। You have to learn this now. Yeah, thank you so much for having me on. It's great to see you again. Okay, what is new? You've been roaming here and there in BC and putting up your candidate. How many candidates you selected so far? We're just about 50 candidates now that we have nominated in place. Close to half of them actually are women. We're really proud of that in terms of the people stepping up to the plate and being part of our team. And you know, we're drawing from really across the spectrum. We probably have another 20 to 25 or so that we have nomination races in place. For example, on one of the ridings on Vancouver Island, we actually have 18 people running for a nomination race there. And so it's the interest in the Conservative Party has been very, very strong, and we continue to grow. And what polls are saying now?
Well, we haven't seen any recent polls, although there's a little bit of leaked polls that have come out that are actually showing that we're closing the gap with the NDP. Getting up into the high 20s, into the low 30s, and so we're very excited. We're positioned well going towards the next election. You were in Surrey, and after you did an announcement of Surrey portables, you said if you are getting in power and forming a government, you will remove all the portables. How it is feasible? How you will do it? So there's a couple of things that need to be thought about with that. I mean, the Surrey School Board is looking at putting their kids on shift, and quite frankly, that just sucks. I mean, I've actually did 1 year of education, had to be on shift when I was a kid. It wasn't a lot of fun. It's certainly, and it's very difficult for families. So what we need to look at doing is where we have space within the classrooms, where we have that opportunity to move both the teachers and students into the schools to look at slightly larger class sizes to be able to eliminate portables as best we can. But the next piece we need to do is we need to have a very strong program for replacement for new capacity to be built out in Surrey with a clear plan as to how that will work, so that we don't have to worry about being on shifts. We get rid of as many portables as we can, and then we build out the capacity so that, quite frankly, Surrey can actually be treated the way it should be. It's the fastest growing, it's now the largest city, in my opinion, in Vancouver, and it needs that kind of attention. There is a notion in the community, and we discuss also on our show, that the single family dwellings, they have 2 or 3 basements, but they don't disclose it. And there are students or there are kids living in those households. From one single dwelling, there are 6 or 8 kids are going to school. But in your record, government's record, city's record, they have 2 or 4. Is there something community have to do also on it? Well, I think that's a local government issue in terms of how that works. But it's clear in my mind that we need significant more housing. We need, you look at the traffic problems, for example, in Surrey, you look at just the challenges. We need, really across the province to be able to address this issue. We're going to have a pretty strong plan to come out and do that. We're going to be rolling that out, in the coming weeks and months in terms of what we're doing. But this has to be a focus of government. And, let's face it, for years and years, Surrey has been treated as a second-class community in BC. It doesn't have the health care. It doesn't have the transportation infrastructure. It doesn't have the school infrastructure, and it should change. Surrey is a fast-growing, it's a very critical component of British Columbia. Government should be able to be focused on it. Government should be able to deliver for the people in Surrey. We have pulse of community. Major issues are healthcare, education, crime prevention. Healthcare. In Fraser Health, we have lowest per capita in Fraser Health. Most of our hospitals, Abbotsford, our Langley is coming in that. 22,229 per capita, and where coastal Vancouver have $3,000. And there are 74 vice presidents of our health authorities. Pretty much in Alberta, they have only 13. And obviously, there are 700,000 less people than us. But to fix this, and I will come to the latest announcement from BC NDP, but how you will fix this? This is a mess. People are waiting for 27 weeks to get to a specialist. And there was a major news on CBC for the cancer patient, breast cancer. The patients, doctors are concerned the diagnostics are getting late. Once you are late in that type of cancer, it's very hard to, very, very dim chance to survive. So how you will fix this? Lots to do in it. There's so much that needs to be done in healthcare, but we need to be looking at a whole new system in healthcare, and we're going to be rolling out a very strong plan. We've had a team of healthcare professionals, doctors from both in British Columbia as well as across Canada that have been looking at models around the world. We're going to be bringing forward what we believe is going to be, a new model that needs to be put in place for British Columbia so that we can actually change things for the better and try to reduce those wait times. I was talking with one doctor just the other week here in Surrey, and my wife back in the year 2000 had cancer. And we were very fortunate. When it was found within 5 weeks, she had surgery and it was taken care of, and now she's into her 23rd, 24th year now of being cancer-free. I'm very fortunate and very blessed that way.
I talked to the doctor about that, and the doctor said, in today, if that had have happened in Surrey, it's questionable as to whether or not she would even be alive today. Because the wait times are so long to be able to find the cancer in the first place, and then to be able to treat the cancer. It's not a situation that we should be proud of at all. It's a situation, quite frankly, we should be angry about, and we need to change. And about the new tower announcement from NDP, what would you like to say on that? The biggest thing we need, quite frankly, is we need healthcare professionals. We need to hire back our healthcare workers that were let go. We need to get rid of the mandates. We need to make sure that we drive the system to get foreign credentials recognized so that they can practice in BC. We are the most difficult jurisdiction in Canada, if not in the world, for foreign credentialed healthcare professionals to come and work. So yes, we need infrastructure. Quite frankly, we need pediatric services. We need cardiovascular services. We need the type of services that a major city, the largest city in British Columbia, should have. And so yes, we need a tower. We need additional hospitals. We need this for the community, and a plan needs to be put in place to be able to address it. But most importantly, to be able to staff it. And law enforcement, Surrey have now big issue about the transition from RCMP to Surrey Police. The fight is going on between province and city office, and obviously you are out of it. You can't do much. Sitting across the aisle, what is your take on it? If you are sitting in as a premier, how you could have been doing this differently? I mean, look, this whole thing has been a problem right from the beginning. This could have been solved very simply by doing a referendum. What does the people of Surrey want? I do not believe that a provincial government should be overriding a municipal government. I think that's wrong. We need to be able to respect the autonomy of local governments. But most importantly, what we need a provincial government that's actually going to be transparent with the people of Surrey. What is it that they're actually doing? What is the costs associated with one or another? What is the service levels going to look like? Get this information out to the people so that they're informed. I've just told, I've had some information earlier this week that the provincial government has now put another $100 million to $110 million on the table as part of a deal on top of what they originally said. The cost, apparently is supposed to be around $464 million. So that means the taxpayers of Surrey are going to be on the hook for it. But ultimately, the biggest thing is be transparent with people. Don't do this behind closed doors. Don't do this in the shadows. Be transparent and respect the people of Surrey so that they can see exactly what you're doing. And foreign professional credentials. You have something in mind to get them streamlined, because doctors are driving Ubers, nurses are working on the securities, working on grocery stores. We don't have enough doctors or nurses or another professional. The PNG person have a degree and he's working outside of Canada for years and years. Once he comes, he have to write exams and go to some courses and blah blah blah. So much have to do. But is there anything you wanted to set up once if you are in government, and what do you want to do about that? So the challenge we have, particularly with healthcare professionals, but with all professionals, is we've had a system that's been in place for the last 70 years. Yes. And it was designed way back then to protect jobs here so that you didn't have other people coming in and taking jobs. Well, now we're in a situation where we're in a job shortage and we're still using the same model from that long ago. So we need to do a complete rethink in terms of how we make sure that people are credentialed and in place. We need to set up, quite frankly, for example, in Canada, we need a Canada-wide free trade agreement. There has to be not only the freedom of movement of goods, but the freedom of movement of people with skills and qualifications, be able to move back and forth. And why is it that we are so difficult to be able to do this in British Columbia, but not in other provinces or other jurisdictions of the world? So we need to be able to put it all on the table and be able to have an open conversation about let's get people to work and let's get our professionals in particular that are so desperately needed into our systems. Someone sent me his personal Fortis BC bill. Gas cost only $18, delivery is costing $55, and $13 basic charges, $26 BC carbon tax, and $15 of gas. Total bill is $124, and real gas money is $18. How it is possible?
This is like madness in terms of this whole thing, and that's why one of the first things we're going to do is we're going to axe the carbon tax. We're going to get rid of the carbon tax. This has to happen in this province. We're the only party that's calling out and saying that we need to get rid of the carbon tax. People, look, there are three key things you need to survive. There's lots of things you need for quality of life, but there's three things you need to survive. You need a place to live, you need food, and you need energy. If you don't have one of those three, you're struggling to survive, period. Government shouldn't be taxing these things. Government should not be making it difficult for people to be able to put food on the table, for people to be able to provide for their families. The carbon tax is just, it's crazy. It's not doing anything from an environmental perspective. All it is doing is being a tax on people, and they're telling you to be happy about it. And I think that's wrong. We need to get rid of this tax. We need to be able to actually do what we can to improve the quality of life of people by driving down their costs. Once you think about the world, across the border from here, the 15 kilometer apart from here, 550 million people living, or 450 million people living, they pay zero tax. We are 40 million, we are going to pay another 20 cents today rate is $1.90 per liter. Then we are going to put another 20 cents on April 1st. How we will survive? And one corner in world, countries, they are fracturing their the natural resources. The fracturing when you put so much pressure, and they just taking every sip out of earth. This all fossil fuel, and we have lots in your area. We have gas and we have oil, but we don't explore that. You have something in mind for the natural resources? We do have a very solid plan in mind. Keeping in mind, of course, we're going to be very focused on high environmental standards. We're going to be very focused on working with First Nations and being respectful of First Nations. But we need to be able to utilize our resources. Look, we need more electricity. We need more hospitals. We need more schools. We need more services. We can't tax people anymore. They're already taxed into poverty. We cannot be doing that. We need to create revenue. So we need to utilize the resources we have to be able to build up the services that we want in this province, and to be able to make sure that people can have an affordable life. And it's just, people say, well, let's go use electricity. Excuse me. I think it'd be great. Let's use electricity. But let's be realistic. 84% of the energy we consume is hydrocarbons. So, and that's not going to change immediately. It's something we need to have a goal in mind in terms of how we build it out. But how are we going to afford to build it out without driving up electricity prices to the point where people can't even afford electricity? We need to be able to have a way to be able to do these and to have a realistic plan to address our changing climate, but to make sure that we are not hurting the quality of life of people. And that's what the Conservative Party is all about. We need to make sure we're focused on the average everyday person, doing everything we can to help improve the conditions for them, and just fighting for that average everyday person. Let's get to budgets before I get to Mandeep. And 2024, we have deficit of $100 billion. The first $50 billion deficit, it took 150 years to accumulate. Now it's $103 billion deficit, and it will be $165 billion by 2026-27. To service that much of debt, we are paying about $3.5 billion per year, and it will be going to be $5.7 billion 2026-27. How you will do it? Is there any mechanism in your mind, and from where this all money will come? And it will be, it will be level one day. So there's lots of places that we need to look at in terms of revenue, but we also need to look at spending. Right now the government has close to 10% of their spending is deficit. And that's just completely unsustainable. And quite frankly, I suspect that number is going to rise as we go through this year, because it is an election year. So the first thing we have to do is we have to actually make sure that we are spending money appropriately. So, for example, this government has increased the budget from $53 billion to $89 billion. It's a 70% increase. They have increased the public service by almost 50%. Can anybody say that services are 50% better? Where is this money going? We need to be able to dig down into the details and look at it and make sure that we're respecting the taxpayer and we're respecting, the money that they're giving us as government. There are some programs, I'm sure, some things that the government is doing that we're going to need to look at from a critical eye, saying, is this really what is best for improving quality of life for people? But ultimately, we're going to have to grow our economy. We're going to have to make sure we look at things like resources. I'll give you one example. The mining sector, there are 14 mines currently ready to go in British Columbia. They're either permitted
permitted or close to being permitted. Those 14 mines represent a $38 billion investment, creating between 20 and 30,000 new jobs and adding, over the life of the mine, $800 billion to BC's GDP. These are the things that we should need to be focused on and getting up and running, because we need the revenue so that we can keep our spending under control, we can bring the tax relief that we want to do, and we can get back to a balanced budget. You're closing gap between you and NDP. It never knew that if you form a government, but immediately, if there is something like that, Surrey needs urgent care for their health care. Is there anything in mind, if you get in the power, what you will do as soon as you get in? Well, of course, we'll be rolling some of those things out during the campaign. But I tell you, the biggest thing that we need to do right now, morale is extremely low for doctors and for nurses. People are looking at leaving this province. They care passionately about their community and about people, but they're burnt out. We need to be able to show that there is hope for our healthcare system. We need to put a model in place that's going to develop and be able to deliver better services. But we also have to understand that when you're shifting healthcare models to a model that is more of a European-style model, it will take a little bit of time to put in place. But the goal will be to drive down those wait times, to be able to attract the professionals that we need, and to be able to deliver the services. And in a universal environment, we believe we can achieve that. But it will take a bit of time. I mean, you can't just wave a wand and say, oh, okay, it's going to be perfect. I'd love to be able to promise that, but it will take time. But I can promise you this about Surrey. We will be focused on Surrey. We will make sure that we bring the type of services that we need, such as pediatric services, being able to deliver those services for children, such as cardiac services. We need to make sure that Surrey is treated the way it should be treated, as opposed to being treated as a second-class community. How you selected Mandeep Dhaliwal? We're very fortunate to have Mandeep run for us. I think, quite frankly, he came to us and said he was interested. We looked into his background. We started having a conversation. I was very comfortable with him running for us, because it's the next generation of politicians that are needed in this community, and quite frankly in this province. It's been 32 years since 1991. Well, it's going on 33 years now. 16 years of BC Liberals, 16 years of NDP. And things are broken. We need a different level of thinking in order to be able to solve those problems of today. We can't use the thinking of yesterday. And when we have young people and new people stepping up to the plate that are working hard, that want to delve in, this is exactly what we want as the Conservative Party of British Columbia. Always good to have you, Mr. Restaurant, on the show, as you always offer your time. It's open platform. We already called so many times that anyone wants to come, is the party in power or any opposition, that I wanted to explore it. Surrey needs a good leadership, provincially, federally. That's what it is. Best wishes. I will turn to now Mandeep. Thank you so much for your time. Thank you once again for having me on. Thank you. ਮਨਦੀਪ ਧਾਲੀਵਾਲ ਹੁਣੀ ਸਰੀ ਨਾਰਥ ਤੋਂ, ਮਨਦੀਪ ਸਿੰਘ ਧਾਲੀਵਾਲ ਸਰੀ ਨਾਰਥ ਤੋਂ BC ਕੰਜ਼ਰਵੇਟਿਵ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨਾਲ ਵੀ ਅੱਜ ਗੱਲਬਾਤ ਕਰਦੇ ਹਾਂ। ਮਨਦੀਪ ਸਿੰਘ ਜੀ, ਸਵਾਗਤ ਤੁਹਾਡਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਗਿੱਲ ਸਾਹਿਬ, ਐਂਡ ਤੁਹਾਡੇ ਸੁਣਨ ਵਾਲਿਆਂ ਨੂੰ ਵੀ ਮੇਰੀ ਫਤਿਹ। ਵਾਹਿਗੁਰੂ ਖਾਲਸਾ ਵੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸ਼ੁਰੂਆਤ ਦੱਸੋ ਜੀ, ਪੰਜਾਬ 'ਚ ਕਿੱਥੇ ਜੰਮ ਪਲ ਤੇ ਪੜ੍ਹਾਈ ਕੀ ਕੀਤੀ, ਤੇ ਇੱਥੇ ਕਦ ਆਏ, ਤੇ ਆ ਕੇ ਕਮਿਊਨਿਟੀ 'ਚ ਇਨਵੋਲਵ ਕਿਵੇਂ ਹੋਏ? ਜੀ, ਮੈਂ ਗੁਰਾਂ ਦੀ ਧਰਤੀ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦਾ। ਪਿੰਡ ਮੇਰਾ ਸਠਿਆਲਾ ਹੈ ਜੀ, ਬਾਬਾ ਬਕਾਲਾ ਸਾਹਿਬ ਦੇ ਲਾਗੇ। ਅੱਛਾ ਜੀ। ਤੇ ਮੈਂ ਮੁੱਢਲੀ ਸਿੱਖਿਆ ਜਿਹੜੀ ਆਪਣੇ ਪਿੰਡ ਤੋਂ ਲਈ। ਫਿਰ ਮੈਂ ਸਪੋਰਟਸ ਸਕੂਲ ਜਲੰਧਰ ਚਲੇ ਗਿਆ, ਗੇਮ ਕਰਦਾ ਸੀ, ਕਬੱਡੀ, ਪਹਿਲਾਂ ਰੈਸਲਿੰਗ ਕਰਦਾ ਸੀਗਾ। ਅੱਛਾ। ਉਸ ਤੋਂ ਬਾਅਦ ਫਿਰ ਵਾਪਸ ਪਿੰਡ ਆ ਗਿਆ। ਮੈਂ 8ਵੀਂ ਕਲਾਸ ਵਿੱਚ ਹੀ ਪੰਜਾਬ ਲੈਵਲ ਸਟੇਟ ਖੇਡੀ ਹੋਈ ਸੀਗੀ। ਫਿਰ ਮੈਂ ਖਾਲਸਾ ਕਾਲਜ ਜਲੰਧਰ, ਡਾਇਰੈਕਟਰ ਖਾਲਸਾ ਕਾਲਜ ਫਿੱਡੂ ਦੀ ਅਕੈਡਮੀ ਦੇ ਵਿੱਚ 6 ਸਾਲ ਕਬੱਡੀ ਖੇਡੀ। ਅੱਛਾ ਜੀ। ਸੋ ਇੰਡੀਆ ਨੂੰ ਮੈਂ 6 ਵਾਰੀ, ਪੰਜਾਬ ਨੂੰ ਮੈਂ 6 ਵਾਰੀ ਰਿਪਰੈਜ਼ੈਂਟ ਕੀਤਾ। 2 ਵਾਰੀ ਮੈਂ ਆਲ ਇੰਡੀਆ ਖੇਡਿਆ ਹੋਇਆ। ਵੈਰੀ ਗੁੱਡ। ਸੋ ਉੱਥੇ ਮੈਂ ਗੇਮ ਕਰਦਾ ਸੀਗਾ, ਅਤੇ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਕੁਲਜੀਤ ਸਿੰਘ ਢਾਲੀਵਾਲ ਉਹਨਾਂ ਨੇ ਇੱਥੇ ਕੈਨੇਡਾ ਆਏ ਹੋਏ ਸੀ ਪਹਿਲਾਂ। ਉਹਨਾਂ ਨੇ ਸਾਨੂੰ ਅਪਲਾਈ ਕੀਤਾ, ਅਤੇ 2006 ਦੇ ਵਿੱਚ ਮੈਂ ਕੈਨੇਡਾ ਆ ਗਿਆ। ਸੋ ਕੈਨੇਡਾ ਦੇ ਵਿੱਚ ਆ ਕੇ ਆਪਾਂ ਸਕਰੈਚ ਤੋਂ ਸ਼ੁਰੂ ਕਰਦੇ ਹਾਂ ਸਾਰਾ ਕੁਛ। ਬਿਲਕੁਲ। ਸੋ ਉੱਦਾਂ ਹੀ ਸਕਰੈਚ ਤੋਂ ਸ਼ੁਰੂ ਕੀਤਾ। ਕੋਈ ਮਤਲਬ ਕਿ ਇੱਕ ਰੱਜੇ ਘਰਾਣੇ ਨਹੀਂ, ਮੈਂ ਥੱਲਿਓਂ ਸਾਰਾ ਕੁਛ ਸ਼ਿਫਟ ਵਰਕ ਕੀਤਾ, ਟੈਕਸੀ ਚਲਾਈ, ਟਰੱਕ ਦਾ ਲਾਇਸੈਂਸ ਬਣਾਇਆ, ਫਿਰ ਬਿਜ਼ਨਸ ਸ਼ੁਰੂ ਕੀਤਾ। ਅਤੇ ਗੁਰੂ ਕਿਰਪਾ ਨਾਲ ਬਿਜ਼ਨਸ ਬਿਲਕੁਲ ਇਸ ਵੇਲੇ ਸਕਸੈਸ ਚੱਲ ਰਿਹਾ। ਸਪਲਾਈ ਕਰ ਰਹੇ ਅਸੀਂ ਚਾਈਨਾ ਤੋਂ
ਮੈਕਸੀਕੋ ਤੋਂ USA ਤੋਂ ਅਸੀਂ ਆਟੋ ਪਾਰਟ ਜਿਹੜੇ ਆ ਵਿੰਡਸ਼ੀਲਡਾਂ ਅਸੀਂ ਬਾਹਰੋਂ ਲੈ ਕੇ ਆ ਰਹੇ ਹਾਂ ਆਪਣੀ ਇਸ ਕੰਟਰੀ ਲਈ। ਸੋ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ ਤੇ ਆਟੋ ਕਲਾਸ ਦਾ ਕੰਮ ਵੀ ਕਰਦੇ ਹਾਂ। ਅੱਛਾ, ਇੱਕ ਦੱਸਿਓ ਕਮਿਊਨਿਟੀ ਦੇ ਵਿੱਚ ਵਲੰਟੀਅਰ ਕੰਮ ਕਿੰਨਾ ਕੁ ਕੀਤਾ, ਕੀ ਕੀਤਾ ਹੁਣ ਤੱਕ? ਗਿੱਲ ਸਾਹਿਬ ਜਦੋਂ ਇੱਥੇ ਆਏ ਸੀਗੇ ਉਦੋਂ ਨਗਰ ਕੀਰਤਨ ਆਪਣੇ ਇੱਥੇ ਦੇਖਣ ਜਾਂਦੇ ਆਪਾਂ, ਉਦੋਂ ਦੇਖਦਿਆਂ ਮਨ ਦੇ ਵਿੱਚ ਆਇਆ ਵੀ ਇੱਥੇ ਯਾਰ ਜਿਹੜਾ ਗਾਰਬੇਜ ਆਪਾਂ ਸੁੱਟ ਦਿੰਦੇ ਆ ਥੱਲੇ ਸਾਈਡ ਦੇ ਉੱਤੇ, ਉੱਥੋਂ ਮੈਂ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਅਸੀਂ 92 ਜਾਣਿਆਂ ਦਾ ਸਾਡਾ ਵਲੰਟੀਅਰ ਗਰੁੱਪ ਹੈਗਾ ਆ। ਵੈਰੀ ਗੁੱਡ। ਸੋ ਅਸੀਂ ਜਿਹੜਾ ਵੀ ਨਗਰ ਕੀਰਤਨ ਦੇ ਵਿੱਚ ਸਾਰਾ ਗਾਰਬੇਜ ਪਿਆ ਹੁੰਦਾ ਆ ਅਸੀਂ ਉਹ ਚੁੱਕਦੇ ਆ, ਉਹ ਚੁੱਕ ਕੇ ਅਸੀਂ ਡੰਪ ਕਰਦੇ ਆ। ਰਾਤ ਨੂੰ ਅਸੀਂ ਲਿਫਾਫੇ ਬੰਨ੍ਹ ਕੇ ਜਾਂਦੇ ਆ। ਅਸੀਂ ਕੋਈ ਸੰਸਥਾ ਨਹੀਂ ਬਣਾਈ, ਸਾਨੂੰ ਪੈਸੇ ਦੀ ਲੋੜ ਨਹੀਂ, ਕਿਉਂਕਿ $600-700 ਦੇ ਗਾਰਬੇਜ ਬੈਗ ਆ ਜਾਂਦੇ ਆ। ਸੋ ਅਸੀਂ $20-30 ਪਾ ਕੇ ਅਸੀਂ ਆਪ ਹੀ ਉਹਨੂੰ ਵੰਡ ਲੈਂਦੇ ਸਾਰੇ ਫਰੈਂਡ। ਤੇ ਸਾਡੇ 'ਚ ਕੋਈ ਪ੍ਰਧਾਨ ਨਹੀਂ ਹੈਗਾ, ਕੋਈ ਅਹੁਦੇਦਾਰ ਨਹੀਂ ਹੈਗਾ। ਅਸੀਂ 10 ਸਾਲ ਤੋਂ ਬਹੁਤ ਸਮੂਥਲੀ ਇੱਕ WhatsApp ਗਰੁੱਪ ਬਣਾਇਆ ਹੋਇਆ, ਉਹਦੇ ਆਧਾਰ ਦੇ ਉੱਤੇ ਅਸੀਂ ਗਾਰਬੇਜ ਚੁੱਕਦੇ ਹਾਂ ਤੇ ਸ਼ਾਮ ਨੂੰ ਸੁੱਟ ਕੇ ਤੇ ਅਸੀਂ ਘਰ ਨੂੰ ਆ ਜਾਂਦੇ ਹਾਂ। ਤੇ ਜਦੋਂ ਸਿਆਲ ਹੁੰਦਾ ਅਸੀਂ ਸਾਰੇ ਜਿਹੜੇ ਘਰਾਂ 'ਚ ਪੁਰਾਣੇ ਕੱਪੜੇ ਆ ਉਹ ਚੁੱਕਦੇ ਆ, ਸਾਨੂੰ ਕੰਬਲ ਵੀ ਦੇ ਦਿੰਦੇ ਆ। ਅਸੀਂ ਡਾਊਨਟਾਊਨ ਜਾ ਕੇ ਉਹਨਾਂ ਨੂੰ ਪ੍ਰੋਵਾਈਡ ਕਰਦੇ ਸੀਗੇ। ਬਿਲਕੁਲ ਠੀਕ। ਉਹ ਅਸੀਂ ਸਾਲ ਦੇ ਵਿੱਚ ਇੱਕ ਵਾਰੀ ਉਹ ਕਰਦੇ ਸਿਰਫ, ਤੇ ਇੱਕ ਵਾਰੀ ਅਸੀਂ ਗਾਰਬੇਜ ਚੁੱਕਦੇ ਆ। ਇਸ ਦੇ ਨਾਲ 2015 ਦੇ ਵਿੱਚ ਮੋਟਰਸਾਈਕਲਾਂ ਦੇ ਉੱਤੇ ਅਸੀਂ ਕ੍ਰਾਸ ਕੈਨੇਡਾ ਕੀਤੀ ਸੀਗੀ। $1 ਲੱਖ ਅਸੀਂ ਇਕੱਠਾ ਕੀਤਾ, ਕੈਂਸਰ ਸੁਸਾਇਟੀ ਨੂੰ ਦਿੱਤਾ ਜਿਹੜੀ ਰਿਸਰਚ ਕਰ ਰਹੀ ਸੀ ਕੈਂਸਰ ਦੇ ਉੱਤੇ। ਵੈਰੀ ਗੁੱਡ। ਤੇ ਇੱਕ ਵਾਰੀ ਅਸੀਂ ਇੱਥੋਂ ਇੰਡੀਆ ਨੂੰ ਮੋਟਰਸਾਈਕਲਾਂ ਤੇ ਗਏ ਸੀਗੇ ਤੇ ਅਸੀਂ ਉਦੋਂ ਵੀ $1 ਲੱਖ ਇਕੱਠਾ ਕਰਕੇ ਰਵੀ ਸਿੰਘ ਖਾਲਸਾ ਸਾਹਿਬ ਨੂੰ ਦਿੱਤਾ। ਵੈਰੀ ਗੁੱਡ। ਅੱਛਾ, ਹੁਣ ਸਰੀ ਨਾਰਥ ਦੇ ਵਿੱਚ ਟਫ ਫਾਈਟ ਹੈ ਤੁਹਾਡੀ, ਸਾਹਮਣੇ ਮਿਨਿਸਟਰ ਨੇ ਰਚਨਾ ਸਿੰਘ ਜੀ, ਤੇ ਲੋਕ ਹੁਣ ਡੋਰ ਟੂ ਡੋਰ ਤੁਸੀਂ ਸ਼ੁਰੂ ਕਰ ਦਿੱਤਾ, ਲੋਕ ਕਹਿੰਦੇ ਕੀ ਨੇ, ਇਸ਼ੂਜ਼ ਕੀ ਨੇ? ਟਫ ਰਾਈਡ ਦੇ ਉੱਤੋਂ ਗਿੱਲ ਸਾਹਿਬ ਮੇਰੀ ਜਦੋਂ ਜੌਨ ਨੂੰ ਮੈਂ ਮਿਲਿਆ ਸੀਗਾ, ਹੀ ਇਜ਼ ਵੈਰੀ ਓਨੈਸਟ। ਤੁਸੀਂ ਦੇਖਿਆ ਬਹੁਤ ਪੋਲਾਈਟ ਨੇ ਤੇ ਹਾਰਡ ਵਰਕਰ ਨੇ। ਤੇ ਜਦੋਂ ਬੰਦਾ ਕੋਈ ਤੁਹਾਡਾ ਜਿਹੜਾ ਲੀਡਰ ਆ ਉਹ ਮਤਲਬ ਕਿ ਬਗਾਵਤ ਕਰਦਾ ਵੀ ਨਹੀਂ ਯਾਰ ਆਹ ਚੀਜ਼ਾਂ ਸਹੀ ਹੋ ਰਹੀਆਂ, ਮਿਨਿਸਟਰ ਵੀ ਰਹੇ ਨੇ, ਪਾਰਟੀ ਛੱਡ ਦਿੱਤੀ, MLA ਛੱਡ ਦਿੱਤੀ। ਇਹਨਾਂ ਨੂੰ ਜੋ ਮੈਂ ਪੜ੍ਹਿਆ, ਇਹਨਾਂ ਨੂੰ ਦੇਖਿਆ, ਇਹਨਾਂ ਦੀ ਜਿਹੜੀ ਮਤਲਬ ਕਿ ਸੋਚ ਆ ਉਹ ਇੱਕ ਆਮ ਇਨਸਾਨ ਦੇ ਪ੍ਰਤੀ ਹੈਗੀ ਆ ਵੀ ਨਹੀਂ ਯਾਰ ਆਹ ਜਿਹੜਾ ਇਹਦੇ ਵਿੱਚ ਆਪਣੇ ਬਰੂਸ ਨੇ ਵੀ ਬੋਲਿਆ ਸੀ ਉੱਥੇ ਵੀ ਦੂਜਾ ਵੀ ਸਾਡੇ ਬੱਚੇ ਜੇ ਆਪਾਂ ਇੱਥੇ ਸਪੀਚ ਨਹੀਂ ਕਰ ਸਕਦੇ ਇਹਦੇ ਵਿੱਚ ਸੋਚੀ ਦੀ, ਹਾਂਜੀ ਸਾਡੇ ਬੱਚੇ ਉੱਥੇ ਕਾਹਤੋਂ ਸਕੂਲਾਂ ਦੇ ਵਿੱਚ ਲਰਨ ਕਰਨ, ਹਨਾ। ਤੇ ਉਹ ਜਿਹੜੀਆਂ ਇਹ ਚੀਜ਼ਾਂ ਮੈਂ ਪੜ੍ਹੀਆਂ ਇਹਨਾਂ ਬਾਰੇ, ਉਹ ਪੜ੍ਹਦਿਆਂ ਮੇਰੇ ਮਨ ਨੂੰ ਲੱਗਿਆ ਵੀ ਨਹੀਂ ਯਾਰ, ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਰਾਜਨੀਤੀ ਦੇ ਵਿੱਚ ਇੰਡੀਆ ਦੇ ਵਿੱਚੋਂ ਵੀ ਕਾਲਜਾਂ ਦੇ ਵਿੱਚ ਇੱਥੇ ਆ ਕੇ ਵੀ ਮੈਂ ਹਰ ਇੱਕ ਪਾਰਟੀ ਨਾਲ ਕੰਮ ਕੀਤਾ, ਪਰ ਜ਼ਿਆਦਾ ਮੈਂ ਮਤਲਬ ਕਿ ਤੁਹਾਨੂੰ ਵੀ ਪਤਾ ਡੋਰ ਨੌਕਿੰਗ ਕੀਤੀ ਆ, ਤੁਹਾਡੇ ਲਈ ਵੀ ਕੀਤੀ ਆ, ਹਿੱਕ ਠੋਕ ਕੇ ਕੀਤੀ ਆ, ਤੇ ਆਪਾਂ ਕੰਮ ਕੀਤਾ ਹਾਂ ਇੱਥੇ ਪਾਰਟੀਆਂ ਦੇ ਨਾਲ। ਪਰ ਮੈਂ ਜਦੋਂ ਜਿਹੜੀ ਚੀਜ਼ ਲੱਭ ਰਿਹਾ ਸੀਗਾ ਉਹ ਮੈਨੂੰ ਇਹਨਾਂ ਕੋਲੋਂ ਲੱਭੀ, ਇਹਨਾਂ ਦੀ ਵੈਲਿਊਜ਼ ਮੇਰੀ ਵੈਲਿਊ ਨਾਲ ਮੈਚ ਕੀਤੀਆਂ। ਫਿਰ ਮੈਨੂੰ ਲੱਗਿਆ ਵੀ ਇਹ ਮੈਨੂੰ ਜਦੋਂ ਮੈਂ ਸ਼ੁਰੂ 'ਚ ਇਹ ਮੈਨੂੰ ਕਹਿੰਦੇ ਵੀ ਤੂੰ ਜਿੱਥੋਂ ਮਰਜ਼ੀ ਖਲੋ ਜਾ ਸਰੀ ਦੇ ਵਿੱਚੋਂ, ਵੀ ਸਾਨੂੰ ਤੇਰਾ ਜਿਹੜਾ ਸੀ ਤੇਰਾ 4 ਬੰਦਿਆਂ ਨੂੰ ਤੇਰਾ ਰੈਫਰੈਂਸ ਲਿਆ ਤੇ 100 ਦੇ ਵਿੱਚੋਂ 100 ਦਿੱਤਾ ਸਾਨੂੰ ਸਾਰਿਆਂ ਨੇ, ਤੂੰ ਸਰੀ ਦੇ ਵਿੱਚੋਂ ਜਿੱਥੋਂ ਮਰਜ਼ੀ ਖੜ ਜਾ। ਮੈਂ ਕਿਹਾ ਵੀ ਨਹੀਂ ਮੈਂ ਖੜੂੰਗਾ ਤੇ ਰਚਨਾ ਸਿੰਘ ਦੇ ਵਿਰੁੱਧ ਹੀ ਖੜੂੰਗਾ। ਇਹ ਮੈਨੂੰ ਕਹਿੰਦੇ ਵੀ NDP ਦੀ ਬੜੀ ਸਟਰੋਂਗ ਸੀਟ ਆ। ਬਿਲਕੁਲ ਠੀਕ ਹੈ। ਤੇ ਮੈਂ ਕਿਹਾ ਵੀ ਉਹ ਨੌਰਥ ਸਰੀ ਕਰ ਦਿੱਤੀ ਆ ਵੀ ਇਟਸ ਅਪ ਟੂ ਯੂ। ਮੈਂ ਕਿਹਾ ਮੈਨੂੰ ਜਿੱਤ ਹਾਰ ਦੇ ਨਾਲ ਨਹੀਂ ਹੈਗਾ, ਲੈਣ ਨੂੰ ਤਾਂ ਕੋਈ ਸੌਖੀ ਰਾਈਡ ਵੀ ਲੈ ਸਕਦੇ ਸੀ, ਬਿਲਕੁਲ ਲੈ ਸਕਦੇ। ਲੀਡਰ ਨਾਲ ਬੈਠੇ ਨੇ, ਮੈਨੂੰ ਕਿਹਾ ਵੀ ਮੈਂ ਕਿਹਾ ਨਹੀਂ ਆਪਣਾ ਕੰਮ ਹੈ ਲੜਨਾ ਤੇ ਆਪਾਂ ਹਾਰਡ ਵਰਕ ਕਰਨਾ। ਹੁਣ ਮੈਂ ਗਿੱਲ ਸਾਹਿਬ 2000 ਘਰ ਆਲਰੇਡੀ ਕੱਢ ਚੁੱਕਾ ਹਾਂ, ਡੋਰ ਨੌਕਿੰਗ ਕਰ ਚੁੱਕਾ ਹਾਂ। ਕੰਮ ਤੇ ਆਪਾਂ ਬੰਦ ਕੀਤਾ ਹੋਇਆ ਜਾਣਾ ਤੇ ਸਿਰਫ ਇਸੇ ਕੰਮ ਨੂੰ ਆ ਵੀ ਕੱਲ੍ਹ ਨੂੰ ਮਨ ਦੇ ਵਿੱਚ ਨਾ ਰਹਿ ਜਾਏ ਵੀ ਮੈਂ ਕੁਝ ਕੀਤਾ ਨਹੀਂ, ਕਮੀ ਰਹਿ ਗਈ ਕੋਈ। ਤੇ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਆ, ਮੈਂ ਲੋਕਾਂ ਦੇ ਜਾਣਦਾ ਆ, ਲੋਕੀ ਕਹਿੰਦੇ ਓਕੇ ਕੰਜ਼ਰਵੇਟਿਵ ਪਾਰਟੀ ਮੋਸਟ ਵੈਲਕਮ। ਤੇ ਕਹਿੰਦੇ ਕੀ ਨੇ, ਇਸ਼ੂ ਕੀ ਦੱਸਦੇ ਨੇ ਜ਼ਿਆਦਾ ਕੀ ਨੇ? ਲੋਕਾਂ ਦਾ ਸਭ ਤੋਂ ਵੱਡਾ ਇਸ਼ੂ ਹੈ ਜੀ ਹਸਪੀਟਲ। ਸਭ ਤੋਂ ਵੱਡਾ ਇਸ਼ੂ ਜਿਹੜੇ ਬੰਦੇ ਨੂੰ ਪੁੱਛੋ ਉਹ ਕਹਿੰਦੇ ਅਸੀਂ ਸਾਨੂੰ ਪਤਾ ਸੀ ਹਸਪੀਟਲ ਜਾਣਾ, ਹੁਣ ਸਾਡੀ 12 ਘੰਟਿਆਂ ਬਾਅਦ ਵਾਰੀ ਹੋਣੀ ਆ, ਪੂਰੀ ਸ਼ਿਫਟ ਲੱਗਣੀ ਆ। ਅਸੀਂ ਘਰੋਂ ਕਈ ਵਾਰੀ ਜਿਹੜਾ ਨਾਲ ਬੰਦਾ ਜਾਂਦਾ ਰੋਟੀ ਰਾਟੀ ਨਾਲ ਹੀ ਲੈ ਜਾਂਦੇ ਆ। ਇਹ ਹਾਲਾਤ ਜਿਹੜਾ ਤੁਸੀਂ ਸਾਡੇ ਤੋਂ ਜ਼ਿਆਦਾ ਜਾਣਦੇ ਆ, ਇੱਥੇ ਤੁਹਾਨੂੰ ਰੋਜ਼ ਖਬਰਾਂ ਆਉਂਦੀਆਂ ਨੇ ਤੇ ਅਸੀਂ ਤੁਹਾਡੇ ਤੋਂ ਸੁਣਦੇ ਹਾਂ ਰੇਡੀਓ ਤੋਂ, TV ਤੋਂ, ਤੇ ਇਹ ਚੀਜ਼ਾਂ ਜਦੋਂ ਸੁਣਦੇ ਹਾਂ ਤੇ ਲੋਕੀ ਬਹੁਤ ਆਹ ਮਾਰੇ ਨੇ। ਲੋਕੀ ਨਹੀਂ ਲਾਈਕ ਕਰ ਰਹੇ ਵੀ ਅਸੀਂ ਇੰਨਾ ਤੰਗ, ਇੰਨਾ ਟੈਕਸ ਪੇਅਰ ਅਸੀਂ ਟੈਕਸ ਦੇ ਦਿੱਤਾ ਗਵਰਨਮੈਂਟ ਨੂੰ ਤੇ ਅਸੀਂ ਆਹ ਡਿਜ਼ਰਵ ਥੋੜ੍ਹਾ ਕਰਦੇ ਹਾਂ। ਮੇਰੀ ਅੱਜ ਸਵੇਰੇ ਆਪਣੇ ਗਗਨ ਭਾਜੀ ਟਰੱਕਰ ਨੇ ਜਿਹੜੇ ਸਪੋਕਸ ਪਰਸਨ ਨੇ ਹਾਂਜੀ, ਉਹਨਾਂ ਨਾਲ ਗੱਲ ਹੋ ਰਹੀ ਸੀ ਵੱਡੇ ਭਾਜੀ ਹੁਣਾਂ ਨਾਲ, ਤੇ ਉਹਨਾਂ ਨੇ ਮੈਂ ਉਹ ਉੱਦਾਂ ਵੀ ਗੱਲਬਾਤ ਹੁੰਦੀ ਰਹਿੰਦੀ। ਉਹ ਕਹਿੰਦੇ ਵੀ ਜਿਹੜੇ ਆ ਨਦੀ ਤੋਂ ਪਾਰ ਇੱਧਰਲੇ ਬੰਨੇ
ਹੋਰ ਵਤਾਰਾ ਤੇ ਉਧਰਲੇ ਬੰਨੇ ਹੋਰ ਵਤਾਰਾ ਆ। ਮਤਲਬ ਜਦੋਂ ਆਪਾਂ ਆਪਣੇ ਵੱਡਿਆਂ ਨਾਲ ਵੀ ਗੱਲ ਕਰਦੇ ਆ ਤੇ ਉਹ ਸਾਨੂੰ ਪਤਾ ਲੱਗਦਾ ਵੀ ਵਾਕਿਆ ਹੀ ਇਹ ਚੀਜ਼ਾਂ ਹੋ ਰਹੀਆਂ ਨੇ। ਤੇ ਜਦੋਂ ਹੁਣ ਮੈਂ ਘਰਾਂ 'ਚ ਜਾਂਦਾ, ਲੋਕੀ ਮੈਨੂੰ ਬਹੁਤ ਕੁਐਸਚਨ ਕਰਦੇ ਨੇ ਵੀ ਸਾਡੇ ਸਕੂਲਾਂ ਦੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ। ਉਹ ਕਹਿੰਦੇ ਵੀ ਤੁਸੀਂ ਟੀਚਰਾਂ ਨਾਲ ਗੱਲ ਕਰੋ। ਮੈਂ ਕਿਹਾ ਵੀ ਉੱਥੇ ਜਿਹੜਾ ਐਮਸਪੋਰਟ ਦੇ ਵਿੱਚ ਇੰਨੇ ਲੋਕ ਬਾਹਰ ਖੜੇ ਨੇ, ਠੰਡ ਦੇ ਵਿੱਚ ਸੋਜੀ ਦੇ ਖਿਲਾਫ ਖੜੇ ਨੇ, ਠੰਡ ਦੇ ਵਿੱਚ ਬਾਹਰ ਬੈਠੇ ਨੇ। ਤੁਸੀਂ ਇੱਕ ਵਾਰੀ ਜਾ ਕੇ ਉਹਨਾਂ ਨਾਲ ਗੱਲ ਤਾਂ ਕਰੋ। ਇੱਕ ਵਾਰੀ ਪੁੱਛੋ ਤਾਂ ਸਹੀ, ਯਾਰ ਅਸੀਂ ਤੁਹਾਡੇ ਬਣਾਏ ਹੋਏ ਨੁਮਾਇੰਦੇ ਆ। ਕੋਈ ਨਹੀਂ ਜਾਂਦਾ। ਧੰਨਵਾਦ, ਤੁਸੀਂ ਵੀ ਆਏ ਹੋ ਤੇ ਆਪਣਾ ਕੰਟੈਕਟ ਨੰਬਰ ਦੇ ਕੇ ਜਾਓ, ਲੋਕਾਂ ਨੇ ਪਹੁੰਚ ਤੁਹਾਡੇ ਤੱਕ ਕਰਨੀ ਹੈ। ਸਰ ਮਨਦੀਪ ਸਿੰਘ ਧਾਲੀਵਾਲ, ਉਹਨਾਂ ਨਾਲ ਅੱਜ ਇੱਕ ਬਰੀਫ ਉਹਨਾਂ ਦੀ ਇੰਟਰੋਡਕਸ਼ਨ ਹੋਈ ਆ। ਆਉਣ ਵਾਲੇ ਸਮੇਂ 'ਚ ਉਹ ਸ਼ੋਅ 'ਤੇ ਆਉਂਦੇ ਰਹਿਣਗੇ। ਸਠਿਆਲਾ ਪਿੰਡ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਤੇ ਕਬੱਡੀ ਦੇ ਵੱਡੇ ਪਲੇਅਰ ਰਹੇ ਨੇ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ। ਇੱਥੇ ਆ ਕੇ ਇੱਕ ਸਕਸੈਸਫੁਲ ਬਿਜ਼ਨਸ ਉਹਨਾਂ ਨੇ ਕੀਤਾ। ਤੇ ਚੈਲੰਜ ਹੈ ਇਹ, ਤੁਸੀਂ ਇਹ ਨਹੀਂ ਹੈ ਵੀ ਵੱਡੇ ਬਰੋਟੇ ਪੱਟ ਨਹੀਂ ਹੁੰਦੇ, ਪੱਟੇ ਜਾਂਦੇ ਆ। ਜਾਂ ਤੁਸੀਂ ਕੰਮ ਕਰਨਾ ਤਾਂ ਲੋਕਾਂ ਦੀ ਮਰਜ਼ੀ ਆ ਬਈ ਵੋਟ ਪਾਉਣੀ ਆ। ਉਹ ਵੀ ਇਸ ਇੱਕ ਦਿਨ ਨਵੇਂ ਸੀ, ਕੋਈ 20 ਸਾਲ ਪਹਿਲਾਂ ਸ਼ੁਰੂ ਹੋਇਆ, ਉਹ ਇਸ ਤਰ੍ਹਾਂ ਸ਼ੁਰੂ ਹੋਇਆ। ਅਖੀਰ 'ਚ ਆਪਣਾ ਕੰਟੈਕਟ ਨੰਬਰ ਦੇ ਕੇ ਜਾਓ ਜੀ। ਹਾਂਜੀ ਗਿੱਲ ਸਾਹਿਬ, ਮੇਰਾ ਕੰਟੈਕਟ ਨੰਬਰ ਹੈਗਾ 604 729 2133 604 729 2133। ਮਨਦੀਪ ਢਾਲੀਵਾਲ, ਕਾਲ ਮੀ 24 ਆਵਰ ਅਵੇਲੇਬਲ। ਥੈਂਕ ਯੂ, ਧੰਨਵਾਦ ਜੀ। ਸ਼ੁਭ ਸ਼ਾਮ। ਥੈਂਕ ਯੂ ਜੀ। ਥੈਂਕ ਯੂ। ਸਿੱਖੀ ਯੂਥ ਕੈਂਪ, ਜਿਹੜਾ ਸਿੱਖੀ ਕੈਂਪ 2024 ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ ਸਰੀ ਡੈਲਟਾ ਦੇ ਵਿੱਚ ਲੱਗਣ ਜਾ ਰਿਹਾ ਹੈ। 7 ਤੋਂ 25 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਇਸ ਕੈਂਪ 'ਚ ਭੇਜੋ। 19 ਤੋਂ 22 ਮਾਰਚ ਤੱਕ ਸਵੇਰੇ 9 ਤੋਂ 8 ਨੇ 4 ਵਜੇ ਤੱਕ। ਨਾਲ ਸਿਮਰਨ ਹੋਣੇ ਨੇ ਮੇਨ ਹਾਲ ਦੇ ਵਿੱਚ। 22, 23, 24 ਮਾਰਚ ਨੂੰ ਭਾਈ ਅਜੀਤ ਸਿੰਘ UK ਦੀਵਾਨ ਸਜਾਉਣਗੇ। 604 690 1122 ਨੰਬਰ ਹੈ, ਤੇ mysimran.info ਤੇ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਸਿੱਖ ਸੰਗਤ ਆਫ ਕੈਨੇਡਾ ਵੱਲੋਂ ਸਿੱਖੀ ਕੈਂਪ 2024 ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ ਸਰੀ ਡੈਲਟਾ ਚਲਾਇਆ ਜਾ ਰਿਹਾ। ਤੇ 17 ਨੂੰ ਇਸ ਐਤਵਾਰ ਨੂੰ ਹੋਲਾ ਮਹੱਲਾ ਵੀ ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ ਸਰੀ ਡੈਲਟਾ ਦੇ ਵਿੱਚ ਮਨਾਇਆ ਜਾਏਗਾ ਖਾਲਸਾਈ ਜਾਹੋ ਜਲਾਲ ਦੇ ਨਾਲ। ਤੇ ਇਸ ਮੇਲੇ ਦੇ ਵਿੱਚ ਹੋਲੇ ਮਹੱਲੇ 'ਚ ਸ਼ਾਮਲ ਹੋਵੋ। ਭਾਈ ਸਾਹਿਬ ਭਾਈ ਜੰਗਵੀਰ ਸਿੰਘ ਕਥਾ ਐਤਵਾਰ ਤੋਂ ਸ਼ੁਰੂ ਕਰ ਰਹੇ ਨੇ। ਹੋਰ ਵੀ ਰਾਗੀ ਢਾਡੀ ਪਹੁੰਚੇ ਹੋਏ ਨੇ। ਘੋੜਿਆਂ ਤੇ ਖਾਲਸਾ ਜਾਨ ਭਾਈ ਤੇ ਸਵਾਰ ਹੋਏਗਾ ਐਤਵਾਰ ਨੂੰ ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ ਸਰੀ ਡੈਲਟਾ 'ਚ। ਪਰਦੇਸੀ ਜਦ ਅਸੀਂ ਹੋਏ, ਇੱਥੇ ਆ ਕੇ ਨਵੀਆਂ ਚੀਜ਼ਾਂ ਸਾਨੂੰ ਮਿਲ ਗਈਆਂ। ਰਹਿਣਾ ਬਹਿਣਾ ਸ਼ੁਰੂ 'ਚ ਜਦ ਆਏ, ਅੱਜ ਤੋਂ 20 ਸਾਲ ਪਹਿਲਾਂ। ਹੁਣ ਜਿਹੜਾ ਬੰਦਾ ਇਹ ਮਹਿਸੂਸ ਕਰੇ ਨਾ ਮੈਂ ਤਾਂ ਪੜ੍ਹਿਆ ਲਿਖਿਆ, ਉਹਨੂੰ ਘਰ ਦੇ ਜਿੱਥੇ ਆਇਆ ਨਾ ਉਹ ਦੱਸਣਾ ਚਾਹੁੰਦੇ, ਨਾ ਉਹ ਪੁੱਛਣਾ ਚਾਹੁੰਦਾ। ਸ਼ਾਵਰ ਦਾ ਜਿਹੜਾ ਸਿਸਟਮ ਪੁਰਾਣੇ ਵਾਲੇ, ਹੁਣ ਤਾਂ ਨੌਬ ਜੀ ਨਿਕਲ ਕੇ ਤੇ ਦੱਬ ਕੇ ਆਪਾਂ ਕਰ ਦਿੰਦੇ ਹਾਂ। ਉਹਦੇ ਜਿੱਥੋਂ ਪਾਣੀ ਨਿਕਲਦਾ ਸੀ ਉਹਦੇ ਵਿੱਚ ਹੀ ਇੱਕ ਸਿਸਟਮ ਲੱਗਿਆ ਜਿਹਨੂੰ ਬਾਹਰ ਨੂੰ ਆਪਾਂ ਖਿੱਚਦੇ, ਫਿਰ ਉੱਪਰ ਸ਼ਾਵਰ ਚੱਲਦਾ। ਬੜੀਆਂ ਨਵੀਆਂ ਚੀਜ਼ਾਂ। ਇੱਥੇ ਆ ਕੇ ਅਗਲਾ ਕਹਿੰਦਾ ਯਾਰ ਕਮਾਲ ਕਰਦੀ, ਇੱਥੋਂ ਪਹਿਲਾਂ ਪਾਣੀ ਵਗਦਾ, ਇਹਨੂੰ ਥੱਲੇ ਨੂੰ ਕਰ ਦਿੰਦੇ, ਪਾਣੀ ਉੱਪਰ ਨਹੀਂ ਨਿਕਲ ਜਾਂਦਾ। ਬਹੁਤਾ ਚਿਰ ਲੋਕਾਂ ਨੂੰ ਪਤਾ ਨਹੀਂ ਲੱਗਿਆ। ਜਿਵੇਂ ਔਲੂ 'ਚ ਬਹਿ ਕੇ ਨਹਾਉਂਦੇ ਸੀ ਬਹੁਤ, ਉਸ ਤਰ੍ਹਾਂ ਹੀ ਬਹਿ ਕੇ ਨਹਾਉਂਦੇ ਰਹੇ। ਉਂਜਲਾਂ ਨਾਲ ਪਾਣੀ ਪਾਉਂਦੇ ਰਹੇ, ਕਿਹੜਾ ਉੱਥੇ ਵਿੱਚ ਕੱਪ ਹੁੰਦਾ ਸੀ। ਤੇ ਲਾਈਟਾਂ ਸਵਿੱਚਾਂ ਪੁੱਠੀਆਂ ਜਗਦੀਆਂ, ਸਾਰੀਆਂ ਚੀਜ਼ਾਂ ਦਾ ਫਰਕ ਹੈ। ਤੇ ਲਗਜ਼ਰੀ ਹੋ ਜਾਂਦੀ ਹੈ, ਖਾਣ ਪੀਣ ਵਾਲਿਆਂ ਨੂੰ ਸਹੂਲਤਾਂ ਹੋ ਜਾਂਦੀਆਂ ਨੇ। ਜਿਹੜੀਆਂ ਚੀਜ਼ਾਂ ਉੱਥੇ 6 ਮਹੀਨੇ ਬਾਅਦ ਮਿਲਦੀਆਂ, ਇੱਥੇ ਹਰ ਰੋਜ਼ ਮਿਲਦੀਆਂ। ਗੱਡੀਆਂ ਦਰਾਂ ਮੂਹਰੇ ਖੜੀਆਂ ਨੇ, ਖਾਣਾ ਪੀਣਾ। ਆ ਕੇ ਇੱਕ ਸ਼ੁਰੂ 'ਚ ਦੁੱਧ ਠੰਡੇ ਵਾਲਾ ਬੜਾ ਕੰਮ ਚੱਲਦਾ ਇੱਥੇ। ਹੁਣ ਤਾਂ ਫਰਕ ਪੈ ਗਿਆ। 20-25 ਸਾਲ ਪਹਿਲਾਂ ਰੋਟੀ ਦੇ ਨਾਲ ਠੰਡਾ ਦੁੱਧ ਪੀਂਦੇ। ਯਾਰ ਆਹ ਕੀ ਕੰਮ ਹੈ? ਇਹ ਨਵਾਂ ਹੀ ਕੰਮ। ਰੋਟੀ ਸਬਜ਼ੀ ਗਰਮ ਹੈ ਤੇ ਨਾਲ ਠੰਡਾ ਦੁੱਧ ਪੀਂਦੇ ਆ। ਸਾਰਾ ਕੁਛ ਹੀ ਨਹਾਉਣ ਧੋਣ ਦਾ ਫਰਕ ਪੈ ਜਾਂਦਾ ਹੈ। ਸਾਬਣ ਦੀ ਜਗ੍ਹਾ ਝੱਗ ਵਾਲੇ ਸ਼ੈਂਪੂ ਆ ਜਾਂਦੇ ਨੇ। ਬੰਦਾ ਸਵਾਰ ਕੇ ਮਲ ਲਵੇ, ਜਿਹਦੇ ਵਾਲ ਨੇ ਤੇ ਸ਼ੀਸ਼ੇ ਵੱਲ ਝਾਕ ਕੇ ਉਹਨੂੰ ਆਪਣੇ ਆਪ ਤੋਂ ਡਰ ਲੱਗਦਾ, ਝੱਗੋ ਝੱਗ ਹੋਇਆ ਖੜਾ ਹੁੰਦਾ। ਤੇ ਸਿਖਾ ਦਿੰਦੇ ਨੇ। ਚਲੋ ਹੁਣ ਤਾਂ ਬੜਾ ਅਲੱਗ ਹੈ। ਤੇ ਉੱਥੋਂ ਵੀ ਜਿਹੜੇ ਤੁਰਦੇ ਫਿਰਦੇ ਸੀ, ਇਹ ਜੀ ਤੁਸੀਂ ਡਿਓਡੋਰੈਂਟ ਲਾਓ ਤੇ ਆਹ ਲਾਓ, ਇਹ ਲਾਓ, ਆਪਸ ਵਿੱਚ ਆਪਾਂ ਦੱਸਦੇ ਹਾਂ ਵੀ ਇਸ ਤਰ੍ਹਾਂ ਸਾਫ਼ ਰਹੋ। ਤੇ ਗਰਦ ਇੱਥੇ ਬੜੀ, ਤੇ ਗਰਮੀ ਠੰਡ, AC ਹਵਾ, ਸਾਰਾ ਕੁਛ ਹੀ ਆ। ਬੰਦਾ ਬਾਹਰ ਨਿਕਲ ਕੇ ਸੁੰਘਦਾ ਤਾਂ ਉਹ ਕਹਿੰਦਾ ਵੀ ਬੱਲੇ ਬੱਲੇ ਹੋ ਗਈ।
ਅੱਛਾ, ਜਦ ਇੱਥੋਂ ਜਾਂਦਾ ਹੈ ਉਹਨੂੰ ਉਹ ਘਰ ਦੇ ਹਰ ਇੱਕ ਖੂੰਜੇ ਨੂੰ ਪਿਆਰਦਾ। ਉਹ ਜਿਹੜਾ ਪੁਰਾਣਾ ਘਰ ਬਹੁਤੇ ਨੇ ਤਾਂ ਢਾਹ ਕੇ ਕੋਠਿਆਂ ਨੇ ਮਾਰਤੀ ਮੱਤ, ਕੋਠੀਆਂ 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 ਕੋਠੀਆਂ। ਕਿਸਮਤ ਵਾਲਿਆਂ ਨੇ ਪੁਰਾਣੀਆਂ ਬੈਠਕਾਂ ਰੱਖੀਆਂ ਨੇ ਜਿਹਦੇ ਵਿੱਚ ਪੁਰਾਣਾ ਤੁਹਾਡੇ ਸ਼ਤੀਰੀਆਂ ਪਈਆਂ, ਬਾਲੇ ਪਏ ਨੇ, ਕਈਆਂ ਨੇ ਰੱਖ ਲਈਆਂ, ਕਈਆਂ ਨੇ ਢਾਹਤੀਆਂ। ਪੁਰਾਣੇ ਕੰਸ ਨੇ, ਚਾਹੇ ਮੂਹਰੇ ਸੜਕਾਂ ਉੱਚੀਆਂ ਹੋ ਗਈਆਂ, ਉਹ ਘਰ ਚਾਹੇ ਨੀਵਾਂ ਹੋ ਜਾਵੇ, ਫਿਰ ਵੀ ਰੱਖ ਲਓ, ਕੋਠੀ ਬਣਾ ਲਓ। ਉੱਥੇ ਕਿਹੜਾ ਕੋਈ ਸਕੁਅਰ ਫੁਟੇਜ ਨਾਲ ਮਿਲਦਾ ਹੈ, ਉੱਥੇ ਤਾਂ ਬਲਣਾ ਹੀ ਆ ਆਲੇ ਦੁਆਲੇ। ਵਿਸਵਾ 70-80 ਹਜ਼ਾਰ ਦਾ ਮਿਲਦਾ, ਨਾਲ ਦੇ ਘਰ ਵਿਕਦੇ ਨੇ ਢਾਹ ਕੇ, ਜਿਹੜਾ ਜਿੱਧਰ ਨੂੰ ਮਰਜ਼ੀ ਤੋੜੋ, ਪਰ ਅਸਲ ਪਹਿਲਾਂ ਨਾ ਢਾਹੋ ਜਿਹਦੇ 'ਤੇ ਨਾਂ ਲਿਖਿਆ ਹੈ ਬਜ਼ੁਰਗਾਂ ਦਾ, ਜਿਨ੍ਹਾਂ 'ਤੇ ਰੋਸ਼ਨਦਾਨ ਉੱਪਰ ਨੇ ਉਹਨਾਂ 'ਤੇ। ਅੱਛਾ, ਉਹੀ ਘਰ ਦੇ ਵਿੱਚ ਉੱਥੇ ਹੀ ਜਾ ਕੇ 4 ਕੁ ਦਿਨ ਪਹਿਲਾਂ ਲੱਗਦਾ ਉਹ ਗਰਦ ਉੱਠਦੀ ਆ, ਸ਼ੀਸ਼ੇ ਬੰਦ ਕਰੋ, ਮਿੱਟੀ ਆ ਗਈ, ਡੰਟੀ ਆ, ਸਾਡੀ ਤਾਈ ਕਹਿੰਦੀ ਹੁੰਦੀ ਸੀ ਡੰਟੀ ਆ, ਅਤੇ ਉਹ ਡੰਟੀ ਯਾਦ ਆ ਜਾਂਦੀ ਆ। ਦੋਨੇ ਤੁਰ ਗਏ ਹੁਣ ਤਾਂ, ਪਰਿਵਾਰ ਉਹਨਾਂ ਦਾ ਇੱਥੇ ਵੱਸਦਾ। ਤਾਈ ਕਹਿੰਦੀ ਡੰਟੀ ਆ, ਇਹ ਮਿੱਟੀ ਬਹੁਤ ਜਗਦੀ ਆ। ਮੂਹਰੇ ਤੁਰਿਆ ਜਾਂਦਾ, ਕਹਿੰਦਾ ਜਦ ਟਵਾ ਸੰਚਾਲੂ ਵਾਲੀ ਮਸ਼ੀਨ 'ਤੇ ਬੈਠੀ ਹੁੰਦੀ ਆ, ਮੈਨੂੰ ਟੋਹ ਕੇ ਲਾਉਣੀ ਪੈਂਦੀ ਆ ਵੀ ਮੇਰੇ ਵਾਲੀ ਕਿਹੜੀ ਆ। ਉਹ ਅੱਛਾ, ਉੱਥੇ ਜਾ ਕੇ ਇਹ ਮਿੱਟੀ ਘੱਟਾ ਜੇ ਉਹ ਆ, ਹੁਣ ਅਪ੍ਰੈਲ ਮਈ ਜਾਣਾ, ਕਹਿੰਦਾ ਗਰਮੀ ਬਹੁਤ ਆ, ਉਹ ਗਰਮੀ 'ਚ ਐਂ ਕਿਵੇਂ ਰਹੇਗਾ ਜੇ। ਦੇਖ ਲੈ ਜਾ ਕੇ ਉੱਥੇ ਉਹ ਢਲਕਿਆ ਮੰਜਾ, ਚੱਲ ਹੁਣ ਅੰਦਰ ਤਾਂ ਬੈੱਡ ਬੁੱਡ ਉਸ ਤਰ੍ਹਾਂ ਦੇ ਲਾਤੇ, ਪਰ ਜਿਹੜੀ ਮੰਜੇ 'ਤੇ ਨੀਂਦ ਆਉਂਦੀ ਹੈ, ਇੱਥੇ ਹੁਣ ਮੈਟਰਸ, ਇੱਥੋਂ ਬਟਨ ਦਾ ਬੁੱਚਾ ਹੁੰਦਾ, ਇੱਥੋਂ ਨੀਵਾਂ ਹੁੰਦਾ, ਇਹ ਬੋਡੀ ਤੁਹਾਡੀ ਕੰਟੂਰਸ ਦੇ ਨਾਲ, ਫਿਰ ਇਹ ਤੁਹਾਡੀ ਇੱਕ ਆਈ ਸੀ ਨਾ 20 ਸਾਲ ਪਹਿਲਾਂ ਮੈਮਰੀ ਫੋਮ ਦਾ ਨਾਂ ਚੱਲ ਪਿਆ। ਉਹ ਮੈਂ ਕਿਹਾ ਇਹ ਕੀ ਹੁੰਦੀ ਹੈ, ਜਦ ਉਹਨਾਂ ਦੀ ਲਾਈਵ ਔਨ ਲੋਕੇਸ਼ਨ ਕਰ ਜਾਣ, ਕਹਿੰਦੇ ਜਿੱਥੇ ਬੰਦਾ ਪੈਂਦਾ ਉਹਦੇ ਹਿਸਾਬ ਨਾਲ ਡੂੰਘ ਪੈ ਜਾਂਦਾ ਇਹ 'ਚ, ਤੁਹਾਡੀ ਬੋਡੀ ਦੇ ਕੰਟੂਰਸ ਨੇ ਉਹਦੇ ਹਿਸਾਬ ਨਾਲ ਉੱਚਾ ਨੀਵਾਂ ਹੁੰਦਾ। ਅਤੇ ਮੈਂ ਕਿਹਾ ਉੱਥੇ ਵਾਲੇ ਕੰਟੂਰ ਦੇਖ ਲਾ ਵੀ, ਜੇ ਮਾੜੀ ਜੀ ਕਿਤੇ ਦੌਣ ਢਿੱਲੀ ਹੋਵੇ ਅਤੇ ਉਹ ਵਿੱਚ ਨੂੰ ਗਿਆ ਹੋਵੇ 2 ਇੰਚ, ਅਤੇ ਜਿਹੜੀਆਂ ਮਾਵਾਂ ਦੀਆਂ ਪੁਰਾਣੀਆਂ ਗਰਮੀ ਵਾਲੀਆਂ ਦੇਖ ਲਾ, ਤਾਂ ਉੱਥੇ ਸਿਸਟਮ ਬਣਦਾ ਗਰਮੀਆਂ ਦੇ ਵਿੱਚ ਦਰੀਆਂ ਮਾਵਾਂ ਕੱਢਦੀਆਂ ਸੰਦੂਖਾਂ ਦੇ ਵਿੱਚੋਂ, ਬੁਣੀਆਂ ਹੋਈਆਂ ਮੋਰਨੀਆਂ ਵਾਲੀਆਂ, ਬਾਜਾਂ ਵਾਲੀਆਂ। ਉਹ ਦਰੀ ਉਹ ਪਤਲੀ ਸੀ ਅਤੇ ਵੀ ਉਹਦੇ 'ਚ ਹਵਾ ਪੈਂਦੀ ਥੱਲਿਓ, ਅਤੇ ਉਹਦੀ ਚਾਦਰ ਵੀ ਇੱਕ ਅਲੱਗ ਹੁੰਦੀ, ਅਤੇ ਉੱਪਰ ਡੱਬੀਆਂ ਵਾਲਾ ਖੇਸ, ਗਰਮੀਆਂ ਦਾ ਉਹ ਕੰਮ ਸੀ। ਠੰਡ ਦੇ ਵਿੱਚ ਉਹ ਕਹਿੰਦੇ ਹੁਣ ਰੱਖੋ ਇਹਨੂੰ, ਠੰਡ ਆ ਗਈ ਗਦੈਲੇ ਕੱਢ ਲਓ। ਗਦੈਲਾ ਕਾਹਦਾ ਸੀ, ਉਹ ਘਰ ਦੀ ਕਪਾਹ, ਅਤੇ ਘਰ ਦੀ ਕਪਾਹ ਪਿੰਜ ਕੇ ਉਹਨੂੰ ਮਾਵਾਂ ਨਗੰਦ ਦਿੰਦੀਆਂ ਅਤੇ ਨਵੀਆਂ ਵਿੱਚੋਂ ਕੱਢਦੀਆਂ ਰਜਾਈਆਂ, ਫਿਰ ਜਿਹੜੀਆਂ ਐਨ ਨਗੰਦ ਕੇ, ਜਿਨ੍ਹਾਂ ਨੂੰ ਵਧੀਆ ਅੰਦਰ ਉਹ ਗੋਲੀਆਂ ਪਾ ਦਿੰਦੀਆਂ ਫਨੈਲ ਦੀਆਂ, ਜਿਹੜੀਆਂ ਉੱਥੇ ਕਹਿੰਦੀਆਂ ਸੀ ਉਹ ਸੁੰਘ ਨਿਕਲਣੀ ਪੂਰੀ, ਅਤੇ ਸਿਰਹਾਣਾ ਵੀ ਬਦਲ ਜਾਂਦਾ ਠੰਡ 'ਚ ਉੱਥੇ। ਬੜੇ ਕੱਦ ਵਾਲੇ ਲਈ ਬੜੀ ਰਜਾਈ, ਛੋਟੇ ਕੱਦ ਵਾਲੇ ਛੋਟੇ ਰਜਾਈ। ਅਤੇ ਠੰਡ ਦੇ ਵਿੱਚ ਜਦ ਉੱਧਰੋਂ ਤਾਂ 3:30 ਵਜੇ ਬਾਬਾ ਜੀ ਕਹਿ ਦੇਣ ਉੱਠੋ ਭਾਈ ਟਾਈਮ ਹੋ ਗਿਆ, ਅਤੇ ਉੱਧਰੋਂ ਫਿਰ ਉਹ ਘੁੰਮ ਕੇ ਨਾ ਖੱਬੇ ਅਤੇ ਸੱਜੇ ਪਾਸੇ ਨਾਲ ਦੋਨਾਂ ਨਾਲ ਰਜਾਈ ਦੱਬਦਾ ਬੰਦਾ, ਠੰਡ ਪਈ ਹੁੰਦੀ ਹੈ, ਅਤੇ ਉਹ ਪੈਰ ਚੱਕ ਕੇ ਪੈਰਾਂ ਵਾਲੇ ਪਾਸੇ ਵੀ ਨੱਪ ਲੈਂਦਾ। ਫਿਰ ਕਹਿੰਦਾ ਹੁਣ ਨਾ, ਉਹਦੇ ਬਾਅਦ ਫਿਰ ਢੌਂਕਾ 7 ਵਜੇ ਤੱਕ ਫੇਰ ਲਾਉਂਦਾ। ਨਾ ਉਹ ਅੰਬਦਾ, ਨਾ ਉਹ ਹੰਬਦਾ, ਨਾ ਇੱਥੇ ਤੁਸੀਂ ਪੈ ਕੇ ਦਿਖਾਓ ਤਾਂ ਬੈੱਡ 'ਤੇ 7 ਘੰਟੇ ਬਾਅਦ ਆਪਣੀ ਉਹ ਬੱਸ ਹੋ ਜਾਂਦੀ ਹੈ। ਭੁੱਖ ਰੋਟੀ 2 ਫੁਲਕੇ ਨਹੀਂ ਖਾ ਹੁੰਦੇ, ਤੀਜੀ ਨੂੰ ਢਿੱਡ ਦੇ ਵਿੱਚੋਂ 7 ਕਿਸਮ ਦੀਆਂ ਆਵਾਜ਼ਾਂ ਆਉਂਦੀਆਂ ਪਿਆਨੋ ਵਾਂਗੂ, ਪਤਾ ਨਹੀਂ ਕੀ ਵੜ ਜਾਂਦਾ ਢਿੱਡ ਦੇ ਵਿੱਚ, ਗਰੜ ਗਰੜ ਹੁੰਦੀ ਹੈ, ਪਤਾ ਨਹੀਂ ਕਿਹੜੀ ਚੀਜ਼ ਹੈ। ਅਤੇ ਉੱਥੇ ਚੰਗੇ ਬੰਦੇ ਗਿੱਠ ਦੇ ਹਿਸਾਬ ਨਾਲ ਰੋਟੀ ਖਾਂਦੇ, 2 ਗਿੱਠਾਂ 1 ਗਿੱਠਾਂ, ਅਤੇ ਉੱਥੇ ਦੀ ਦਾਲ ਸਬਜ਼ੀ 'ਚ ਜਿੰਨਾ ਇੱਥੇ ਲਟਾ ਪੀਂਘ ਮਾਵਾਂ ਹੁੰਦੀਆਂ, ਬੀਬੀਆਂ ਹੁੰਦੀਆਂ, ਆਹ ਰਗੜ ਉਹ ਰਗੜ, ਜੇ ਰਗੜ ਉਹ ਰਗੜ, ਤਾਂ ਵੀ ਉਹ 'ਚ ਰਸ ਨਹੀਂ। ਅਤੇ ਉੱਥੇ ਮਾੜਾ ਜਿਹਾ ਹੀ ਕੰਮ ਉਹ ਪਾਉਂਦੀਆਂ, ਕਿੱਥੇ ਇੰਨੇ ਪਿਆਜ਼ ਅਤੇ ਇੰਨੇ ਅਦਰਕ ਕੱਟ ਕੁੱਟ ਕੇ ਜੇ ਉਹ, ਤਾਂ ਦੇਖ ਲਓ ਉਹ 'ਚ ਰਸ ਕਿੰਨਾ, ਦਹੀਂ ਅੰਮ੍ਰਿਤ ਵਰਗਾ ਹੈ। ਨਾਲੇ ਉੱਥੇ ਬਹੁਤ ਜਿਹੜੀਆਂ ਮਿਲਾਵਟਾਂ ਨੇ, ਮਿੱਟੀ ਉੜਦੀ ਆ, ਜ਼ਹਿਰੀਲੀ ਹੋ ਗਈ ਜੀ, ਉਹ ਇਹਨੇ ਜੀਰ ਗਈ ਸਾਡੇ, ਅਤੇ ਇਹ ਯੂਰੀਏ ਨੇ ਮਾਰ ਲਏ ਜੀ ਅਸੀਂ ਜੇ ਅਤੇ ਵੋ। ਹਾਈਜੀਨ ਇੱਥੇ ਬਹੁਤ ਹੈ, ਅਤੇ ਉੱਥੇ ਦੇਖ ਲਓ ਬਾਹਰ ਹੀ ਥੋੜ੍ਹਾ ਤੌੜਾ ਲੱਸੀ ਵਾਲਾ ਪਿਆ ਹੁੰਦਾ, ਸੁੱਕਦਾ ਰਹਿੰਦਾ, ਹੱਥ ਨੇ ਚੱਕ ਕੇ ਮਾਵਾਂ ਅੰਦਰ ਰੱਖਦੀਆਂ, ਸਵੇਰੇ ਰਾਤ ਨੂੰ ਦੁੱਧ ਵਧਾ ਦਿੰਦੀਆਂ, ਅਤੇ ਭੜੋਲੀ ਪੈ ਜਾਣਾ, ਅਤੇ ਉੱਥੇ ਸਵੇਰੇ ਤਾਂਬੇ ਰੰਗਾ ਦਹੀਂ ਹੈ ਦੇਖ ਲਾ। ਇੱਕ ਜਿਹੜਾ ਪਾੜਿਆਂ ਨੂੰ ਸਾਨੂੰ ਉਹਨਾਂ ਨੂੰ ਕੱਚੇ ਦੁੱਧ ਦਾ ਜਮਾਉਂਦੀਆਂ, ਅਤੇ ਅਕਸਰ ਉਹ ਗੱਲ ਕਰਦੇ ਕੱਚੇ ਦੁੱਧ ਦਾ ਕਾਹਦਾ ਦਹੀਂ ਆ, ਇੱਧਰਲਾ ਚੱਲ
ਜੇ ਕਿਤੇ ਆਥਣੇ 3:30 4 ਵਜੇ ਕੋਈ ਪ੍ਰਾਹੁਣਾ ਆ ਜਾਵੇ ਤੇ ਚਾਹ ਬਣ ਗਈ ਹੋਵੇ, ਜੇ ਉਹਨੂੰ ਦਧੌੜੀ ਦਾ ਜਿਹੜਾ ਦੁੱਧ ਬਾਹਰ ਹਾਰੇ 'ਚ ਪਿਆ, ਕਿਤੇ ਉਹਨੂੰ ਟੇਢਾ ਕੱਢ ਕੇ ਰੌਲਾ ਮੇਰਾ ਪੈਣਾ, ਮੈਂ ਕਹਿਣਾ ਵੀ ਨਾ ਆਹ ਨਹੀਂ ਮੋੜਨੀ ਪਿੱਛੇ ਨੂੰ, ਜਿਹੜੀ ਮਲਾਈ ਮੋੜ ਦਿਓ। ਫੂਕਾਂ ਖਾਨੂੰ ਬੇਬੇ ਮਾਰਦੀਆਂ, ਤੂੰ ਇਹਨੂੰ ਨਾ ਮਾਰ, ਤੂੰ ਇਹਨੂੰ ਨਾਲ ਆਉਣ ਦੇ, ਸਣੇ ਮਲਾਈ ਆਉਣ ਦੇ, ਤੇ ਵਿੱਚ ਉਹਦੇ ਫਿਰ ਸ਼ੱਕਰ ਹੈ ਤੇ ਚੌੜੇ ਮੂੰਹ ਵਾਲਾ ਚਮਚਾ ਕਾਂਸੀ ਦਾ, ਤਾਂ ਕਾਂਸੀ ਦਾ ਹੀ ਛੰਨਾ, ਬਸ ਮਾੜਾ ਜਿਹਾ ਘੁਮਾ ਦੇ। ਕਈ ਵਾਰ ਮਾਵਾਂ ਜਿਹੜੀ ਵੀ ਬਾਹਲੀਆਂ ਹਾਈਜੀਨ ਕਰਦੀਆਂ, ਉਂਗਲੀ ਨਾਲ ਘੁਮਾ ਦਿੰਦੀਆਂ ਸੀ, ਚੱਕ, ਤੇ ਫਿਰ ਤੇ ਨਾਲ ਆਵਾਜ਼ ਆਉਂਦੀ, ਫਿਰ ਚਰੜ ਕਰਕੇ ਉਹ ਜਾਂਦਾ ਜਦ ਅੰਦਰ ਨੂੰ। ਅੱਖਾਂ 'ਚ ਵੀ ਪਾਣੀ ਹੈ, ਕੰਨ ਦੀਆਂ ਪੇਪੜੀਆਂ 'ਤੇ ਵੀ ਪਾਣੀ ਹੈ, ਨੱਕ ਵੀ ਥੋੜ੍ਹਾ ਜਿਹਾ ਵਗਦਾ ਫਿਰ ਜਦੋਂ ਭਾਫ ਮੂੰਹ ਨੂੰ ਆਉਂਦੀ ਹੈ ਨਾ, ਦਾੜੀ 'ਤੇ ਵੀ ਭਾਫ ਦੇ ਤੁਪਕੇ ਨੇ। ਬਸ ਉਹਦੇ ਬਾਅਦ ਆ ਕਬਜ਼ਾਂ ਜਿਹੜੀਆਂ ਇੱਥੇ ਕਬਜ਼ਾਂ ਕਾਹਦੀਆਂ ਨੇ, ਖਾਣ ਨੂੰ ਕੱਖ ਨਹੀਂ, ਕਬਜ਼ਾਂ ਹੀ ਹੋਣੀਆਂ ਨੇ। ਅੰਦਰ ਤਾਂ ਸੁੱਕਾ ਪਿਆ, ਦੇਸੀ ਘਿਓ ਦੇ ਨੇੜੇ ਡਾਕਟਰ ਨਹੀਂ ਹੋਣ ਦਿੰਦੇ। ਸਕਿਮ ਪੀਓ, ਲੈ ਦੱਸ, ਸਕਿਮ ਦੇ ਨਾਲੋਂ ਪਾਣੀ ਨਾ ਪੀ ਲਓ ਬੰਦਾ। ਸਕਿਮ ਮਿਲਕ 3.5 ਤਾਂ ਇਹਨਾਂ ਦਾ ਵੱਧ ਫੈਟ ਵਾਲਾ ਹੈ, ਉੱਥੇ 8.5 ਵਾਲਾ, ਚੈੱਕ ਕਰ ਗਏ ਤੇ ਕੁਛ ਨਹੀਂ ਕਹਿੰਦਾ, ਕੋਈ ਕਹਾਣੀ ਨਹੀਂ, ਕੋਈ ਕੋਲੈਸਟਰੋਲ ਨਹੀਂ ਵੱਧਦਾ। ਤੇ ਬੰਦਾ 3 ਵਾਰ ਰੋਟੀ ਖਾਂਦਾ। ਪਹਿਲਾਂ ਤਾਂ 7 ਵਜੇ ਨੂੰ ਢੇੜ ਦਿੰਦਾ, ਰਾਤ ਨੂੰ ਬਾਅਦ ਘਾਟ ਹੋਈ ਹੁੰਦੀ ਹੈ, ਜਦ ਉੱਪਰੋਂ ਵਾਸੀਆਂ ਲੈਂਦਾ, ਕਹਿੰਦਾ ਬੈਠ ਵੇ ਤੈਨੂੰ ਖਿਲਾਵਾਂ ਰੋਟੀਆਂ। ਭਰਜਾਈਆਂ ਕਿਤੇ ਗਿਆ ਹੋਵੇ ਬੰਦਾ ਭੂਆ ਦੇ ਮਾਮਿਆਂ ਦੇ ਪਿੰਡ, ਉਹ ਕਹਿੰਦੇ ਬੈਠ ਇੱਥੇ ਤੈਨੂੰ ਖਿਲਾਵਾਂ ਪ੍ਰਸ਼ਾਦੇ। ਨਾਲੇ ਭਾਬੀ, ਹਾਂ ਭਾਬੀ, ਤੂੰ ਭਾਬੀ, ਮੈਂ ਭਾਬੀ, ਗੱਲਾਂ ਕਰਦਾ ਉੱਥੇ ਬੈਠਾ ਖਾਈ ਜਾਂਦਾ। ਦੁਪਹਿਰ ਨੂੰ 12-1 ਵਜੇ ਨੂੰ ਜਾਂ ਚਾਹ 1-ਅੱਧ ਵਾਰ ਪੀ ਕੇ ਬੰਦਾ ਜਿਉਂਦਿਆਂ 'ਚ ਹੋ ਜਾਂਦਾ, ਕਹਿੰਦਾ ਲਿਆ ਰੋਟੀ। ਤੁਰਦਾ ਫਿਰਦਾ ਸ਼ਹਿਰ ਦੇ ਵਿੱਚ ਜਿਹੜਾ ਜੂਸ, ਉਹ ਜੂਸ ਵੀ ਪੀਂਦਾ, ਕਹਿੰਦਾ ਵੀ ਗਾਜਰਾਂ ਦਾ ਲਿਆਓ, ਚੁਕੰਦਰ ਅਦਰਕ ਪਾ ਕੇ ਲਿਆ, ਡੋਲੂ ਭਰ ਕੇ ਗੱਡੀ 'ਚ ਬੈਠੇ। ਕਹਿੰਦਾ ਬੰਦੇ ਵਿੱਚ ਲੱਗਦੇ ਫਿਰਦੇ ਆ। ਇੱਥੇ ਆਪੇ ਹੀ ਧੋਣੀ ਆ, ਆਪੇ ਹੀ ਨਿਚੋੜਨੀ ਆ, ਆਪੇ ਹੀ ਨਹਾਉਣਾ, ਆਪਣਾ ਹੀ ਸਾਬਣ ਹੈ, ਆਪਣਾ ਹੀ ਤੇਲ ਹੈ, ਆਪਣੇ ਕਮਰੇ ਨੇ, ਆਪਣੇ ਵਾਸ਼ਰੂਮ ਨੇ, ਜਿਹਦਾ ਗੰਦਾ ਉਹਦਾ ਗੰਦਾ, ਜਿਹਦਾ ਸਾਫ਼ ਹੈ ਸਾਫ਼ ਹੈ। ਪੰਜਾਬ ਦੀ ਯਾਦ ਜਿਹੜੀ ਹੈ ਉਹ ਖੂੰਜੇ, ਜਿੱਥੇ ਜਵਾਨ ਹੋ ਕੇ ਆਏ ਉੱਥੇ ਹੁਣ ਵੀ ਡਾਲਾ ਮੰਜਾ। ਬਹੁਤ ਬੜੇ ਲਾਣੇ ਨੇ ਜਿਹੜੇ ਉਹ ਤੂੜੀ ਵਾਲੇ, ਜਿੱਥੇ ਡੰਗਰ ਬੰਨੇ ਹੁੰਦੇ 25-30 ਮੱਝਾਂ, ਉੱਥੇ ਕਹਿੰਦੇ ਰਜਾਈ ਦੀ ਲੋੜ ਨਹੀਂ, ਇੱਥੇ ਹੀ ਪੈਣਾ, ਉੱਥੇ ਪੈ ਜਾਂਦੇ ਉਹ। ਜਾਂ ਜਿਹਦੀ ਘਰ ਵਾਲੀ ਪੇਕੇ ਗਈ ਹੁੰਦੀ, ਉਹ ਤਾਂ ਤੂੜੀ ਵਾਲੇ ਪੈਂਦਾ। ਬਹੁਤ ਦੇਖਿਆ ਮੈਂ ਬੜੇ ਲਾਣੇ 'ਚ, ਭੂਆ ਦੇ ਪਿੰਡ ਰਾਜੇ ਜਾਣਾ, ਤਾਂ ਉੱਥੇ ਜਿਨ੍ਹਾਂ ਦੀਆਂ ਭਰਜਾਈਆਂ ਗਈਆਂ ਹੁੰਦੀਆਂ ਪੇਕਿਆਂ ਨੂੰ, ਜਵਾਕ ਚੱਲਾ ਹੁੰਦਾ, ਉਹ 5 ਮਹੀਨੇ ਉਹਨੇ ਮੱਝਾਂ ਵਾਲੀ ਪੈਣਾ। ਬੜੇ ਟੱਬਰ ਦੇ ਵਿੱਚ ਸਰਦਾਰਨੀ ਇੱਕ ਅੱਧੀ ਗਈ ਰਹਿੰਦੀ, ਉਹ ਕਹਿੰਦੇ ਚੱਲ ਬਈ ਤੈਨੂੰ ਇੱਧਰ, ਤੂੰ ਬੈਠਕ 'ਚ ਕਾਹਨੂੰ ਪੈਣਾ, ਮੱਝਾਂ ਦੀ ਰਾਖੀ। ਬੜੇ ਟੱਬਰ ਦੇ ਵਿੱਚ ਜਿੱਥੇ ਘੱਟੋ ਘੱਟ 30 ਜੀ ਹੁੰਦੇ, ਉੱਥੇ ਸਵਾਦ ਹੈ। ਤੇ ਕਿੱਡਾ ਜਿਗਰਾ ਮਾਮਾ ਦਾ ਮੈਂ ਦੇਖਿਆ ਵੀ ਸਵੇਰ ਤੋਂ ਉਹ ਚੁੱਲ੍ਹੇ ਦੇ ਆਲੇ ਦੁਆਲੇ ਹੋ ਜਾਂਦੀਆਂ 6-7 ਵਜੇ ਤੋਂ ਲੈ ਕੇ ਆਥਣ ਦੇ 7 ਵਜੇ ਤੱਕ ਕੋਈ ਚੁੱਲ੍ਹਾ ਨਹੀਂ ਸੀ ਬੁਝਦਾ। 25-30 ਘਰ ਦੇ 5-7 ਸਾਂਝੀ, ਤੂੰ ਛੱਡ ਦੇ ਗੱਲ, ਵਿੱਚ ਜਿਹੜਾ ਤੁਰਦਾ ਫਿਰਦਾ ਕੋਈ ਮੋਹਰ ਲਵਾਉਣ ਆ ਗਿਆ ਫੁੱਫੜ ਜੀ ਤੋਂ ਸਰਪੰਚੀ, ਉਹਨੂੰ ਚਾਹ ਅੱਡ ਹਾ ਕੇ ਮਾਰਨੀ ਆ ਬਸ। ਖੁਦੋਂ ਵਾਂਗੂ ਰਿੜਦੀਆਂ ਜਾਂਦੀਆਂ ਭਰਜਾਈਆਂ ਜਦ ਬੰਦਾ ਲਣਦਾਰ ਹਾਕ ਮਾਰਦਾ, ਗੱਲ ਸੁਣੋ ਭਾਈ, ਹਾਂ ਬਾਪੂ ਜੀ, ਹਾਂ ਬਾਪੂ ਜੀ। ਹੁਣ ਕਿਹੜਾ ਪੁੱਛਦਾ ਉੱਥੇ। ਪ੍ਰਦੇਸ਼ ਨੇ ਖਰਾਬ ਕਰਤਾ ਕੰਮ, ਅਸੀਂ ਵੱਡਾ ਦੇਖ ਕੇ ਛੋਟਾ ਢਾਹ ਲਿਆ। ਕਮੀਆਂ ਕਿਤੇ ਨਹੀਂ ਸੀ ਹੈਗੀਆਂ, ਪਰ ਉਈਓ ਲਲਕ ਹੋ ਗਈ ਬਾਹਰ। ਹਾਂ, ਮੈਨੂੰ ਫੋਟੋ ਭੇਜੀ ਆ ਸੰਘਾ ਸਾਹਿਬ ਨੇ, ਸਰਦਾਰ ਜੀ ਆਪਣਾ ਇੱਕ ਹਸਪਤਾਲ ਦੇ ਬਾਹਰ ਖੜਾ, ਊਬਰ ਵਾਲਾ ਝੋਲਾ ਪਿੱਛੇ ਪਾਇਆ ਹੋਇਆ, ਦਾੜਾ ਪ੍ਰਕਾਸ਼ ਆ, ਸਿਰ ਤੇ ਦਸਤਾਰ ਆ, ਰੋਟੀ ਵਾਲਾ ਝੋਲਾ ਲੈ ਕੇ ਗਿਆ ਹੋਇਆ ਹਸਪਤਾਲ, ਡਿਲੀਵਰੀ ਕਰਦਾ ਪਿੱਠ ਤੇ। ਕਾਹਦੀ ਕੈਨੇਡਾ ਰਹਿ ਗਈ। ਉੱਥੇ ਗਰੀਬ ਅਮੀਰ ਨੂੰ ਵੀ ਕੋਈ ਫਰਕ ਨਹੀਂ ਹੈ, ਗਰੀਬ ਦਾ ਕੰਮ ਸੌਰ ਜਾਂਦਾ। ਕਿਹੜੇ ਗਰੀਬ ਦੀ ਕੁੜੀ ਦੀ ਵਿਆਹ ਹੋਈ ਪਿੰਡ 'ਚ, ਮੈਨੂੰ ਦੱਸੋ ਕਿਸੇ ਵੀ ਪਰਿਵਾਰ ਦੀ, 10 ਦਿਨਾਂ 'ਚ ਦਾਜ ਇਕੱਠਾ ਕਰ ਦਿੰਦੇ। ਉਹ ਜਦ ਆ ਕੇ ਸੁਨੇਹਾ ਦਿੰਦਾ, ਕੁੜੀ ਦੇ ਭਾਈ ਦਿਨ ਰੱਖਤੇ, ਇੰਨਾ ਹੀ ਕਹਿੰਦਾ, ਚੱਕ ਵੇ ਕੀ ਚਾਹੀਦਾ ਦੱਸ, ਤੁਸੀਂ ਪੇਟੀ ਲੈ ਦਿਓ, ਤੁਸੀਂ ਮਸ਼ੀਨ ਲੈ ਦਿਓ, ਤੁਸੀਂ ਪੱਖਾ ਲੈ ਦਿਓ, ਤੂੰ ਐਂ ਕਰੀ ਸਰਦਾਰਾ ਸਾਈਕਲ ਲੈ ਦੀ। ਸਾਈਕਲ ਨੂੰ ਸਾਈਕਲ ਕਹਿੰਦੇ, ਚੱਕ ਲਿਆ। ਜਿਹੜਾ ਕਿੰਨੇ ਇੰਚ ਦਾ ਪ੍ਰਾਹੁਣਾ ਹੈ, ਉਹ ਪੁੱਛਦਾ 5 ਫੁੱਟ 7 ਇੰਚ ਆ, ਚੱਲ ਐਂ ਕਰ ਫਿਰ 18 ਇੰਚੇ ਲੈ ਦਿੰਦੇ ਆ, ਉਹਨੂੰ ਇੰਨਾ ਕੀ ਆ। ਉਹ ਕੈਲੀਅਰ ਨਾਲ ਲਵਾ ਦਾਂਗੇ, ਕੁੜੀ ਆਉਂਦੀ ਜਾਂਦੀ ਰਹੂ।
ਗੱਲ ਸਹੀ ਗੱਲ। ਜਵਾਕ ਜੋਗੀ ਮੂਹਰੇ ਡੰਡੇ ਤੇ ਛੋਟੀ ਗੱਦੀ ਵੀ ਲਵਾ ਦਾਂਗੇ, ਜਵਾਕ ਬਿਠਾਉਣਾ ਮੂਹਰੇ ਹੱਥ ਕਰਕੇ ਲੱਤਾਂ ਕਰਕੇ ਮੂਹਰੇ ਬਿਠਾ ਲੈਂਦੇ। ਦੇਖ ਲਾ, ਉਹਦੇ ਪੰਜਾਬ ਵਰਗੀ ਰੀਸ ਨਹੀਂ ਹੈ। ਆਹੀ ਸਰੀਰ ਨੇ, ਜਾਂ ਤਾਂ ਕੋਈ ਸੁਪਨਾ ਆਉਂਦਾ ਇੱਥੋਂ ਬੈਠੇ, ਸੁਪਨਾ ਆਉਂਦਾ ਪੰਜਾਬ ਦਾ, ਪੰਜਾਬ ਗਏ ਨੂੰ ਕੈਨੇਡਾ ਦਾ ਸੁਪਨਾ ਆਉਂਦਾ, ਕਿਸੇ ਨੂੰ ਨਹੀਂ ਆਉਂਦਾ। 3-3 ਵਾਰ ਭੁੱਖਾਂ ਲੱਗਦੀਆਂ, 11-11 ਘੰਟੇ ਬੰਦਾ ਸੌਂਦਾ, ਤਾਂ ਹੀ ਤਾਂ ਗੱਲਾਂ ਲਾਲ ਹੋ ਜਾਂਦੀਆਂ ਮਹੀਨੇ ਦੇ ਵਿੱਚ, ਵਸਦਿਆਂ 'ਚ ਹੋ ਜਾਂਦਾ। ਤੇ ਇੱਥੇ ਮਤਲਬ ਸਾਹ ਵੀ ਬਾਹਰ ਨੂੰ ਕੱਢਦਾ ਤਾਂ ਸੀਟੀ ਵੱਜਦੀ ਹੈ, ਜਾੜਾਂ ਇੰਨੀਆਂ ਇਕੱਠੀਆਂ ਹੋ ਜਾਂਦੀਆਂ। ਪੰਜਾਬ ਦੀਆਂ ਗੱਲਾਂ, ਈਸਟ ਤੇ ਵੈਸਟ ਦੀਆਂ ਗੱਲਾਂ, ਉਹ ਪਿੰਡਾਂ ਦੇ ਸਾਡੇ ਘਰ ਜਿਹੜੇ ਨੇ ਉਹ, ਤੇ ਇੱਥੇ ਸਟੇਟ ਆਫ ਆਰਟ, ਲਗਜ਼ਰੀ, ਇਹ ਵੋ। ਪਰ ਜਿਹਦੇ ਨਾਲ ਗੱਲ ਕਰ ਲਓ ਕਹਿੰਦਾ ਪੰਜਾਬ ਨੂੰ ਜਾਣਾ, ਲੈ ਜਾ ਮੈਨੂੰ, ਲੈ ਜਾ, ਮੈਂ ਜਾਣਾ। ਇਕਬਾਲ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਸਾਹਿਬ ਜੀ ਸਤਿ ਸ਼੍ਰੀ ਅਕਾਲ। ਗੱਲ ਸਾਹਿਬ, ਇੱਥੇ ਘੁੰਮਣ ਘੇਰੀ 'ਚ ਪੈ ਗਏ ਆ ਕੇ। ਪਿਛਲੇ ਸਾਲ ਅਸੀਂ ਗਏ ਸੀ ਅਪ੍ਰੈਲ 'ਚ, 10 ਸਾਲਾਂ ਬਾਅਦ ਗਿਆ ਮੈਂ ਇੰਡੀਆ। ਨਾਲ ਹੀ ਮੇਰੇ ਚਾਚਾ ਜੀ ਗਏ ਤੇ ਕੁਦਰਤੀ ਰਾਇ ਬਣ ਗਈ ਤੇ ਚੱਲ ਗਏ। ਤੇ ਉੱਥੇ ਤੁਸੀਂ ਮੰਜਿਆਂ ਦੀ ਗੱਲ ਕਰਦੇ ਸੀ, ਮੇਰੀ ਦਾਦੀ ਦਾ ਮੰਜਾ, ਉਹਦੇ ਮੋਟੇ ਮੋਟੇ ਪਾਵੇ ਬੰਦੇ ਦੇ ਸਿਰ ਜਿੰਨਾ ਪਾਵਾ ਮੋਟਾ ਹੋਟਲੇ ਪਾਸੇ ਦਲਾਨ 'ਚ ਮੰਜਾ ਪਿਆ। ਤੇ ਮੇਰੀ ਤੇ ਚਾਚੇ ਦੋਨਾਂ ਦੀ ਜੈਦ ਇਹ, ਜਦੋਂ ਦਾ ਮੈਂ ਪਾਵਾਂ ਮੈਨੂੰ ਐ ਲੱਗੇ ਵੀ ਦਾਦੀ ਕੋਲੇ ਪੈ ਗਿਆ। ਉਹ ਕਹਿੰਦੇ ਮੇਰੀ ਬੇਬੇ ਦਾ ਮੰਜਾ ਮੈਂ ਪੈਣਾ ਇੱਥੇ ਪਰੇ ਹੋ। ਯਾਨੀ ਸਾਡੀ ਜੈਦ ਇਹੀ ਚੱਲਦੀ ਰਹੀ ਵੀ ਅਸੀਂ ਆਹ ਮੰਜੇ ਤੇ ਪੈਣਾ ਵਾ। ਪਰ ਉਹ ਹੌਲੀ ਹੌਲੀ ਖੁਰਦੇ ਜਾਂਦੇ ਆ। ਸਾਡਾ ਪਰਿਵਾਰ ਸਾਰੇ ਹੀ ਇੱਥੇ ਆ, ਸਮਝੋ ਉੱਜੜ ਹੀ ਗਏ ਉੱਥੋਂ ਦਾ ਹੁਣ ਤਾਂ। ਪਰ ਗੱਲ ਉਹ ਆ ਜੀ, ਹਰ ਇੱਕ ਕਹਿੰਦਾ ਮੁੜ ਪਤਾ ਨਹੀਂ ਕਦੋਂ ਹੋਊਗਾ, ਰੱਬ ਜਾਣੇ। ਕਹਾਣੀ ਆ। ਭਲਵਾਨ ਸਿੰਘ ਜੀ। ਹਾਂਜੀ, ਸਤਿ ਸ੍ਰੀ ਅਕਾਲ ਗਿੱਲ ਸਾਹਿਬ ਜੀ। ਸਤਿ ਸ੍ਰੀ ਅਕਾਲ। ਹਾਂਜੀ, ਮੈਨੂੰ ਟਾਈਮ ਏਦਾਂ ਨਿਕਲ ਜਾਂਦਾ ਝੱਟ ਤੁਹਾਡੇ ਵਾਲਾ, ਪਤਾ ਨਹੀਂ ਕੀ ਚੱਕਰ ਆ। ਕੀ ਹੋ ਗਿਆ ਜੀ? ਮੈਂ ਕਿਹਾ ਤੁਹਾਡੇ ਵਾਲਾ ਟਾਈਮ ਘੱਟ ਨਿਕਲ ਜਾਂਦਾ। ਤੁਹਾਡੀਆਂ ਗੱਲਾਂ ਸੁਣ ਕੇ ਸਾਰਾ ਕੁਝ ਡਾਇਲੌਗ ਬਹੁਤ ਵਧੀਆ ਆ, ਬੜਾ ਵਧੀਆ ਪ੍ਰੋਗਰਾਮ ਆ ਜੀ। ਧੰਨਵਾਦ। ਪੰਜਾਬ ਦੀ ਸੁਣਾਓ। ਮੈਂ ਤਾਂ ਇੱਥੇ ਵੀ ਸੁਣਾਉਂਦੇ ਤਾਂ ਤੁਸੀਂ ਆ ਜਾਦੇ। ਮੈਂ ਇਹ ਪਤਾ ਕਰਨਾ ਸੀ ਭਈ ਉਹ ਜਿਹੜੇ ਨਿਆਣਿਆਂ ਨੂੰ ਗਲਤ ਰਸਤੇ ਪਾਉਂਦੇ ਆ ਸਕੂਲਾਂ ਦੇ ਵਿੱਚ, ਕੀ ਉਹਨੂੰ ਕਹਿੰਦੇ ਆ ਵੀ ਕੁੜੀ ਤੋਂ ਮੁੰਡਾ, ਮੁੰਡੇ ਤੋਂ ਕੁੜੀ। ਮੈਂ ਉਹਦੇ ਖਿਲਾਫ ਆ। ਉਹ ਕਿਤੇ ਮੀਟਿੰਗ ਹੁੰਦੀ ਆ ਜਾਂ ਕਿੱਥੇ ਇਕੱਠ-ਮੱਠ ਹੁੰਦਾ ਤਾਂ ਉਹਦੇ ਵਿੱਚ ਮੈਂ ਇਨਵੋਲਵ ਹੋਣਾ ਚਾਹੁੰਦਾ। ਇੱਕ ਫਿਰ ਤੁਹਾਨੂੰ ਉਹਦੀ ਕਹਾਣੀ ਮੇਰੇ ਨਾਲ ਮੋਰਿਓ ਇੱਕ ਲੇਡੀ ਲੜੀ ਪਈ ਬਾਅਦ 'ਚ, ਤੇ ਉਹ ਦੱਸਣੀ ਆ ਜੀ। ਹਾਂਜੀ, ਠੀਕ ਹੈ ਜੀ ਭਲਵਾਨ ਸਿੰਘ ਜੀ, ਮੈਂ ਦੱਸੂਗਾ। ਬਰਾੜ ਸਾਹਿਬ, ਮੈਂ ਤਾਂ ਕਿਹਾ ਅੱਜ ਸਵੇਰੇ ਬਾਈ ਜੀ ਥੋੜੀ ਯਾਦ ਆਈ, ਮੈਂ ਕਿਹਾ ਬਰਾੜ ਸਾਹਿਬ ਲੈ ਵੀ ਪੰਜਾਬ ਨੂੰ ਗਏ। ਨਹੀਂ ਜੀ ਨਹੀਂ, ਸਤਿ ਸ੍ਰੀ ਅਕਾਲ ਜੀ। ਆਪਣਾ ਗਿੱਲ ਸਾਹਿਬ, ਪੰਜਾਬ ਨੂੰ ਜਾਣਾ ਜ਼ਰੂਰ ਆ। ਪਤਾ ਨਹੀਂ ਕੱਲ ਨੂੰ ਚਲੇ ਜਾਈਏ ਤੇ ਜਾਂ ਜਾਈਏ ਨਾ, ਕੋਈ ਇਸ ਤਰ੍ਹਾਂ ਦਾ ਹੈਗਾ ਕਾਰੋਬਾਰ ਜਾ। ਤੇ ਗੱਲਾਂ ਤੁਹਾਡੀਆਂ ਜੋ ਯਾਦ ਵਾਲਾ ਮੈਨੂੰ ਕੀ ਆਇਆ ਵੀ ਟਾਈਮ ਵੀ ਥੋੜਾ, ਮੈਂ 3 ਕੀ ਦੱਸ ਦਿੰਦਾ। ਚੱਲ ਦੱਸ ਦਿਓ। ਸਾਰਿਆਂ ਨੂੰ ਪਹਿਲਾਂ ਤਾਂ ਨਾ ਉਹ ਜਿਹੜੀ ਖੱਦਰ ਦੀ ਰਜਾਈ, ਉਹ ਯਾਦ ਆਈ ਜੀ। ਹੇਠਾਂ ਵੀ ਉਹਦੇ ਖੱਦਰ, ਉੱਤੇ ਵੀ ਖੱਦਰ, ਤੇ 3 ਕਿਲੋ ਉਹਦੇ ਚ ਰੂੰ। ਹਾਂ, ਵਜਨ ਨਾਲ ਪੈਂਦੀ ਉੱਥੇ ਬੰਦਿਆਂ ਨੂੰ ਭਾਰੀ। ਜੇ ਮਾੜਾ ਜਿਹਾ ਗਰਵੈਸ਼ ਦੀ ਲੱਕੜੀ ਤਾਂ ਕੱਲਾ ਨੱਕ ਮਾੜਾ ਜਿਹਾ ਨੰਗਾ ਕਰ ਲੈਣਾ ਪਾਸਾ ਲੈ ਕੇ। ਹਾਂਜੀ, ਇੱਕ ਤਾਂ ਉਹ। ਇੱਕ ਯਾਦ ਆਈ ਜੀ, ਉਹ ਕਾੜਨੀ ਚ ਜਿਹੜੀ ਮਲਾਈ ਹੁੰਦੀ ਸੀ ਨਾ, ਲਿਓੜਰ ਦੀ ਮੋਟੀ, ਅੱਧਾ ਇੰਚ ਮੋਟੀ ਹੁੰਦੀ ਸੀ। ਹਾਂ, ਤੇ ਉਹਦੇ ਚ ਨਾ ਗੁੜ ਬਲੇਟ ਲੈਣਾ। ਜੇ ਕਿਤੇ ਦਾ ਲੱਗਣਾ ਤਾਂ ਬੁੜਦਾ ਉਹ ਛੇੜਦੀਆਂ ਸੀ ਤੇ ਹੁੰਦੀਆਂ। ਹਾਂਜੀ, ਤੇ ਇੱਕ ਉਹ ਬੜੀ ਸਵਾਦ ਲੱਗਦੀ। ਤੇ ਇੱਕ ਮੈਂ ਸਾਗ ਬਣਾਉਣਾ ਜੀ 7 ਮੇਲ ਦਾ, ਉਹ ਤੁਹਾਨੂੰ ਦੱਸਦਾ। ਵਾਹ। ਉਹ ਲਿਆਉਣਾ ਜੀ ਮੈਂ ਜਾ ਕੇ ਸ਼ੌਂਕ ਨਾਲ। 3 ਕਿਸਮ ਦੀ ਤਾਂ ਸਰੋਂ, ਇੱਕ ਗੰਦਲਾਂ ਵਾਲੀ ਗੋਭੀ ਸਰੋਂ ਜੀ ਆ, ਇੱਕ ਪੁਰਾਣੀ ਦੇਸੀ ਸਰੋਂ ਹੁੰਦੀ ਸੀ ਜਿਹੜੀ ਆਪਣੀ, ਉਹਨੂੰ ਕਮਲੀ ਕਹਿੰਦੇ ਸੀ। 3 ਤਾਂ ਸਰੋਂ ਜੀ, ਇੱਕ ਮੇਥੇ ਤੋੜਨੇ ਵਧੀਆ ਇਕੱਲੇ ਟੂਸੇ ਟੂਸੇ। ਚਲੋ 4 ਹੋ ਗਏ ਜੀ। ਫਿਰ ਫੱਗਣ ਦਾ ਮਹੀਨਾ ਹੋਣਾ ਤੇ ਛੋਲਿਆਂ ਦਾ 2-3 ਮੁੱਠਾਂ ਤੋੜਨਾ, ਛੋਲਿਆਂ ਦੀਆਂ ਉੱਤੋਂ ਟੂਸੇ ਹੀ 5 ਹੋ ਗਏ। ਤੇ 6ਵੀਂ ਪਾਲਕ ਜੀ, 7ਵਾਂ ਬਾਥੂ। ਮੈਂ ਕਹਿੰਦਾ ਉਹ ਤਾਂ ਮੈਂ ਕਹਿਣਾ ਤੁਸੀਂ ਕਹਿੰਦਾ ਵਧੀਆ ਹੋ ਗਿਆ, ਟਾਈਮ ਥੋੜਾ ਬਚ ਗਿਆ। ਫਿਰ ਕਾਹਨੂੰ ਗੱਲਾਂ ਕਰਦੇ ਹੋ, ਇੰਨਾ ਕੀ ਰਹਿਣ ਦਿੰਦੇ ਵੀ ਉਹ ਸਾਰਾ ਕੁਝ ਯਾਦ ਉਦੋਂ ਆ ਗਿਆ।
ਹਾਂ ਤੁਹਾਡੀਆਂ ਗੱਲਾਂ 'ਚ ਤੇ ਹੈ ਤਾਂ ਜੇ ਇੱਥੇ ਕਿਤੇ ਕਿਤੇ ਚਲੋ ਦੂਜੇ ਪਾਸੇ ਮੈਂ ਲਾ ਦਿੰਦਾ ਹੁਣ ਟਾਈਮ ਥੋੜਾ ਜਿਹਾ ਬੀਸਲੇ ਵੱਲ ਵੀ ਕਈ ਵਾਰੀ। ਅੱਛਾ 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 ਅੱਛਾ। ਉਹ ਕਿਸਾਨਾਂ ਦੇ ਮਸਲੇ ਫਿਰ ਮੈਨੂੰ ਬਹੁਤ ਉਹਦੇ 'ਚ ਨਹੀਂ ਜ਼ਰੂਰੀ ਹੈ ਬਰਾੜ ਸਾਹਿਬ, ਧੰਨਵਾਦ। ਓਕੇ ਜੀ, ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਬਾਈਆਂ ਦੇ ਵਿਚਾਰ ਸੁਣਦੇ ਆ, ਫਿਰ ਇੰਨਾ ਟਾਈਮ ਬੜਾ ਵਧੀਆ ਲੰਘਦਾ ਗੱਲ ਹੀ ਛੱਡ ਦੇ। ਥੈਂਕ ਯੂ। ਇਹੋ ਜਿਹਾ ਸਾਗ ਫਿਰ ਜਦ ਹੁੰਦਾ ਹੈ, ਫਿਰ ਉੱਪਰ ਮੱਖਣੀ ਤਾਰੀ ਜਦ ਲਾਉਂਦੀ ਹੈ ਨਾ ਉੱਪਰਲੇ ਬੰਨੇ, ਸੌਂਤਰਾਲਾ ਮੋਰ ਦੀ ਗਰਦਨ ਵਰਗਾ ਸਾਗ ਹੈ। ਫਿਰ ਖੂਹ 'ਤੇ ਬੰਦਾ ਲੱਤਾਂ ਆਲੇ ਦੁਆਲੇ ਕਰਕੇ ਬਹਿੰਦਾ, ਅਤੇ ਜੇ ਥੋੜ੍ਹਾ ਬਹੁਤਾ ਮਤਲਬ ਰੋਟੀ ਖਾਂਦੇ ਨੂੰ ਕਿਤੇ ਹੱਥਾਂ ਨੂੰ ਮੱਖਣੀ ਲੱਗ ਜਾਵੇ, ਦੋਨੇ ਹੱਥਾਂ ਨਾਲ ਖੁੱਚਾਂ 'ਤੇ ਮਲ ਲੈਂਦਾ ਉਹ। ਇਹਨੂੰ ਕਹਿੰਦੇ ਹਾਈਜੀਨ। ਅਮਰੀਕ ਸਿੰਘ ਜੀ, ਲਾਈਨ ਨੰਬਰ 1। ਭਾਈ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਆਹ ਤਾਂ ਸਾਗ ਵਾਲਾ ਤਾਂ ਸਵਾਦ ਆ ਨਾ, ਮਤਲਬ ਵਧੀਆ ਕਰਦਾ ਕੰਮ। ਇੰਨੇ ਤਰ੍ਹਾਂ ਦੀਆਂ ਚੀਜ਼ਾਂ ਵੀ ਪੈਂਦੀਆਂ ਆ। ਇਸ ਤੋਂ ਬਿਨਾਂ ਸ਼ਿਮਲਾ ਮਿਰਚ ਵੀ ਕਦੇ ਕਦੇ ਪਾ ਲਈਦੀ ਹੈ ਜੀ, ਗੋਭੀ, ਹਰੀ ਗੋਭੀ ਉਹ ਵੀ ਮਾੜੀ ਜਿਹੀ ਪਾ ਲਵੇ ਤਾਂ ਉਹਨਾਂ ਟੇਸਟ ਕੋਈ ਬੁਰਾ ਨਹੀਂ ਹੁੰਦਾ। ਹੋਰ ਜਿੱਦਾਂ ਚਾਰ ਚੰਨ ਲੱਗ ਜਾਂਦੇ। ਦੂਜੀ ਗੱਲ ਇਹ ਹੈ ਜੀ, ਉੱਥੇ ਅੱਗੇ ਪਾਣੀ ਹਵਾ ਹੈ ਨੀ ਗੀ, ਜੋ ਮਰਜ਼ੀ ਕਹਿ ਲਓ, ਜਿੰਨਾ ਮਰਜ਼ੀ ਅਸੀਂ ਭੰਡੀ ਆਈਏ, ਉੱਥੇ ਜਾ ਕੇ ਤਾਂ ਬਾਲ ਵੀ ਨਹੀਂ ਦੁਖਦਾ ਜੀ। ਹੋਰ ਤਾਂ ਕੀ ਹੈ ਇੱਥੇ ਤਾਂ, ਮਤਲਬ ਕਦੇ ਸਟ੍ਰੈਸ ਲੱਕ ਦੁਖੀ ਜਾਂਦਾ, ਕਦੇ ਗੋਡੇ ਦੁਖੀ ਜਾਂਦੇ ਆ, ਕਦੇ ਲੱਤਾਂ ਦੁਖੀ ਜਾਂਦੀਆਂ। ਬਾਕੀ ਹੁਣ ਜਿਹੜਾ ਤੁਸੀਂ ਕਹਿੰਦੇ ਨਾ ਭੇਤ, ਇੱਧਰ ਤੇ ਉੱਧਰ ਦਾ ਭੇਤ ਹੁਣ ਕੋਈ ਨਹੀਂ ਰਿਹਾ ਜੀ। ਸਾਰਾ ਕੁਛ ਉੱਥੇ ਉਹਨਾਂ ਨੂੰ ਪਤਾ ਲੱਗੀ ਜਾਂਦਾ ਕਿ ਅਸੀਂ ਕੀ ਖਾਂਦੇ ਆ, ਕੀ ਪੀਂਦੇ ਆ ਤੇ ਕਿੱਦਾਂ ਦਾ ਰਹਿੰਦੇ ਆ। ਮਤਲਬ ਕਿ ਹੁਣ ਉੱਥੇ ਲੋਕੀ ਕਾਫੀ ਜਿੱਦਾਂ ਫਰਕ ਪੈ ਗਿਆ ਜੀ। ਚਲੋ ਨਿਊ ਜਨਰੇਸ਼ਨ ਤਾਂ ਇੱਕ ਦੂਜੇ ਲੱਗ ਕੇ ਪਿੱਛੇ ਆ ਰਹੀ ਆ। ਕਈ ਹੁਣ ਜਿੱਦਾਂ ਸਾਡੇ ਪਿੰਡ 'ਚ ਮੁਲਾਜ਼ਮ ਬਹੁਤ ਆ ਜੀ, ਹਨਾ, ਤੇ ਮੁਲਾਜ਼ਮ ਜਿਹੜੇ ਰਿਟਾਇਰ ਹੋਏ ਟੀਚਰ ਆ ਜਾਂ ਪੰਜਾਬ ਪੁਲਿਸ ਜਾਂ ਕੋਈ ਹੋਰ ਕਿਸੇ ਮਹਿਕਮੇ 'ਚ, ਉਹਨਾਂ ਨੇ ਨਿਆਣੇ ਦਾ ਭੇਜਤੇ, ਉਹ ਤਾਂ ਕਹਿੰਦੇ ਵੀ ਅਸੀਂ ਨਹੀਂ ਜਾਣਾ, ਹਨਾ, ਵੀ ਅਸੀਂ ਨਹੀਂ ਜਾਂਦੇ। ਨਿਆਣੇ ਨੂੰ ਤਾਂ ਜਿੱਦ ਕਰ ਦਿੱਤੀ ਸੀਗੀ ਵੀ ਉਹ ਆਹ ਜਿਹੜਾ ਸੋਡੀ ਦਾ ਸਿਸਟਮ ਹੈ ਜੀ, ਇਹ ਸਾਰਿਆਂ ਨੂੰ ਪਤਾ। ਉੱਥੇ ਵੀਡੀਓ ਲੋਕੀ ਦੇਖੀ ਜਾਂਦੇ ਸੋਸ਼ਲ ਮੀਡੀਆ ਤੇ, ਕਹਿੰਦੇ ਤੁਹਾਡੇ ਕੈਨੇਡਾ ਚੱਲ ਕੀ ਰਿਹਾ। ਮੈਂ ਕਿਹਾ ਕੀ ਦੱਸੀਏ ਹੁਣ, ਹਨਾ। ਤੇ ਬਾਕੀ ਉਹ ਇੱਕ ਮਹਿਕਮਾ ਹੋਰ ਹੈ ਜਿਹੜੇ ਉਹ ਕਹਿੰਦੇ ਉੱਥੇ ਜਾ ਕੇ ਕਰਨਾ ਕੀ ਆ, ਪਰ ਉੱਥੇ ਜੰਮੇ ਪਲੇ ਆ ਜੀ। ਉੱਥੇ ਜਾ ਕੇ ਜਿਹੜਾ ਸਵਾਦ ਆਉਂਦਾ ਨਾ, ਉਹਦਾ ਕੀ ਕਹਿਣੇ ਆ ਜੀ। ਕਿਤੇ ਸ਼ੱਕਰ ਚ ਨਾ ਦੇਸੀ ਕੇ ਖੁੱਲਾ ਡੁੱਲਾ ਪਾਇਆ ਹੋਵੇ ਤੇ ਮਿਣ ਕੇ ਨਾ ਪਾਇਆ ਹੋਵੇ, ਗੱਲਾਂ ਹੀ ਰਹਿ। ਗੋਗੀ ਜੀ ਬਾਈ ਜੀ ਮੱਥਾ ਟੇਕਦੇ ਆ ਜੀ ਤੁਹਾਨੂੰ ਵੀ, ਜਿਉਦੇ ਰਹੋ ਬਾਈ ਜੀ। ਮੈਨੂੰ ਨਾ 4-5 ਚੀਜ਼ਾਂ ਆਈਆਂ ਚੰਡੀਗੜ੍ਹ ਤੋਂ। ਜਦੋਂ ਡੈਡੀ ਦੀ ਛੁੱਟੀ ਹੋਣੀ ਨਾ, ਮਰੰਡੇ ਜਿਹੜਾ ਟੈਂਪੂ ਖੜਾ ਹੁੰਦਾ ਸੀ ਨਾ, ਹਾਂ, ਉਹਦੇ 'ਚ ਬਿਠਾਣਾ। ਫਿਰ ਮਰੰਡੇ ਤੋਂ ਸਿੱਧਾ ਭਟੇੜੀ ਉਤਰਦੇ ਸਾਰੀ ਚਾਹ ਤਿਆਰ ਡੇਰੇ 'ਚ, ਤੇ ਡੇਰੇ ਤੋਂ ਬਾਅਦ ਉਹਨਾਂ ਨੇ ਕਹਿਣਾ ਹੁਣ ਤੁਸੀਂ ਚਲੋ ਨਿਆਣਿਓ ਘਰ ਨੂੰ। ਤੇ ਘਰੇ ਜਾਂਦੇ ਹੀ ਦਾਦੀ ਸਾਡੀ ਨੇ ਨਾ ਮੱਖਣ ਕੱਢ ਕੇ ਰੱਖਿਆ ਹੋਣਾ, ਬੁੱਲਾਂ ਨੂੰ ਹੀ ਲਾਈ ਜਾਣਾ। ਮੈਂ ਕਿਹਾ ਦਾਦੀ ਨਹੀਂ ਖਾਣਾ, ਖਾ ਲਓ। ਇੱਕ ਮੈਨੂੰ ਬਹੁਤ ਹਲੇ ਵੀ ਨਾ ਉਹਨਾਂ ਦੀ ਯਾਦ ਆਉਂਦੀ, ਮੱਕੀ ਦੀਆਂ ਮੇਥੀ ਦੀਆਂ ਰੋਟੀਆਂ ਬਣਾਉਂਦੇ ਹੁੰਦੇ ਸੀ ਇੱਥੇ। ਬਾਈ ਮੱਕੀ ਦੀ ਰੋਟੀ ਖਾ ਲਓ ਨਾ, ਬਾਹਰ ਨੂੰ ਆਉਂਦੀ ਆ। ਇੱਥੇ ਕੁਛ ਵੀ ਨਹੀਂ ਅੰਦਰ ਨੂੰ ਜਾਂਦਾ, ਬਾਹਰ ਨੂੰ ਹੀ ਆਉਂਦਾ। ਗਗਨਦੀਪ ਸਿੰਘ ਜੀ, ਹੁਣ ਸਮਾਂ ਘੱਟ ਆ, ਛੇਤੀ ਕਰਿਓ ਗੱਲ। ਹਾਂਜੀ ਦੀਪ ਭਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰਾ ਜੀ। ਮੈਂ ਗੱਲਾਂ ਸਾਰੀਆਂ ਸੁਣੀਆਂ, ਬਟ ਸਿਆਲਾਂ ਤੇ ਜੋ ਕਿ ਰੂਹ ਦੀ ਰਜਾਈ ਲੈ ਕੇ ਸੌਣ ਦਾ ਮਜ਼ਾ ਸੀ ਨਾ, ਇੱਥੇ ਜਿੰਨਾ ਮਰਜ਼ੀ ਮਹਿੰਗਾ ਤੋਂ ਮਹਿੰਗਾ ਕੰਬਲ ਲੈ ਲਓ, ਉਹ ਮਜ਼ਾ ਨਹੀਂ ਆਉਂਦਾ। ਕੰਬਲ ਦਾ ਕੀ ਕੰਮ ਤੇ ਠੰਡ ਦਾ ਕੀ ਕੰਮ? ਮਨਮੋਹਨ ਸਿੰਘ ਜੀ। ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ। ਜੀ ਸਤਿ ਸ੍ਰੀ ਅਕਾਲ ਬਾਈ ਜੀ। ਕਾਲਮੀ ਦਾ ਦੁੱਧ ਦੇ ਨਾਲ ਗੁੜ ਦਾ ਪਿੰਨਾ ਨਾਲ ਲੈ ਲੈਣਾ, ਨਾਲ ਉਹ ਖਾਣਾ ਫੁੱਟਬਾਲ ਖੇਡਣ ਤੋਂ ਪਹਿਲਾਂ ਸ਼ਾਮ ਨੂੰ। ਤੇ ਸਵੇਰੇ ਉੱਠਣ ਸਾਰ ਅੱਧਾ ਕਿਲੋ ਤੋਂ ਵੱਧ ਜਾਣੀ ਦਹੀਂ ਪੀਣਾ ਲਾਲ ਰੰਗ ਦਾ, ਜਿਹੜਾ ਕਾਲੇ ਵਾਲਾ ਉਹ ਕਾਹਨੀ ਵਾਲਾ ਹੋਣਾ ਜੀ। ਉਹ ਸਵਾਦ ਹੀ ਹੋਰ ਸੀਗਾ ਜੀ। ਚਾਹ ਤਾਂ ਪੀਤੀ ਨਹੀਂ ਸੀ ਕਦੇ। ਭੱਜ ਨੱਠ ਕੇ ਆਉਣਾ ਗਰਾਊਂਡ ਦੇ ਵਿੱਚੋਂ ਤੇ ਦਹੀਂ ਪੀਣਾ ਸਵੇਰੇ ਆ ਕੇ। ਵਾਹ, ਤਰੌਟੀ ਅੰਦਰ ਬਹੁਤ ਸੀ। ਕੜਮੱਤ ਗਏ ਹੋਏ ਉਹ ਭੋਗ ਜਿਹੜਾ ਮੁੰਡੇ ਜਵਾਕ ਨਹੀਂ ਸੀ ਖਾਂਦੇ ਹੁੰਦੇ। ਕਈ ਵਾਰ ਜਵਾਕ ਘਰ ਦੇ ਨਗ ਪੂਰਾ ਕਰਨ ਲਈ ਭੇਜ ਦਿੰਦੇ ਨਾ, ਆਟੇ ਦਾ ਤਾਂ ਆਪਾਂ ਕੜਾਹ ਖਾ ਲੈਂਦੇ, ਸੂਜੀ ਦਾ ਕੜਾਹ ਅਸਲ ਭੋਗ ਉਹਨੂੰ ਕਹਿੰਦੇ, ਜਿਹਦੇ ਖੋਪਾ ਤੇ ਦਾਖਾਂ ਪਾਈ ਹੁੰਦੀਆਂ। ਉਹ ਉੱਥੇ ਕੜਮੱਤ ਤੇ ਜਾਂ ਕੋਈ ਬੇਬੇ ਬਜ਼ੁਰਗ ਮਰ ਜਾਣਾ, ਉਹ ਖਿਲਾਉਂਦੇ। ਉਹ ਫਿਰ ਦੇਖ ਲੈਂਦੇ ਵੀ ਪਿੰਡ ਦਾ ਕਿਹੜਾ ਬਜ਼ੁਰਗ ਆ ਜਿਹੜਾ ਅੱਧਾ ਕਿਲੋ ਦੇ ਗੇੜ, ਪੌਣਾ ਕਿਲੋ ਦੇ ਗੇੜ ਖਾ ਜਾਂਦਾ। ਉਹਦੇ ਨਾਲ ਬਹਿ ਜਾਣਾ, ਚਾਚਾ ਤਾਇਆ ਕਹਿ ਕੇ, ਉਹਦੀ ਥਾਲੀ ਦੇ ਵਿੱਚ ਰੱਖਣਾ, ਉਹਨੂੰ ਦੇਖਣਾ ਵੀ ਖਾਂਦਾ ਕਿਵੇਂ ਅੱਧਾ ਕਿਲੋ। ਯਾਰ ਖਾ ਨਹੀਂ ਹੁੰਦੇ 2 ਚਮਚੇ ਵੀ, ਉਹਨੂੰ ਕਹਿਣਾ ਵੀ। ਉਹ ਫਿਰ ਜਦ ਦੇਖਿਆ ਉਹਦਾ ਰਾਜ, ਉਹ ਮੂੰਹ ਦੇ ਵਿੱਚ ਘਮਾਉਂਦਾ ਨਹੀਂ ਸੀ, ਨਿਗਾਰਦਾ ਸੀ, ਜਿਵੇਂ ਪਾਣੀ ਦੀ ਘੁੱਟ ਨਿਗਾਰਨੀ। ਮੈਂ ਉਹਨੂੰ ਕਿਹਾ, ਮੈਂ ਤਾਇਆ ਜੀ ਇਹਦਾ ਫਾਇਦਾ ਕੀ ਹੈ, ਇਹਦਾ ਮੂੰਹ 'ਚ ਤੁਸੀਂ ਘਮਾਉਂਦੇ ਨਹੀਂ। ਕਹਿੰਦਾ ਮੱਲਾ ਜੇ ਮੂੰਹ 'ਚ ਘਮਾਉਣ ਲੱਗ ਗਏ
ਮਿੱਠਾ ਵੱਧ ਜਾਂਦਾ, ਬੇਆਮ ਹੋ ਜਾਂਦਾ, ਫਿਰ ਮੂੰਹ ਨੇ ਮੁੜ ਜਾਣਾ। ਫਿਰ ਮੈਂ ਕਿਹਾ ਇਹਦਾ ਖਾਣ ਦਾ ਕੀ ਫਾਇਦਾ ਜਦ ਤੁਸੀਂ ਹੁਣ ਇਹਨੂੰ ਚਿੱਥਦੇ ਤਾਂ ਹੈ ਨਹੀਂ, ਘਮਾਉਂਦੇ ਨਹੀਂ। ਕਹਿੰਦਾ ਪੁੱਤਰਾ ਇਹ ਚੀਜ਼ਾਂ ਅੰਦਰ ਤਰੌਟੀ ਕਰਦੀਆਂ ਨੇ, ਅੰਦਰ ਇਹਨਾਂ ਦਾ ਖਾਣ ਦਾ ਨਹੀਂ ਮਰ। ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਗੱਲਬਾਤ ਕੀਤੀ ਅਤੇ ਤੁਹਾਡੀਆਂ ਫਰਮਾਇਸ਼ਾਂ ਹੁੰਦੀਆਂ ਨੇ ਖਾਸ ਤੌਰ 'ਤੇ ਟਰੱਕਰਸ ਦੀਆਂ, ਦੂਰ ਜਿਹੜੇ ਚਲਾਉਂਦੇ ਆ, ਵੀ ਸਾਨੂੰ ਇੱਕ ਕਲੀ ਜ਼ਰੂਰ ਸੁਣਾ ਦਿਓ। ਅਤੇ ਚੜ੍ਹਦੀ ਕਲਾ 'ਚ ਅਤੇ ਸੋਮਵਾਰ ਨੂੰ ਸੇਵਾ 'ਚ ਤੁਹਾਡੀ ਹਾਜ਼ਰ ਹੋਣਾ। ਅਤੇ ਕੈਮੋ ਕੈਮ ਰੱਬ ਰੱਖਾ।